TV84 ਦੇ ਸਾਰੇ ਦਰਸ਼ਕਾਂ ਦਾ ਇਸ 34ਵੀਂ ਸਿੱਖ ਡੇ ਪਰੇਡ ਵਿੱਚ ਨਿੱਘਾ ਸਵਾਗਤ ਕਰਦੀ ਹਾਂ, ਜਿਹੜੀ ਕਿ 323ਵੀਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਿਹੜੀ ਹੈ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਨਿਊਯਾਰਕ ਦੀਆਂ ਟ੍ਰਾਈ ਸਟੇਟ ਦੀਆਂ ਸਿੱਖ ਸੰਗਤਾਂ ਅਤੇ ਗੁਰਦੁਆਰਾ ਦੀਆਂ ਜਿਹੜੀਆਂ ਪ੍ਰਬੰਧਕ ਜਥੇਬੰਦੀਆਂ ਨੇ ਉਹਨਾਂ ਦੇ ਸਹਿਯੋਗ ਨਾਲ ਹੋਣ ਜਾ ਰਹੀ ਹੈ। ਸੋ ਅਸੀਂ ਇਸ ਸਿੱਖ ਡੇ ਪਰੇਡ ਤੇ ਤੁਹਾਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਔਰ ਇਸ ਵਿੱਚ ਜਿਸ ਤਰ੍ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਜਿਹੜੀ ਹੈ ਇਹ ਸਿੱਖ ਡੇ ਪਰੇਡ ਜਿਹੜੀ ਹੋਣ ਜਾ ਰਹੀ ਹੈ। ਸੋ ਕੋਵਿਡ ਦੇ ਚਲਦਿਆਂ ਜਿਸ ਤਰ੍ਹਾਂ ਕਿ 2 ਸਾਲ ਪਹਿਲੇ ਜਿਹੜੀਆਂ ਇਹ ਪਰੇਡ ਨਹੀਂ ਹੋ ਸਕੀ, ਸੋ ਇਸ ਵਿੱਚ ਵੱਡੀ ਗਿਣਤੀ ਦੇ ਵਿੱਚ ਕੇਸਰੀ ਦੁਪੱਟੇ, ਕੇਸਰੀ ਦਸਤਾਰਾਂ, ਕੇਸਰੀ ਝੰਡਿਆਂ ਦੇ ਨਾਲ ਜਿਹੜੀ ਹੈ ਸਿੱਖ ਡੇ ਪਰੇਡ ਜਿਹੜੀ ਹੈ ਹੋਣ ਜਾ ਰਹੀ ਹੈ। ਇਹ ਜਿਹੜੀ ਹੈ ਨਿਊਯਾਰਕ ਦੇ ਹਾਰਟ, ਅਮਰੀਕਾ ਦੇ ਜਿਹੜਾ ਹਾਰਟ ਮੈਨਹੈਟਨ ਸਿਟੀ ਦੇ ਵਿੱਚ ਹੋਣ ਜਾ ਰਹੀ ਹੈ, ਮੈਡੀਸਨ ਜਿਹੜੀ ਹੈ ਐਵਨਿਊ ਦੇ ਉੱਪਰ। ਸੋ ਇਸ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਦੂਰ ਦਰੇਡੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਔਰ ਅਸੀਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸਿੱਖ ਡੇ ਪਰੇਡ ਹੈਗੀ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਸਮਰਪਿਤ ਜਿਹੜੀ ਹੈ ਸਿੱਖ ਡੇ ਪਰੇਡ ਜਿਹੜੀ ਹੈ ਕੱਢੀ ਜਾਏਗੀ। ਸੋ ਇਸ ਦੇ ਵਿੱਚ ਖਾਣ ਪੀਣ ਦੇ ਖਾਸ ਕਰਕੇ ਲੰਗਰਾਂ ਦੇ ਜਿਹੜੇ ਪ੍ਰਬੰਧ ਨੇ ਉਹ ਵੀ ਕੀਤੇ ਗਏ ਨੇ ਔਰ ਜਿਹੜੀ ਸਿਕਿਉਰਿਟੀ ਹੈ ਉਸ ਦਾ ਵੀ ਖਾਸ ਧਿਆਨ ਰੱਖਿਆ ਗਿਆ ਹੈ। ਸੋ ਅਸੀਂ ਜਿਹੜੀਆਂ ਪ੍ਰਬੰਧਕ ਜਥੇਬੰਦੀਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਔਰ ਥੋੜੇ ਹੀ ਪਲਾਂ ਦੇ ਵਿੱਚ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਫਲੋਟ ਹੈ ਉਹ ਤਿਆਰ ਹੋ ਰਿਹਾ ਹੈ ਬੜੀ ਸ਼ਰਧਾ ਪੂਰਵਕ ਨਾਲ। ਔਰ ਗੁਰੂ ਗ੍ਰੰਥ ਸਾਹਿਬ ਜਿਹੜਾ ਸਰੂਪ ਹੈ ਉਹ ਵੀ ਆ ਚੁੱਕਾ ਹੈ ਔਰ ਥੋੜੇ ਹੀ ਪਲਾਂ ਦੇ ਵਿੱਚ ਜਿਹੜੀ ਹੈ ਸਿੱਖ ਡੇ ਪਰੇਡ ਦਾ ਜਿਹੜਾ ਆਗਾਜ਼ ਹੋਣ ਜਾ ਰਿਹਾ ਹੈ। ਸੋ ਥੋੜੇ ਹੀ ਪਲਾਂ ਦੇ ਵਿੱਚ ਆਪਾਂ ਤੁਹਾਨੂੰ ਵੱਖਰੇ ਵੱਖਰੇ ਜਿਹੜੇ ਦ੍ਰਿਸ਼ ਨੇ ਜਿਹੜੇ ਇਸ ਪਰੇਡ ਦੇ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਮੇਰੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਵਿਊਅਰਸ। ਜਿਸ ਤਰ੍ਹਾਂ ਕਿ ਅਸੀਂ ਵੱਖਰੀਆਂ ਵੱਖਰੀਆਂ ਪਰੇਡ ਤੁਹਾਨੂੰ ਦਿਖਾਈਆਂ ਨੇ, ਨਗਰ ਕੀਰਤਨ ਜਿਹੜੇ ਨੇ ਤੁਹਾਨੂੰ ਦਿਖਾਏ ਨੇ TV84 ਦੇ ਮਾਧਿਅਮ ਰਾਹੀਂ। ਪਹਿਲਾਂ ਤੇ DC ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਜਿਹੜਾ ਸਿੱਖ ਫਰੀडम ਆ ਜਿਹੜਾ ਤੁਸੀਂ ਦੇਖਿਆ ਹੈ। ਸੋ ਉਸ ਤੋਂ ਬਾਅਦ ਪਿਛਲੇ ਵੀਕ ਆਪਾਂ ਸਟਾਕਟਨ ਦੇ ਵਿੱਚ ਆਪਾਂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਹੁਣ ਆਪਾਂ ਨਿਊਯਾਰਕ ਮੈਨਹੈਟਨ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਸੋ ਇਸ ਦੇ ਵਿੱਚ ਆਪਾਂ ਜਿਹੜਾ ਸਿੱਖ ਡੇ ਪਰੇਡ ਜਿਹੜੀ ਹੋਣ ਜਾ ਰਹੀ ਹੈ ਸੋ ਇਸ ਦੇ ਬਾਬਤ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ, TV84 ਦੇ ਸਾਰੇ ਵਿਊਅਰਸ ਨੂੰ ਔਰ ਦੁਨੀਆ ਭਰ 'ਚ ਬੈਠੀਆਂ ਸਿੱਖ ਸੰਗਤਾਂ ਜਿਹੜੀਆਂ ਸਮੁੱਚੇ ਅਪ੍ਰੈਲ ਦੇ ਮਹੀਨੇ 'ਚ ਖਾਲਸਾ ਸਾਜਨਾ ਦਿਵਸ ਨੂੰ ਯਾਦ ਕਰਦੀਆਂ ਨੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਦੇਖੋ, ਨਿਊਯਾਰਕ ਅਮਰੀਕਾ ਦੀ ਹੀ ਕਮਰਸ਼ੀਅਲ ਹੱਬ ਨਹੀਂ ਹੈ, ਦੁਨੀਆ ਦੀ ਕਮਰਸ਼ੀਅਲ ਕੈਪੀਟਲ ਹੈ। ਔਰ ਇਹ ਮੈਨਹੈਟਨ ਉੱਚੀਆਂ ਇਮਾਰਤਾਂ ਜਿਨ੍ਹਾਂ ਦੀਆਂ ਤਸਵੀਰਾਂ ਦੇਖ ਕੇ ਪੰਜਾਬ ਦੀ ਜਵਾਨੀ ਅਮਰੀਕਾ ਵੱਲ ਨੂੰ ਤੁਰਦੀ ਹੈ। ਔਰ ਸਿੱਖ ਨੁਕਤਾ ਨਿਗਾਹ ਤੋਂ ਜਿਵੇਂ ਮੈਂ ਰਿਪੀਟਡਲੀ ਕਹਿੰਦਾ ਵੀ ਜੇ ਅਸੀਂ ਕਹਿਣਾ ਹੋਏ ਵੀ ਐਕਸਕਲੂਸਿਵ ਖਾਲਿਸਤਾਨ ਡੇ ਪੈਰੇਡ ਦੀ ਸ਼ੁਰੂਆਤ ਇਸ ਸ਼ਹਿਰ ਤੋਂ ਹੋਈ, ਕਿਉਂਕਿ ਜੂਨ 84 ਦੇ ਘੱਲੂਘਾਰੇ ਤੋਂ ਬਾਅਦ ਸਿੱਖਾਂ ਨੇ ਮਹਿਸੂਸ ਕੀਤਾ ਕਿ ਭਾਰਤੀ ਹਕੂਮਤ ਨਾਲ ਸਾਡਾ ਕੋਈ ਸਬੰਧ ਨਹੀਂ ਹੈ। ਔਰ 15 ਅਗਸਤ ਦੀ ਪੈਰੇਡ ਜਿਹੜੀ 84 'ਚ ਇੱਕਦਮ ਬਾਅਦ ਆਈ ਉਸ ਨੂੰ ਸਿੱਖਾਂ ਨੇ ਡਿਸਰਪਟ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਇਸ ਗੱਲ ਦਾ ਫੈਸਲਾ ਕੀਤਾ ਕਿ ਅਸੀਂ ਆਪਣਾ ਨਗਰ ਕੀਰਤਨ, ਆਪਣੀ ਖਾਲਿਸਤਾਨ ਡੇ ਪੈਰੇਡ ਕੱਢਾਂਗੇ। ਔਰ ਇਹ ਅੱਜ ਜਦੋਂ ਅਸੀਂ 34ਵੀਂ ਇਸ ਸਿੱਖ ਡੇ ਪੈਰੇਡ ਦਾ ਜ਼ਿਕਰ ਕਰ ਰਹੇ ਤੇ ਇਹ ਆਪਣੇ ਆਪ ਦੇ ਵਿੱਚ ਵੈਸਟ ਕੋਸਟ ਦੇ ਵਿੱਚ ਯੂਬਾ ਸਿਟੀ ਨਵੰਬਰ ਦੇ ਪਹਿਲੇ ਹਫ਼ਤੇ ਸਭ ਤੋਂ ਵੱਡਾ ਇਕੱਠ ਹੁੰਦਾ ਹੈ। ਔਰ ਨਿਊਯਾਰਕ ਦੇ ਵਿੱਚ ਅੱਜ ਅਸੀਂ ਦੇਖ ਰਹੇ ਹਾਂ ਕਿ ਅਜੇ ਪੈਰੇਡ ਦੀ ਸ਼ੁਰੂਆਤ ਨਹੀਂ ਹੋਈ, ਮਹਾਰਾਜ ਦੀ ਸਵਾਰੀ ਵੀ ਨਹੀਂ ਆਈ, ਲੇਕਿਨ ਹਜ਼ਾਰਾਂ ਦੀ ਗਿਣਤੀ ਸਿੱਖ ਸੰਗਤਾਂ ਔਰ ਅੱਡ-ਅੱਡ ਫਲੋਟ ਜਿਨ੍ਹਾਂ ਦੇ ਵਿੱਚ ਢੱਠਾ, ਅਕਾਲ ਤਖਤ, ਹਰਮੰਦਰ ਸਾਹਿਬ। ਔਰ ਇਸ ਵਾਰ ਦੀ ਪੈਰੇਡ ਬੰਦੀ ਸਿੰਘਾਂ ਦੀ ਰਿਹਾਈ ਦੇ ਥੀਮ ਨੂੰ ਸਮਰਪਿਤ ਹੈ। ਇਸ ਲਈ ਬਹੁਤ ਚੰਗੇ ਢੰਗ ਦੇ ਨਾਲ ਇਹ ਮੈਸੇਜ ਇੱਥੋਂ ਦਿੱਤਾ ਜਾ ਰਿਹਾ ਹੈ ਕਿ ਇਹਦੇ ਬਾਵਜੂਦ ਕਿ ਭਾਰਤੀ ਹਕੂਮਤ ਜੂਨ 84 ਤੋਂ ਹੁਣ ਤੱਕ ਲਗਭਗ 12 ਪ੍ਰਧਾਨ ਮੰਤਰੀ ਬਦਲੇ ਨੇ, ਪਰ ਅੱਜ ਹਿੰਦੂ ਤਵੀਆਂ ਦੇ ਹੱਥ ਜਿਵੇਂ ਹਕੂਮਤ ਆਈ 2014 ਤੋਂ ਬਾਅਦ ਹਿੰਦੁਸਤਾਨ ਦੇ ਏਜੰਡੇ ਨੂੰ ਬੜੇ ਜ਼ਾਲਮਾਨਾ ਅੰਦਾਜ਼ ਦੇ ਵਿੱਚ ਇੰਪਲੀਮੈਂਟ ਕੀਤਾ ਜਾ ਰਿਹਾ ਹੈ। ਔਰ ਕੈਰਟ ਐਂਡ ਸਟਿਕ ਦੋਨੋਂ ਪਾਲਿਸੀਜ਼ ਚੱਲ ਰਹੀਆਂ। ਅਸੀਂ ਦੇਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਲਾਲ ਕਿਲੇ ਦੇ ਸਮਾਗਮ ਨੂੰ ਕਿਵੇਂ ਸਟਲ ਤਰੀਕੇ ਦੇ ਨਾਲ ਵੀ ਔਰ ਓਪਨ ਤਰੀਕੇ ਦੇ ਨਾਲ ਵੀ ਮੋਦੀ ਔਰ ਅਮਿਤ ਸ਼ਾਹ ਨੇ ਕਿਵੇਂ ਸਿੱਖਾਂ ਨੂੰ ਜਿਹੜਾ ਉਹ ਇੱਕ ਉਹੀ ਮਰਸਨਰੀ ਕਰੈਕਟਰ ਜਿਹੜਾ ਕਦੇ ਅੰਗਰੇਜ਼ਾਂ ਨੇ ਬਣਾ ਕੇ ਵਰਤਿਆ ਸੀ ਉਵੇਂ ਉਹ ਵਰਤਣਾ ਚਾਹੁੰਦੇ ਨੇ। ਔਰ ਲੇਕਿਨ ਦੂਸਰੇ ਪਾਸੇ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੁਨੀਆ ਭਰ ਦੇ ਅੰਦਰ ਸਿੱਖ ਕੌਮ 35 ਮਿਲੀਅਨ ਸਿੱਖ ਨੇਸ਼ਨ ਖਾਲਿਸਤਾਨ ਦੇ ਲਈ ਵਚਨਬੱਧ ਹੈ। ਔਰ ਇਹੀ ਮੈਸੇਜ ਇਸ ਨਿਊਯਾਰਕ ਦੀ ਸਿੱਖ ਡੇ ਪੈਰੇਡ 'ਚੋਂ ਜਾ ਰਿਹਾ ਹੈ। ਔਰ ਮੈਂ ਜਿੱਥੇ ਅਸੀਂ ਆਪਣੇ ਵਤਨ ਦੇ ਵਿੱਚ ਬੈਠੇ ਆਪਣੇ ਲੋਕਾਂ ਦੀ ਸਫਰਿੰਗ ਨੂੰ ਸਮਝਦੇ ਹਾਂ, ਪੰਜਾਬ ਦੇ ਅੰਦਰ
ਜਿਹੜਾ ਸਿਆਸੀ ਤਜਰਬਾ ਇੱਕ ਨਵਾਂ ਆਮ ਆਦਮੀ ਪਾਰਟੀ ਦੇ ਰਾਹੀਂ ਕੀਤਾ ਗਿਆ ਉਹਦੇ ਤੋਂ ਵੀ ਇੱਕ ਫਰਸਟ੍ਰੇਸ਼ਨ ਹੈ। ਤੇ ਇਸ ਗੱਲ ਨੂੰ ਬੇਸ਼ੱਕ ਅੱਡ-ਅੱਡ ਜਥੇਬੰਦੀਆਂ ਆਪੋ ਆਪਣੇ ਤਰੀਕੇ ਨਾਲ ਇਹਨਾਂ 36 ਸਾਲਾਂ ਦੇ ਵਿੱਚ ਜੂਨ 84 ਤੋਂ ਬਾਅਦ ਉਹਨਾਂ ਨੇ ਆਪਣੀ ਕੰਟਰੀਬਿਊਸ਼ਨ ਕੀਤੀ ਹੈ। ਅਸੀਂ ਉਹਨਾਂ 1.5 ਲੱਖ ਤੋਂ ਜ਼ਿਆਦਾ ਕੌਮ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਆਪਣਾ ਆਪਾ ਸਮਰਪਿਤ ਕਰਦੇ ਹਾਂ। ਉਹਨਾਂ ਦੇ ਡੁੱਲੇ ਖੂਨ ਦਾ ਹੱਕ ਲੈਣ ਦੇ ਲਈ ਖਾਲਿਸਤਾਨ ਦੇ ਲਈ ਵਚਨਬੱਧ ਹੈ। ਔਰ ਇਹੀ ਮੈਸੇਜ ਅਸੀਂ ਟੀਵੀ 84 ਦੇ ਮਾਧਿਅਮ ਰਾਹੀਂ ਪਿਛਲੇ 10 ਸਾਲ ਤੋਂ ਲਗਾਤਾਰਤਾ ਨਾਲ ਦੇ ਰਹੇ ਹਾਂ। ਔਰ ਅੱਜ ਵੀ ਦੁਨੀਆ ਭਰ ਦੇ ਅੰਦਰ ਜਿਵੇਂ ਤੁਸੀਂ ਦੱਸਿਆ ਕਿ ਵਾਸ਼ਿੰਗਟਨ ਡੀਸੀ 'ਚ ਇਸ ਵਾਰ ਖਾਲਸਾ ਸਾਜਨਾ ਦਿਵਸ ਦਾ 14 ਅਪ੍ਰੈਲ ਦਾ ਦਿਨ ਨੈਸ਼ਨਲ ਸਿੱਖ ਡੇ ਵਜੋਂ ਰੈਕਗਨਾਈਜ਼ ਹੋਇਆ। ਬੜੀ ਜ਼ੋਰਦਾਰ 5ਵੀਂ ਪੈਰੇਡ ਹੋਈ। ਸਟਾਕਟਨ ਜਿੱਥੇ ਅਸੀਂ ਪਿਛਲੇ ਹਫ਼ਤੇ ਸੀ ਬੜੀ ਜ਼ਬਰਦਸਤ ਗੈਦਰਿੰਗ ਸੀ। ਔਰ 2 ਸਾਲ ਦੇ ਕੋਵਿਡ ਦੇ ਇਸ ਗੈਪ ਤੋਂ ਬਾਅਦ ਇਹ ਪੈਰੇਡ ਹੋ ਰਹੀ ਹੈ। ਸਮੁੱਚਾ ਆਸਮਾਨ ਬੜਾ ਸਾਫ਼ ਹੈ, ਸੋਹਣਾ ਦਿਨ ਚੜ੍ਹਿਆ ਹੋਇਆ ਹੈ ਔਰ ਰੰਗ ਬਰੰਗੇ ਔਰ ਖਾਸ ਤੌਰ ਤੇ ਖਾਲਿਸਤਾਨੀ ਪਹਿਰਾਵੇ, ਉਹ ਕੇਸਰੀ ਦਸਤਾਰਾਂ ਹੋਣ, ਕੇਸਰੀ ਚੁੰਨੀਆਂ ਹੋਣ, ਉਹਨਾਂ ਨੇ ਇੱਕ ਰੰਗ ਬੰਨਿਆ ਹੋਇਆ। ਸੋ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਖਾਲਸੇ ਦੀ ਆਵਾਜ਼ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਸਰਬੰਸ ਕੁਰਬਾਨ ਕਰਕੇ ਇਹ ਫਰਮਾਇਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਜਾਪਾਨ ਜਿੱਥੇ ਸੂਰਜ ਚੜ੍ਹਦਾ ਹੈ ਤੇ ਵੈਨਕੂਵਰ ਜਿੱਥੇ ਸੂਰਜ ਡੁੱਬਦਾ ਹੈ, ਇਸ ਪਲੈਨਟ ਦੇ ਈਸਟ ਤੋਂ ਵੈਸਟ ਤੱਕ ਖਾਲਸੇ ਦੇ ਨਿਸ਼ਾਨ ਝੂਲ ਰਹੇ ਨੇ। ਖਾਲਸੇ ਦੇ ਜੈਕਾਰੇ, ਨਗਾਰੇ ਔਰ ਚਾਰ ਚਫੇਰੇ ਫਿਜ਼ਾ ਦੇ ਅੰਦਰ ਉਹ ਐਂਥੂਜ਼ੀਆਜ਼ਮ ਹੈ ਕਿ ਅਲਟੀਮੇਟਲੀ ਸਿੱਖ ਕੌਮ ਨੇ ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣਾ। ਇਹ ਐਂਥੂਜ਼ੀਆਜ਼ਮ, ਇਹ ਜਜ਼ਬਾ ਅੱਜ ਦੁਨੀਆ ਦੇ ਹਰ ਕੋਨੇ ਦੇ ਵਿੱਚ ਸਿੱਖ ਕੌਮ ਵੱਲੋਂ ਪ੍ਰਗਟਾਇਆ ਜਾ ਰਿਹਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਮੈਂ How do you feel? I feel proud ਕਿ ਇੰਨੀ ਵੱਡੀ ਸਿਟੀ ਵਿੱਚ ਕਿ ਇੰਨੀ ਵੱਡੀ ਪਰੇਡ ਹੋ ਰਹੀ ਹੈ ਤੇ ਪੂਰੇ ਵਰਲਡ ਵਿੱਚ ਸਿੱਖ ਧਰਮ ਨੂੰ ਸੰਚਾਰ ਹੋ ਰਿਹਾ ਹੈ ਤੇ I'm proud to be a Sikh. ਥੈਂਕ ਯੂ ਸੋ ਮਚ। ਕਰਦੇ ਹਾਂ ਜੀ ਬਾਜਵਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ। ਪਹਿਲਾਂ ਤੇ ਜੀ ਤੁਹਾਨੂੰ ਅਤੇ ਸਾਰੀ ਸਿੱਖ ਸੰਗਤ ਨੂੰ ਜਿਹੜੇ ਇੱਥੇ ਅੱਜ ਨਗਰ ਕੀਰਤਨ ਲਈ ਜੁੜੇ ਨੇ ਉਹਨਾਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਸਾਜਨਾ ਦਿਵਸ ਦੀਆਂ, ਖਾਲਸਾ ਦੇ ਸਾਜਨਾ ਦਿਵਸ ਦੀਆਂ। ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਇਸ ਟਾਈਮ ਤੇ ਖੁਸ਼ੀ ਦਾ ਮਾਹੌਲ ਹੈਗਾ ਕਿ ਸਾਰੇ ਅਸੀਂ ਇਕੱਠੇ ਹੋਏ ਆ ਕੋਵਿਡ ਤੋਂ ਬਾਅਦ। ਹਾਂਜੀ ਕੋਵਿਡ ਤੋਂ ਬਾਅਦ। ਤੇ ਟਰਾਈ ਸਟੇਟ ਦੀਆਂ ਸਾਰੀਆਂ ਸੰਗਤਾਂ ਅੱਜ ਇਕੱਠੀਆਂ ਹੋਈਆਂ, ਸਾਰਿਆਂ 'ਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਵਾ। ਤੇ ਸਾਰੇ ਆਪਣੇ ਪੂਰੇ ਖਾਲਸਾ ਪੰਥ ਜਿਹੜਾ ਆਪਣੇ ਪੂਰਾ ਜਾਹੋ ਜਲਾਲ ਦੇ ਨਾਲ ਇਕੱਠਾ ਹੋ ਕੇ ਤੇ ਆਪਣੀ ਜਿਹੜੀ ਪ੍ਰੈਜ਼ੈਂਸ ਜਿਹੜੀ ਹੈਗੀ ਆ ਨਿਊਯਾਰਕ ਦੀਆਂ ਜਿਹੜੇ ਮੈਨਹਟਨ ਦੀਆਂ ਸੜਕਾਂ ਤੇ ਪ੍ਰੈਜ਼ੈਂਟ ਕਰ ਰਹੇ ਹੈਗੇ ਨੇ। ਤੇ ਬੜਾ ਚੰਗਾ ਲੱਗ ਰਿਹਾ ਹੈ ਜੀ ਕਿਉਂਕਿ ਕੋਵਿਡ ਤੋਂ ਬਾਅਦ ਆਪਾਂ ਸਾਰੇ ਇਕੱਠੇ ਨਹੀਂ ਸੀ ਹੋਏ, ਕਾਫੀ ਦੇਰ ਹੋ ਗਈ ਆ। ਤੇ ਇੱਕ ਡੀਸੀ ਦਾ ਆਪਾਂ ਨੂੰ ਮਾਹੌਲ ਪਹਿਲਾਂ ਮਿਲਿਆ ਹੈਗਾ ਤੇ ਹੁਣ ਇੱਥੇ ਮੈਨਹਟਨ ਦੀ ਜਿਹੜੀ ਮਸ਼ਹੂਰ ਆਪਣੀ ਸਿੱਖਾਂ ਦੀ ਜਿਹੜੀ ਪਰੇਡ ਹੁੰਦੀ ਆ, ਜਿਹੜੀ ਸਵਰਨਿਟੀ ਪਰੇਡ ਜਿਹੜੀ ਹੈਗੀ ਆ, ਤੇ ਉਹਦੇ ਲਈ ਆਪਾਂ ਇਕੱਠੇ ਹੋਏ ਆ। ਤੇ ਸਭ ਨੂੰ ਇਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਥੈਂਕ ਯੂ ਸੋ ਮਚ। ਥੈਂਕ ਯੂ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ। ਵਿਊਅਰਸ ਕਾਫੀ ਜਿਹੜੇ ਸਿੰਘ ਸਿੰਘਣੀਆਂ ਨੇ ਇਸ ਜਿਹੜੀ ਸਿੱਖ ਡੇ ਪਰੇਡ ਵਿੱਚ ਇਕੱਠੇ ਹੋਏ ਨੇ। ਸੋ ਸਾਡੇ ਨਾਲ ਕੁਝ ਬੱਚੇ ਵੀ ਨੇ ਜਿਹੜੇ ਬੜੇ ਹੀ ਸੋਹਣੇ ਦੁਮਾਲੇ ਉਹਨਾਂ ਨੇ ਕੇਸਰੀ ਦਸਾਏ ਹੋਏ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਈ ਥਿੰਕ ਬੈਂਡ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਅਸੀਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਹੈਗਾ ਸਿੱਖ ਡਰਮ ਕੋਰ। ਅਸੀਂ 5 ਸਾਲ ਤੋਂ ਇੱਥੇ ਕਰਦੇ ਪਏ ਹੈਗੇ ਆ। We started for 5 years ago and we're trying to spread the awareness of Sikhism with our hobby of drumming and with our friends here with the Dasmesh Nagara Jatha, and we would like to spread Sikhism as any way possible. ਅੱਜ ਦੇ ਦਿਨ ਤੇ ਵਿਸਾਖੀ ਖਾਲਸਾ ਸਾਜਨ ਦੇ ਉੱਤੇ ਲੱਖ ਲੱਖ ਵਧਾਈਆਂ। ਅਤੇ ਅਸੀਂ ਟੀਵੀ 84 ਦੇ ਬਹੁਤ ਸਿੱਖ ਸੋਸਾਇਟੀ ਵੱਲੋਂ ਧੰਨਵਾਦੀ ਹਾਂ ਵੀ ਜਦੋਂ ਵੀ ਕੋਈ ਸਿੱਖ ਸੋਸਾਇਟੀ ਵੱਲੋਂ ਪ੍ਰੋਗਰਾਮ ਲਿਖਿਆ ਜਾਂਦਾ ਤਾਂ ਭਾਈ ਅਮਰਵੀਰ ਸਿੰਘ ਤੇ ਸਾਡੀ ਵੀ ਇਹ ਪਹੁੰਚਦੇ ਨੇ। ਸੋ ਅੱਜ ਇਹ ਆਪਾਂ ਇੱਥੇ ਪਹੁੰਚੇ ਹਾਂ ਨਿਊਯਾਰਕ ਦੀ ਧਰਤੀ, ਅਮਰੀਕਾ ਦਾ ਸ਼ਹਿਰ ਤੇ ਦੁਨੀਆ ਦੀ ਰਾਜਧਾਨੀ ਜਿਹਨੂੰ ਕਿਹਾ ਜਾਂਦਾ ਹੈ। ਉੱਥੇ ਅੱਜ ਆਪਾਂ 34ਵੀਂ ਸਿੱਖ ਡੇ ਪਰੇਡ ਕੱਢ ਰਹੇ ਹਾਂ। ਇਹ ਪਰੇਡ ਉਦੋਂ ਸ਼ੁਰੂ ਹੋਈ ਸੀ ਜਦੋਂ 1984 ਦੇ ਵਿੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਹਰਿਮੰਦਰ ਸਾਹਿਬ
ਅਤੇ ਹੋਰ 37 ਗੁਰਦੁਆਰਿਆਂ ਤੇ ਜਦੋਂ ਭਾਰਤ ਸਰਕਾਰ ਨੇ ਫੌਜਾਂ ਟੈਂਕਾਂ ਤੋਪਾਂ ਦੇ ਨਾਲ ਸ਼੍ਰੀ ਅਕਾਲ ਤਖ਼ਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਅਤੇ ਹੋਰ 37 ਗੁਰਦੁਆਰਿਆਂ ਤੇ ਅਟੈਕ ਕੀਤਾ ਸੀ ਅਤੇ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ। ਉਸ ਤੋਂ ਬਾਅਦ ਜਿਹੜੇ ਬਾਹਰਲੇ ਸਿੱਖ ਸੀ ਅਮਰੀਕਾ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ ਵੀ, ਉਹਨਾਂ ਨੇ ਉਸ ਦਿਨ ਤੋਂ ਇਹ ਵਾਅਦਾ ਕਰ ਲਿਆ ਸੀ ਵੀ ਅਸੀਂ ਅੱਜ ਤੋਂ ਬਾਅਦ ਭਾਰਤ ਸਰਕਾਰ ਦੀ ਕੋਈ ਵੀ ਪਰੇਡ ਹੋਵੇ ਜਾਂ 15 ਅਗਸਤ ਇੰਡੀਪੈਂਡੈਂਸ ਡੇ ਅਸੀਂ ਨਹੀਂ ਜਾਵਾਂਗੇ। ਉਸ ਤੋਂ ਬਾਅਦ ਆਪਾਂ ਇਸ ਧਰਤੀ ਤੇ ਸਾਡੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ, ਕਿਉਂਕਿ ਜਿਨ੍ਹਾਂ ਦੇ ਦੇਸ਼ ਹੁੰਦੇ ਨੇ ਉਹਨਾਂ ਦੀਆਂ ਪਰੇਡਾਂ ਹੁੰਦੀਆਂ ਨੇ, ਪਰ ਬ੍ਰਹਿਮੰਡਾਂ ਖੰਡਾਂ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਆਪਦੀ ਮਿਹਰ ਕੀਤੀ, ਸਿੱਖਾਂ ਨੂੰ ਬਗੈਰ ਦੇਸ਼ ਹੋਣ ਤੋਂ ਵੀ ਬਗੈਰ ਸਾਨੂੰ ਇੱਥੇ ਜਿਹੜੀ ਪਰੇਡ ਕੱਢਣ ਦਾ ਸਮਾਂ ਮਿਲਦਾ। ਸੋ ਇਸ ਵਾਰੀ ਦੀ ਜਿਹੜੀ ਪਰੇਡ ਹੈ ਉਹ ਸਾਡੇ ਬੰਦੀ ਸਿੰਘਾਂ ਨੂੰ, ਜਿਹੜੇ ਸਿੰਘ ਲੰਬੇ ਸਮਾਂ ਤੋਂ ਕੌਮ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਭਿਓਰਾ, ਭਾਈ ਹੋਰ ਜਿਹੜੇ ਸਿੰਘ ਤੇ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਸਿੰਘਾਂ ਨੂੰ ਇਹ ਪਰੇਡ ਇਸ ਸਾਲ ਸਮਰਪਿਤ ਆ। ਸੋ ਅਸੀਂ ਸਾਰੇ ਜਿਹੜੇ ਮੇਰੇ ਵੀਰ ਦੂਰ ਦਾ ਨੇੜੇ ਤੇ ਦੇਖ ਰਹੇ ਨੇ, ਸਾਰਿਆਂ ਨੂੰ ਫਿਰ ਕਹਿੰਦੇ ਆ ਵੀ ਇਹ ਅੱਜ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਪ੍ਰੋਗਰਾਮ ਮਨਾ ਰਿਹਾ। ਅਸੀਂ ਫਿਰ TV 84 ਦੇ ਧੰਨਵਾਦੀ ਆ, ਜਿਹੜੇ ਹਰ ਜਗ੍ਹਾ ਇਹ ਇੱਕੋ TV ਚੈਨਲ ਹੈ ਜਿਹੜਾ ਹੱਕ ਸੱਚ ਦੀ ਗੱਲ ਕਰਦਾ ਹੈ, ਨਹੀਂ ਤਾਂ ਵੱਡੇ ਵੱਡੇ ਭੱਜ ਜਾਂਦੇ ਨੇ। ਜਦੋਂ ਅਸੀਂ ਬੋਲਾਂਗੇ ਨਾ, ਜਦੋਂ ਅਸੀਂ ਭਿੰਡਰਾਂ ਵਾਲੇ ਸੰਤ ਜਾਂ ਸਮੂਹ ਸ਼ਹੀਦਾਂ ਦੀ ਗੱਲ ਕਰਦੇ ਆ ਤਾਂ ਕੈਮਰਿਆਂ ਦੇ ਮੂੰਹ ਪਰੇ ਹੋ ਜਾਂਦੇ ਨੇ। ਇਹ ਇੱਕੋ ਇੱਕ ਹੀ ਚੈਨਲ ਆ 84, ਇਹਨੂੰ ਸਾਡੇ ਡਾਕਟਰ ਅਮਰਜੀਤ ਸਿੰਘ ਜਾਂ ਹੋਰ ਸਮੂਹ ਸਿੱਖਾਂ ਨੇ ਚੱਲਦਾ ਰੱਖਿਆ ਹੋਇਆ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਅੱਗੇ ਇਸ ਟੀਮ ਨੂੰ ਸਾਰੀ ਨੂੰ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ। ਕੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਮੌਜੂਦ ਨੇ ਗੁਰਦੇਵ ਸਿੰਘ ਕੰਗ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸਿੱਖ ਜਗਤ ਨੂੰ ਖਾਲਸੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਬੜਾ ਹੀ ਮਹੱਤਵਪੂਰਨ ਦਿਨ ਹੈ ਜੋ ਕਿ 34ਵੀਂ ਸਿੱਖ ਡੇ ਪਰੇਡ ਇਸ ਵੇਲੇ ਮਨਹਾਟਨ ਵਿੱਚੋਂ ਕੱਢੀ ਜਾ ਰਹੀ ਆ, ਜਿਹਦੇ ਵਿੱਚ ਬਿਲਕੁਲ ਮੁਕੰਮਲ ਆ ਤਿਆਰੀਆਂ। ਹੁਣ ਇਸ ਵੇਲੇ ਫਲੋਟ ਦੀ ਰਵਾਨਗੀ ਹੋਣੀ ਆ, ਪਰ ਨਾਲ ਮੈਂ ਇਹ ਵੀ ਬੇਨਤੀ ਕਰਦਾ ਕਿ ਇਸ ਵੇਲੇ ਸਾਡੇ ਕੋਲ ਮੇਅਰ ਨਿਊਯਾਰਕ ਦਾ ਐਰਕੈਡਮ ਉਹ ਵੀ ਪਹੁੰਚ ਗਿਆ, ਸਾਡੇ ਕੋਲ ਸਿਟੀ ਕਾਉਂਸਲ ਸਪੀਕਰ ਜਿਹੜੀ ਆ ਐਂਡਰੀਆ ਐਡਮ ਉਹ ਵੀ ਪਹੁੰਚ ਗਈ ਆ, ਤੇ ਇਹ ਗਵਰਨਰ ਨੇ ਵੀ ਸਾਡੇ ਕੋਲ 1:30 ਵਜੇ ਪਹੁੰਚ ਜਾਣਾ। ਤੇ ਉਹ ਬੇਨਤੀ ਆ ਵੀ ਭਾਈ ਬਿਲਕੁਲ ਅੱਜ ਆਪਾਂ ਡਿਸਪਲਿਨ ਦੇ ਵਿੱਚ ਚੱਲਣਾ, ਤੇ ਬਹੁਤ ਬਹੁਤ ਤੁਹਾਡੇ ਚੈਨਲ ਨੂੰ ਵਧਾਈਆਂ, ਤੁਸੀਂ ਨਾਲ ਉਹਨੂੰ ਕਰਨ ਦਾ ਜੋ। ਵਾਹਿ ਖਾਲਸਾ ਵਾਹਿ ਫਤਿਹ। ਕੁਲਦੀਪ ਸਿੰਘ ਜੀ, ਸੋ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੁੱਚੇ ਜਗਤ ਨੂੰ ਖਾਲਸਾ ਸਥਾਪਨਾ ਦਿਵਸ ਦੀਆਂ ਅਤੇ ਸਿੱਖ ਡੇ ਪਰੇਡ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਅੱਜ ਦੇਖ ਰਹੇ ਜੇ ਕਿ ਮਨਹਟਨ ਵਿੱਚ ਜੋ ਕਿ ਇੱਕ ਵਰਲਡ ਦੀ ਰਾਜਧਾਨੀ ਆ, ਉੱਥੇ ਅੱਜ ਸਿੱਖਾਂ ਦਾ ਠਾਠਾ ਮਾਰਦਾ ਇਕੱਠ, ਇਹ ਇੱਕ ਖਾਲਸੇ ਪੰਥ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਮੈਂ ਵਧਾਈ ਦੇਣਾ ਵਾਂ ਸਮੁੱਚੇ ਜਗਤ ਨੂੰ ਅਤੇ ਸਮੁੱਚੀਆਂ ਸੰਗਤਾਂ ਨੂੰ, ਖਾਸ ਤੌਰ ਤੇ ਜਿਨ੍ਹਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਆ ਅਤੇ ਯੋਗਦਾਨ ਪਾਇਆ ਵਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਮੁੱਚੇ ਗੁਰੂ ਘਰਾਂ ਦੇ, ਸਮੁੱਚੀਆਂ ਪੰਥਕ ਜਥੇਬੰਦੀਆਂ ਦੇ, ਖਾਸ ਤੌਰ ਤੇ 84 TV ਚੈਨਲ ਦੇ, ਜਿਹੜੇ ਹਮੇਸ਼ਾ ਹੀ ਜੋ ਵੀ ਗੁਰੂ ਘਰਾਂ ਦੇ ਜਾਂ ਪੰਥ ਦੇ ਕਾਰਜ ਹੁੰਦੇ ਆ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਅਤੇ ਸੰਗਤ ਦੀ ਆਵਾਜ਼ ਸੰਗਤਾਂ ਤੱਕ ਪਹੁੰਚਾਉਂਦੇ ਆ। ਮੈਂ ਆਪ ਜੀ ਦਾ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਹਰਿੰਦਰਪਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ ਜੀ। ਅੱਜ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ 34ਵੀਂ ਸਿੱਖ ਡੇ ਪਰੇਡ ਜੋ ਕਿ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵੱਲੋਂ ਹੋ ਰਹੀ ਹੈ ਲਗਾਤਾਰ ਪਿਛਲੇ 34 ਸਾਲਾਂ ਤੋਂ। ਕੋਵਿਡ ਦੇ 2 ਸਾਲ ਦੇ ਗੈਪ ਤੋਂ ਬਾਅਦ ਅੱਜ ਬੜੀ ਚੜ੍ਹਦੀ ਕਲਾ ਨਾਲ ਇਹ ਪਰੇਡ ਹੋ ਰਹੀ ਹੈ, ਤੇ ਪ੍ਰਬੰਧਕਾਂ ਨੇ ਬਹੁਤ ਉਤਸ਼ਾਹ ਨਾਲ ਤੇ ਸੰਗਤਾਂ ਨੇ ਉਸ ਤੋਂ ਵੀ ਜ਼ਿਆਦਾ ਉਤਸ਼ਾਹ ਨਾਲ ਇਸ ਵਾਰ ਪਾਰਟਿਸਿਪੇਸ਼ਨ ਕੀਤੀ ਹੈ। ਤੇ ਸਿੱਖ ਕੌਮ ਦੀ ਵਿਲੱਖਣ ਹਸਤੀ ਦੀ ਤੇ ਅਡਰੇਪਣ ਦੀ ਇਹ ਪ੍ਰਤੀਕ ਜੋ ਪਰੇਡ ਹੈ, ਜਿਹਦੀ ਬਹੁਤ ਜ਼ਿਆਦਾ ਸਿਗਨੀਫੀਕੈਂਸ ਹੈ ਨਾਰਥ ਅਮਰੀਕਾ ਦੇ ਵਿੱਚ, ਇਹ ਪਰੇਡ ਬਹੁਤ ਚੜ੍ਹਦੀ ਕਲਾ ਨਾਲ ਹੋ ਰਹੀ ਹੈ। ਸਾਰੀ ਸੰਗਤ ਅੱਜ ਪਾਰਟਿਸਿਪੇਟ ਕਰ ਰਹੀ ਆ। ਆਓ ਤੇ ਇਸ ਪਰੇਡ ਦਾ ਆਨੰਦ ਮਾਣੋ ਜੀ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਮਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਿਊਯਾਰਕ ਸ਼ਹਿਰ ਮਨਹਾਟਨ ਦੀਆਂ ਗਲੀਆਂ ਦੇ ਵਿੱਚ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ 34ਵੀਂ ਸਿੱਖ ਡੇ ਪਰੇਡ, ਜਿਹੜੀ ਕਿ ਜੂਨ 1984 ਦੇ ਅਟੈਕ ਸਮੇਂ ਜਦੋਂ ਭਾਰਤੀ ਹਕੂਮਤ ਨੇ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ
30 ਤੋਂ ਵੱਧ ਗੁਰਧਾਮ ਜਿਹੜੇ ਦੂਜੀਆਂ ਸਟੇਟਾਂ ਦੇ ਵਿੱਚ ਉੱਤੇ ਅਟੈਕ ਕੀਤਾ ਫਿਊਜ਼ਬੰਦ ਤਰੀਕੇ ਦੇ ਨਾਲ। ਅੱਜ ਆਪਾਂ ਖਾਲਿਸਤਾਨ ਨੂੰ ਸਮਰਪਿਤ ਜਿਹੜੀ ਆ ਇਹ ਪਰੇਡ ਹੈਗੀ ਆ। ਇੱਕੋ ਇੱਕ ਪਰੇਡ ਜਿਹੜੀ ਅਮਰੀਕਾ ਦੀ ਦੂਸਰੇ ਨੰਬਰ ਤੇ ਇਹ ਇੱਕ ਇਤਿਹਾਸਕ ਪਰੇਡ ਆ ਆਪਣੇ ਤੌਰ ਤੇ ਵੱਡੀ ਪਰੇਡ। ਸੋ ਅਸੀਂ ਇਸ ਪਰੇਡ ਦੇ ਵਿੱਚ ਅੱਜ ਬਹੁਤ ਸਾਰੀਆਂ ਸੰਗਤਾਂ ਥਾਂ ਪਰ ਥਾਂ ਜਿਹੜੀਆਂ ਪੂਰੇ ਅਮਰੀਕਾ ਤੋਂ ਹੀ ਨਹੀਂ ਦੂਜੀਆਂ ਕੰਟਰੀਆਂ ਤੋਂ ਵੀ ਵਿਜ਼ਿਟ ਕਰਦੇ ਆ ਸੰਗਤਾਂ। ਸੋ ਅਸੀਂ ਪੂਰੀ ਸਿੱਖ ਕੌਮ ਨੂੰ ਅੱਜ ਵਧਾਈਆਂ ਦਿੰਦੇ ਆ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸੇ ਦੀ ਸਾਜਨਾ ਹੋਈ। ਕਲਗੀਧਰ ਪਾਤਸ਼ਾਹ ਜੀ ਨੇ ਨਿਮਾਣਿਆਂ ਨਿਤਾੜਿਆਂ ਨੂੰ ਗਲ ਦੇ ਨਾਲ ਲਾਇਆ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨ ਲਈ। ਸੋ ਉਸ ਵੇਲੇ ਵੀ ਬਹੁਤ ਸਾਰੀਆਂ ਵਧੀਕੀਆਂ ਜਿਹੜੇ ਨਿਮਾਣੇ ਨਿਤਾਣੇ ਉਸ ਵੇਲੇ ਦੀ ਆਵਾਮ ਦੇ ਨਾਲ ਹੋ ਰਹੀਆਂ ਸੀਗੀਆਂ। ਸੋ ਗੁਰੂ ਸਾਹਿਬ ਨੇ ਜਾਤ ਪਾਤ ਨੂੰ ਖਤਮ ਕੀਤਾ, ਖੰਡੇ ਬਾਟੇ ਦੀ ਪਹੁਲ ਚੁਕਾ ਕੇ। ਸੋ ਇੱਕ ਮੈਂ ਸਮਝਦਾ ਮਨੁੱਖਤਾ ਦੇ ਉੱਤੇ ਵਿਸ਼ਵ ਦੇ ਉੱਤੇ ਬਹੁਤ ਸਾਰੇ ਗੁਰੂ ਸਾਹਿਬ ਜੀ ਦੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਆ। ਸਾਡੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ 10 ਗੁਰੂ ਸਾਹਿਬਾਨ ਜੀ ਦਾ ਇਤਿਹਾਸ ਇੱਕ ਵਿਲੱਖਣ ਇਤਿਹਾਸ ਆ। ਸਿੱਖ ਇੱਕ ਵੱਖਰੀ ਕੌਮ ਆ। ਅੱਜ ਖਾਲਸੇ ਦਾ ਜਾਹੋ ਜਲਾਲ ਪੂਰੇ ਜਿਹੜਾ ਨਿਊਯਾਰਕ ਸਿਟੀ ਨੂੰ ਕੇਸਰੀ ਰੰਗ ਦੇ ਵਿੱਚ ਰੰਗਿਆ ਹੋਇਆ ਆ। ਸੋ ਅਸੀਂ TV 84 ਕੌਮੀ ਚੈਨਲ ਆ, ਸਾਡਾ ਪੰਥਕ ਚੈਨਲ ਆ, ਮੁਬਾਰਕਬਾਦ ਦਿੰਦੇ ਆ ਕਿ ਅੱਜ ਇਸ ਪਰੇਡ ਨੂੰ ਕਵਰ ਕਰ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 34ਵੀਂ ਸਿੱਖ ਡੇ ਪਰੇਡ ਸਤਿਗੁਰੂ ਸੱਚੇ ਪਾਤਸ਼ਾਹ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਆਪ ਜੀ ਨੇ ਆਰੰਭਤਾ ਦੀ ਆਗਿਆ ਬਖਸ਼ਿਸ਼ ਕਰਨੀ, ਚੜ੍ਹਦੀਆਂ ਕਲਾ ਨਾਲ ਸੰਗਤਾਂ ਨੂੰ ਹਾਜ਼ਰੀਆਂ ਭਰਨ ਦੇ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਕੇ ਨਿਵਾਜਣਾ, ਬੰਦੀ ਸਿੰਘਾਂ ਦੀ ਰਿਹਾਈ ਨੂੰ ਸਮਰਪਿਤ ਸਤਿਗੁਰੂ ਅਰਦਾਸਾਂ ਬੇਨਤੀਆਂ ਅਨਤਨਾਂ ਨੂੰ ਰਿਹਾਈ ਬਖਸ਼ਿਸ਼ ਕਰਨੀ, ਖਾਲਸਾ ਪੰਥ ਨੂੰ ਸਿੱਖ ਕੌਮ ਖਾਲਸੇ ਨੂੰ ਆਪਣੇ ਰਾਜ ਭਾਗ ਦੀ ਘਰ ਦੀ ਬਖਸ਼ਿਸ਼ ਕਰਕੇ ਨਿਵਾਜਣਾ, ਸਮੁੱਚੀਆਂ ਸੰਗਤਾਂ ਨੂੰ ਸਮੁੱਚੇ ਪ੍ਰਬੰਧਕੀ ਸੇਵਾਦਾਰਾਂ ਪਾਸੋਂ ਸਮੁੱਚੀਆਂ ਸੰਗਤਾਂ ਜਥੇਬੰਦੀਆਂ ਪਾਸੋਂ ਆਪਣੀਆਂ ਸੇਵਾਵਾਂ ਆਪ ਲੈ ਕੇ ਨਿਵਾਜਣਾ, ਸਭ ਦੀਆਂ ਝੋਲੀਆਂ ਭਰਨੀਆਂ, ਦੇਸ਼ ਪ੍ਰਦੇਸ਼ ਅੰਗ ਸੰਗ ਸਹਾਈ ਹੋਣਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੇ ਦੇ ਮਾਂ ਵਾਕਾਂ ਅਨੁਸਾਰ ਸਭ ਦੀਆਂ ਝੋਲੀਆਂ ਭਰਨੀਆਂ। ਖਾਲਸਾ ਪੰਥ ਨੂੰ ਸੰਸਾਰ ਭਰ ਵਿੱਚ ਚੜ੍ਹਦੀਆਂ ਕਲਾ ਏਕਤਾ ਇਤਫਾਕ ਬਖਸ਼ਿਸ਼ ਕਰਕੇ ਨਿਵਾਜਣਾ, ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਲਾਗ ਤੇ ਦੀਵਾਨ ਰਹੇ ਗੁਰੂ ਮਹਾਰਾਜ ਕੇ। ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਕੇ ਖਾਲਸਾ ਪੰਥ ਨੂੰ ਨਿਵਾਜੀ ਰੱਖਣਾ। ਦਾਤਾ ਜੀਓ ਕਿਰਪਾ ਬਖਸ਼ਿਸ਼ ਰਹਿਮਤ ਕਰੋ ਪਾਤਸ਼ਾਹ। ਸਿੱਖ ਡੇ ਪਰੇਡ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸੇਈ ਪਿਆਰੇ ਮੇਰ ਜਿਨਾ ਮਿਲਿਆ ਤੇਰਾ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਰਾਗਿਆ ਭਈ ਅਕਾਲ ਕੀ ਤਬੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਜੋ ਪ੍ਰਭ ਕੋ ਮਿਲ ਬੋਚ ਭੋਜ ਸ਼ਬਦ में राज करेगा खालसा, आकी रहे न कोई, ख्वार होए सब मिलेंगे बचे शरण जो। वाहिगुरु नाम जहाज चढ़े सो तरे, जो शब्दा कर सेवंदे गुर। वाहिगुरु नाम जहाज चढ़े सो तरे, जो शब्दा कर सेवंदे गुर। बोले सो निहाल, बोले सो निहाल, बोले सो निहाल।
ਕੀ ਫਤਿਹ। ਇਸ ਸਾਹਮਣੇ ਗੱਲਬਾਤ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ 34ਵੀਂ ਸਿੱਖ ਡੇ ਪਰੇਡ ਜੋ ਨਿਊਯਾਰਕ ਸਿਟੀ ਦੇ ਵਿੱਚ ਨਿਕਲ ਰਹੀ ਹੈ, ਸਿੱਖ ਸੰਗਤਾਂ ਬਹੁਤ ਹੀ ਧੂਮਧਾਮ ਦੇ ਨਾਲ ਇਹ ਪਰੇਡ ਨੂੰ ਮਨਾ ਰਹੇ ਹਨ, ਕਿਉਂਕਿ 2 ਸਾਲ ਪਿਛਲੇ ਜੋ ਕੋਵਿਡ ਵਿੱਚ ਨਿਕਲੇ ਹਨ ਉਹਨਾਂ ਤੋਂ ਬਾਅਦ ਇਹ ਸਾਨੂੰ ਪਰੇਡ ਦੀ ਪਰਮਿਸ਼ਨ ਮਿਲੀ ਹੈ। ਅੱਜ ਜੋ ਸਾਡਾ ਇਹ ਖੁਸ਼ੀਆਂ ਭਰਿਆ ਮਾਹੌਲ ਹੈ, ਖਾਲਸੇ ਜਨਮ ਦਿਨ ਦੀਆਂ ਪੂਰੇ ਜਗਤ ਨੂੰ, ਸਿੱਖ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਤੇ ਜੋ ਅੱਜ ਨਿਊਯਾਰਕ ਦੀ ਧਰਤੀ ਖਾਲਸਾ ਪੰਥ ਦੇ ਕੇਸਰੀ ਪੱਗਾਂ ਦੇ ਨਾਲ, ਕੇਸਰੀ ਦੁਪੱਟਿਆਂ ਦੇ ਨਾਲ ਸਜੀ ਹੋਈ ਹੈ ਤੇ ਸਾਰੀ ਹੀ ਦੁਨੀਆ ਤੇ ਲਾਈਵ ਪ੍ਰੋਗਰਾਮ ਚੱਲ ਰਹੇ ਹਨ। ਮੈਂ ਟੀਵੀ 84 ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਹਮੇਸ਼ਾ ਹੀ ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਹਨ ਸਿੱਖ ਕੌਮ ਦੇ ਉਹਨਾਂ ਨੂੰ ਵੱਧ ਚੜ੍ਹ ਕੇ ਲਾਈਵ ਕਰਦੇ ਹਨ। 84 ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਕੁਝ ਕਹਿੰਦਾ ਕਿ ਮੰਦਾ ਦਾ ਜਖਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੱਲਾ ਮਾਰ ਰਹੇ ਹਨ ਸਤਿਗੁਰ ਪਾਤਸ਼ਾਹ ਦੀਆਂ ਬੇਅੰਤ ਰਹਿਮਤਾਂ ਹੋ ਰਹੀਆਂ ਹਨ। ਤੋ ਸਾਧ ਸੰਗਤ ਅੱਜ ਇਹ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦਰਸਾ ਰਿਹਾ ਹੈ ਕਿ ਗੁਰੂ ਦਾ ਖਾਲਸਾ ਜਿੱਥੇ ਵੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਕਲਗੀਧਰ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਅੱਜ ਬੇਅੰਤ ਸੰਗਤਾਂ ਅੱਜ ਇੱਥੇ ਦਸ਼ਮੇਸ਼ ਪਿਤਾ ਦੀਆਂ ਬਖਸ਼ਿਸ਼ਾਂ ਰਹਿਮਤਾਂ ਤੁਸੀਂ ਪ੍ਰਾਪਤ ਕਰ ਰਹੇ ਹੋ। It means that we hear you, that we see you, and that we love you. And we will continue to celebrate your greatness and advocate for you, our Sikh community in Richmond Hill, Queens, and in the entire city of New York. We honor you today. We wish you a very happy Vaisakhi. We will always work with you. We will combat hate crimes with you. We will stand with you to combat anything that does not seek love and represents hate. We come against hate today in the city of New York, and we stand with you to stand in love as partners. We stand in solidarity with you, and you will always have an ally and champion in me. Together, we can continue to honor and celebrate our beautiful, beautiful, diverse community. Happy Vaisakhi Day. Bole Soneha. Now I request our President and the General Secretary and the Chairman to give her the honor, because she is hard working for the Queens, for the whole New York City. We especially thankful our Speaker Andrea Adam. Now I like to be involved the Jennifer Rajkumar and the other Senator Calvin. Please come on in the front. And I know our Honorable Mayor also will arrive already, because everyone, let's come over here is much easy. And I requested to my Sangat, do whatever the prayer you can meantime you do. We have to take a 15 to 20 minutes, then we're going to have to be proceed. So Andrea, thank you so much, and we warmly welcome you, because you are participating all the time our Gurdwara, and you stand with the Sikh community. So there is no place for the hate crime. We are all human and we are all equal, and we treat our religious treat all the same. So now I request you to Jennifer Rajkumar, please come over here, and the Senator Kaplan, she's already here too. Please come in front. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜੋ ਬਹੁਤ ਹੀ ਮਹਾਨ ਦਿਨ ਹੈ ਨਿਊਯਾਰਕ ਵਾਸਤੇ ਔਰ ਸਮੂਹ ਸਿੱਖ ਸੰਗਤ ਵਾਸਤੇ, ਜਿਹੜੀ ਕਿ ਪਰੇਡ ਪਿਛਲੇ 2 ਸਾਲਾਂ ਤੋਂ ਰੁਕੀ ਹੋਈ ਸੀ ਕੋਵਿਡ ਦਾ ਕਰਕੇ। ਅੱਜ ਅਸੀਂ ਉਹ ਪਰੇਡ ਫੇਰ ਦੁਬਾਰਾ ਕੱਢ ਰਹੇ ਹਾਂ। ਸੋ ਸਮੂਹ ਸੰਗਤ ਨੂੰ ਇੱਥੇ ਸਾਰਿਆਂ ਨੂੰ ਪਹੁੰਚਣ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ। ਔਰ ਅੱਜ ਦਾ ਜੋ ਹੈ ਪਰੇਡ ਆਪਾਂ ਸਾਰਿਆਂ ਨੇ ਹੀ ਸ਼ਾਨ ਸ਼ੌਕਤ ਦੇ ਨਾਲ ਖਾਲਸੇ ਦੀ ਕੱਢਣੀ ਹੈ। ਸੋ ਕਿਸ ਤਰ੍ਹਾਂ ਵੀ ਹੋਵੇ ਜਾਵੇ, ਆਪਾਂ ਸਾਰਿਆਂ ਨੇ ਡਿਸਪਲਿਨ ਵਿੱਚ ਰਹਿ ਕੇ ਇਹ ਪਰੇਡ ਕੱਢਣੀ ਹੈ।
ਜਿਸ ਤਰ੍ਹਾਂ ਕਿ ਸਿੱਖ ਡੇ ਪਰੇਡ ਦਾ ਜਿਹੜਾ ਆਗਾਜ਼ ਹੋ ਚੁੱਕਿਆ ਹੈ, ਸੋ ਵੱਖਰੇ ਵੱਖਰੇ ਫਲੋਟ ਨੇ, ਜਿਸ ਤਰ੍ਹਾਂ ਕਿ ਜਿਹੜਾ ਫਲੋਟ ਹੈਗਾ ਸਿੱਖ ਆਫੀਸਰਸ ਐਸੋਸੀਏਸ਼ਨ ਦਾ। ਸੋ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਪਹਿਲਾਂ ਤਾਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੇ ਹੁਣ 2 ਸਾਲਾਂ ਬਾਅਦ ਆਪਾਂ ਪਹਿਲੀ ਵਾਰ ਪਰੇਡ ਵਿੱਚ ਮਾਰਚ ਕਰਨ ਲੱਗੇ ਹਾਂ, ਸੋ ਵੈਰੀ ਐਕਸਾਈਟਡ। ਤੇ ਪਰ ਇਹ ਪਹਿਲੀ ਵਾਰ ਅਸੀਂ ਅਫੀਸ਼ੀਅਲੀ NYPD ਫਰਟਰਨਲ ਆਰਗੇਨਾਈਜੇਸ਼ਨ ਬਣ ਕੇ ਹੀ ਮਾਰਚ ਕਰ ਰਹੇ ਹਾਂ। ਲਾਸਟ ਈਅਰ ਅਗਲੀ ਵਾਰ ਪਿਛਲੀ ਵਾਰ ਦੇਖੋ ਅਸੀਂ ਬੈਨਰ ਨਹੀਂ ਆਪਣਾ ਲਿਆ ਸਕਦੇ ਕਿਉਂਕਿ ਅਸੀਂ ਅਫੀਸ਼ੀਅਲ ਨਹੀਂ ਸੀਗੇ। ਸੋ ਨਾਓ ਵੀ ਆਰ ਅਫੀਸ਼ੀਅਲ ਪਾਰਟ ਆਫ ਦ NYPD's ਫਰਟਰਨਲ ਆਰਗੇਨਾਈਜੇਸ਼ਨ, ਸੋ ਵੀ ਆਰ ਵੈਰੀ ਐਕਸਾਈਟਡ। ਥੈਂਕ ਯੂ ਜੀ। ਦਾ ਜਿਹੜਾ ਫਲੋਟ ਹੈ, ਜਿਸ ਦੇ ਵਿੱਚ ਸਿੰਘ ਬੜੇ ਹੀ ਸੋਹਣੀਆਂ ਦਸਤਾਰਾਂ ਸਜਾ ਕੇ ਔਰ ਬੀਬੀਆਂ ਵੀ ਇਸ ਵਿੱਚ ਸ਼ਾਮਲ ਨੇ, ਉਹ ਮਾਰਚ ਕਰ ਰਹੇ ਨੇ। ਜੀ ਸਿੰਘਨੀ ਸਾਹਿਬਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਵਿਸਾਖੀ ਦੀਆਂ। ਬੜੇ ਪ੍ਰਾਊਡ ਹੈਗੇ ਅਸੀਂ ਸਾਰੇ ਇੱਥੇ ਇਕੱਠੇ ਆ ਕੇ ਖਾਲਸਾ ਮੋਟਰਸਾਈਕਲ ਕਲੱਬ ਤੋਂ, ਤੇ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਕੀ ਕਹਿਣਾ ਚਾਹੋਗੇ? ਵਾਂਟ ਟੂ ਸੇ ਸਮਥਿੰਗ? ਹੈਪੀ ਵਿਸਾਖੀ। ਥੈਂਕ ਯੂ ਸੋ ਮਚ। ਸੋ ਕਾਫੀ ਵਧੀਆ ਲੱਗ ਰਿਹਾ, ਬੀਬੀਆਂ ਵੀ ਨੇ, ਬੱਚੇ ਵੀ ਨੇ ਔਰ ਸਾਡੇ ਨਾਲ ਸਿੱਖ ਮੌਜੂਦ ਨੇ। ਜੀ ਭਾਈ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਕੀ ਹਾਲ ਹੈ? ਮੇਰਾ ਨਾਮ ਰਮਨੀਤ ਸਿੰਘ ਹੈਗਾ, ਅਸੀਂ ਸਾਊਥ ਜਰਸੀ ਤੋਂ ਹੈਗੇ ਹਾਂ। ਸਾਨੂੰ ਬਹੁਤ ਸ਼ੌਂਕ ਹੈਗਾ ਚਲਾਉਣੀ ਮੋਟਰਸਾਈਕਲ ਦਾ, ਤੇ ਸਾਨੂੰ ਬਹੁਤ ਮਾਣ ਹੈਗਾ। ਅਸੀਂ ਪੱਗ ਨਾਲ ਇੱਥੇ ਨਿਊਯਾਰਕ ਸਿਟੀ ਵਿੱਚ ਅਸੀਂ ਮੋਟਰਸਾਈਕਲ ਰਾਈਡ ਕਰ ਸਕਦੇ ਹਾਂ ਆਪਣੀ ਪੱਗਾਂ ਤੇ ਪੂਰੀ ਸਰੂਪ ਨਾਲ। ਵਾਹਿਗੁਰੂ ਖਾਲਸਾ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਫਤਿਹ। ਕੀ ਕਹਿਣਾ ਚਾਹੋਗੇ? ਵਿਸਾਖੀ ਦੀ ਸਾਰੇ ਪੰਥ ਨੂੰ ਲੱਖ ਲੱਖ ਵਧਾਈਆਂ। enjoy this beautiful day and parade. Love and peace to all. ਨਾਈਸ ਵੈਦਰ ਹੈਗਾ। Yes. ਵਧੀਆ ਲੱਗ ਰਿਹਾ। ਆਪਾਂ ਕੋਵਿਡ ਤੋਂ ਬਾਅਦ ਵੀ ਮਿਲੇ ਆ ਸਾਰੇ ਇੱਕ ਦੂਸਰੇ ਨੂੰ, ਬਹੁਤ ਟਾਈਮ ਬਾਅਦ ਯੂਨਾਈਟ ਹੋਏ ਆ। ਹੁਣ ਪਰੇਡ ਆਈ ਹੈ, ਲੈਟਸ ਇੰਜੋਏ। ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਸਾਰਿਆਂ ਨੂੰ। ਥੈਂਕ ਯੂ ਜੀ। ਸੋ ਵੀਅਰਸ, ਵੈਦਰ ਵੀ ਬਹੁਤ ਵਧੀਆ ਹੈ ਔਰ ਸਾਰੇ ਬੜੇ ਖੁਸ਼ੀ ਨਾਲ ਇਸ ਪਰੇਡ ਦਾ ਹਿੱਸਾ ਬਣ ਰਹੇ ਨੇ ਔਰ ਸਾਰਿਆਂ ਨੂੰ ਬਹੁਤ ਹੀ ਅੱਛਾ ਲੱਗ ਰਿਹਾ। ਬਹੁਤ ਹੀ ਵਧੀਆ ਮਾਹੌਲ ਹੈ। ਸੋ ਤੁਸੀਂ ਬਹੁਤ ਹੀ ਵਧੀਆ ਨਜ਼ਾਰਾ ਦੇਖ ਰਹੇ ਹੋ ਨਿਊਯਾਰਕ ਮੈਨਹੈਟਨ ਦੀ ਧਰਤੀ ਤੋਂ। ਸੋ ਇਟਸ ਲੁੱਕ ਸੋ ਬਿਊਟੀਫੁਲ। ਸੋ ਜਿਸ ਤਰ੍ਹਾਂ ਕੇਸਰੀ ਦਸਤਾਰਾਂ, ਕੇਸਰੀ ਜਿਹੜੇ ਨੇ ਦੁਪੱਟਿਆਂ ਦੇ ਨਾਲ, ਕੇਸਰੀ ਝੰਡਿਆਂ ਦੇ ਨਾਲ ਜਿਹੜੀ ਇਹ ਰੌਣਕ ਹੈ ਉਹ ਵਧੀ ਹੋਈ ਹੈ। ਸਾਰੇ ਇਸ ਸਿਟੀ ਨੂੰ ਕਾਫੀ ਕਲਰਫੁਲ ਜਿਹੜੀ ਹੈ ਦੇਖਣ ਨੂੰ ਤੁਸੀਂ ਦੇਖ ਰਹੇ ਹੋ ਕਿ ਇਹ ਮਾਹੌਲ ਤੁਸੀਂ ਦੇਖਣ ਨੂੰ ਮਿਲ ਰਿਹਾ ਹੈ। ਕਿ ਨਗਰ ਕੀਰਤਨ ਦਾ ਆਗਾਜ਼ ਹੋ ਚੁੱਕਿਆ ਹੈ। ਸੋ ਕਾਫੀ ਭਾਰੀ ਗਿਣਤੀ ਦੇ ਵਿੱਚ ਆ ਜਿਹੜੀ ਸਿੱਖ ਡੇ ਪਰੇਡ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਸੋ ਆਪਾਂ ਆਪਣੇ TV 84 ਦਾ ਜਿਹੜਾ ਫਲੋਟ ਹੈ ਉਸ ਦੇ ਆਪਾਂ ਨਜ਼ਦੀਕ ਆ ਚੁੱਕੇ ਹਾਂ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਕੋਆਰਡੀਨੇਟਰ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਬੂਟਾ ਸਿੰਘ ਖੜੋਤ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮਝਦਾ ਕਿ ਮਨਹਾਟਨ ਦੀਆਂ ਗਲੀਆਂ ਦੇ ਵਿੱਚ ਜਿੱਥੇ ਖਾਲਸਾਈ ਜਾਹੋ ਜਲਾਲ ਹੈ, ਇਸ ਪਰੇਡ ਦਾ ਪਿਛੋਕੜ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਜਾਣਕਾਰ ਲੋਕਾਂ ਨੂੰ। ਪਰ ਮੈਂ TV 84 ਰਾਹੀਂ ਵੀ ਇਹ ਦੱਸਣਾ ਚਾਹੁੰਦਾ ਕਿ ਜਦੋਂ 1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਉਸ ਤੋਂ ਪਹਿਲਾਂ ਭਾਵੇਂ ਸਿੱਖ ਜਿਹੜੇ ਨੇ ਉਹ ਇੰਡੀਆ ਦੀ ਪਰੇਡ ਦੇ ਨਾਲ ਚੱਲਦੇ ਹੁੰਦੇ ਸਨ ਮਨਹਾਟਨ ਦੇ ਵਿੱਚ, ਪਰ 1984 ਦੇ ਅਟੈਕ ਤੋਂ ਬਾਅਦ 1987 ਦੇ ਵਿੱਚ ਸਿੱਖਾਂ ਨੇ ਇਹਦੀ ਵੱਖਰੀ ਲਾਈਨ ਖਿੱਚੀ, ਜਿਹਨੂੰ ਨਿਰੰਤਰ 34 ਸਾਲ ਹੋ ਗਏ। ਮੈਂ ਸਮਝਦਾ ਕਿ ਨਿਊਯਾਰਕ ਦੀ ਜਿਹੜੀ ਪਰੇਡ ਹੈ ਇਹਦੀ ਇੱਕ ਆਪਣੀ ਵਿਸ਼ੇਸ਼ਤਾ ਆ ਤੇ ਇਹਦਾ ਇੱਕ ਆਪਣਾ ਸੁਨੇਹਾ, ਜਿਹੜੀ ਖਾਲਸਾ ਜਨਮ ਦਿਹਾੜੇ ਦੇ ਨਾਲ ਇੱਕ ਨੇਸ਼ਨ ਨੂੰ ਵੀ ਰਿਪਰੈਜ਼ੈਂਟ ਕਰਦੀ ਆ, ਜਿਸ ਨੇਸ਼ਨ ਦੇ ਲਈ ਹਜ਼ਾਰਾਂ ਕੁਰਬਾਨੀਆਂ, ਲੱਖਾਂ ਕੁਰਬਾਨੀਆਂ ਪੰਜਾਬ ਦੇ ਵਿੱਚ ਹੋਈਆਂ। ਭਾਵੇਂ ਇਸ ਪਰੇਡ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਵੀ ਆਏ ਜਿਨ੍ਹਾਂ ਨੇ ਇਸ ਵਿਚਾਰਧਾਰਾ ਨੂੰ, ਇਸ ਆਈਡੀਓਲੋਜੀ ਨੂੰ ਮਨਫੀ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਸਿੱਖਾਂ ਨੇ ਹੋਣ ਨਹੀਂ ਦਿੱਤੀ। ਤੁਸੀਂ ਅੱਜ ਵੇਖ ਰਹੇ ਹੋ ਕਿ ਇਹ ਜਿਹੜਾ ਨਗਰ ਕੀਰਤਨ ਹੈ, ਇਹ ਜਿੱਥੇ ਨੇਸ਼ਨ ਦੀ ਅਗਵਾਈ ਕਰਦਾ, ਉੱਥੇ ਸਾਡੀ ਕੌਮ ਨੂੰ ਇਹ ਸੁਨੇਹਾ ਵੀ ਦਿੰਦਾ ਕਿ ਅਸੀਂ ਪੰਜਾਬ ਦਾ ਖਿੱਤਾ ਜਿਹੜਾ ਆ ਉਹ ਆਜ਼ਾਦ ਕਰਾਉਣਾ, ਤਾਂ ਕਿ ਸਾਡਾ ਇੱਕ ਵੱਖਰਾ ਨੇਸ਼ਨ ਬਣੇ। ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਵਿੱਚ 1699 ਦੇ ਵਿੱਚ ਵਿਸਾਖੀ ਨੂੰ ਇੱਕ ਖਾਲਸਾ ਕ੍ਰੀਏਟ ਕੀਤਾ, ਜਿਹਨੇ ਜ਼ੁਲਮ ਦਾ ਨਾਸ਼ ਕਰਨਾ ਸੀ ਤੇ ਬਾਦਸ਼ਾਹੀ ਪ੍ਰਾਪਤ ਕਰਨੀ ਸੀ, ਤੇ ਉਹ ਖਾਲਸੇ ਨੇ ਕੀਤੀ ਆ। ਸੋ ਆਪਾਂ ਆਓ ਸਾਰੇ ਉਸ ਸੋਚ ਦੇ ਧਾਰਨੀ ਬਣੀਏ। ਜਿਵੇਂ ਪੰਜਾਬ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਇਸ ਗੱਲ ਨੂੰ ਜਿਉਂਦਾ ਰੱਖਿਆ ਹੋਇਆ, ਤੇ ਆਪਾਂ ਮਿਲ ਕੇ ਜਿਹੜਾ ਆਪਣਾ ਨੇਸ਼ਨ ਤਿਆਰ ਕਰੀਏ, ਤਾਂ ਕਿ ਜਿਹੜੇ 3 ਨਿਊਕਲੀਅਰ ਦੇਸ਼ ਨੇ ਪਾਕਿਸਤਾਨ, ਇੰਡੀਆ ਤੇ ਚਾਈਨਾ ਦੇ ਵਿਚਾਲੇ ਖਾਲਿਸਤਾਨ ਮੁਲਕ ਬਣੇ, ਤਾਂ ਕਿ ਸਾਊਥ ਏਸ਼ੀਆ ਦੇ ਵਿੱਚ ਜਿਹੜਾ ਹਮੇਸ਼ਾ ਵਾਸਤੇ ਪੀਸ ਹੋ ਸਕੇ। ਸੋ ਸਾਡੀ ਇਹੀ ਬੇਨਤੀ ਆ ਸਾਰਿਆਂ ਨੂੰ, ਆਪਾਂ ਸਾਰੇ ਇਸ ਸੋਚ ਦੇ ਧਾਰਨੀ ਬਣੀਏ। ਇੱਥੇ ਮੈਂ TV 84 ਦਾ ਵੀ ਆਪਣੀ ਸਾਰੀ ਮੇਰੀ ਟੀਮ, ਸਰਦਾਰ ਮਨਵੀਰ ਸਿੰਘ ਕੈਨੇਡਾ ਤੋਂ ਆਏ ਨੇ, ਸਰਦਾਰ ਹਰਜਿੰਦਰ ਸਿੰਘ ਪਾਈਨ ਹਿੱਲ ਤੋਂ, ਵਾਈਨਲੈਂਡ ਤੋਂ, ਸਰਦਾਰ ਇੰਦਰਜੀਤ ਸਿੰਘ, ਅਵਤਾਰ ਸਿੰਘ ਬਰਲਿੰਗਟਨ ਤੋਂ, ਹੋਰ ਸਾਰੇ ਸਿੰਘ ਇੱਥੇ ਆਏ ਹੋਏ ਨੇ। ਪਿੱਛੇ ਸਾਰੇ ਖਾਲਿਸਤਾਨੀ ਜਿਹੜੇ ਜਾਹੋ ਜਲਾਲ ਦੇ ਨਾਲ ਸਾਰੇ ਜਿਹੜੇ ਫਲੋਟ ਵੀ ਪਹੁੰਚ ਰਹੇ ਨੇ, ਅਕਾਲੀ ਦਲ ਅੰਮ੍ਰਿਤਸਰ ਦਾ ਵੀ ਆ ਰਿਹਾ। ਤੇ ਆਓ ਆਪਾਂ ਸਾਰੇ ਆਪਣੇ ਨੇਸ਼ਨ ਦੇ ਲਈ ਕੰਮ ਕਰੀਏ, ਤਾਂ ਕਿ ਅਸੀਂ ਦੁਨੀਆ ਦੇ ਵਿੱਚ ਆਜ਼ਾਦ ਹੋ ਸਕੀਏ, ਦੁਨੀਆ ਦੇ ਹਾਣੀ ਬਣ ਸਕੀਏ, ਦੁਨੀਆ ਨੂੰ ਅਸੀਂ ਦੱਸ ਸਕੀਏ ਅਸੀਂ ਕੌਣ ਲੋਕ ਆ। ਮੈਂ ਤੁਹਾਡਾ TV 84 ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਮੈਂ ਜੀ ਵਧਾਈ ਦਿੰਦਾ ਜੀ, ਖਾਲਸਾ ਜਨਮ ਦਿਨ ਤੇ ਬਹੁਤ ਬਹੁਤ ਵਧਾਈ। ਹਾਂਜੀ, ਸਾਡੇ ਨਾਲ ਕੈਨੇਡਾ ਤੋਂ ਮਨਵੀਰ ਸਿੰਘ ਜਿਹੜੇ ਕਿ TV 84 ਦੇ ਬਿਊਰੋ ਚੀਫ ਨੇ, ਉਹ ਵੀ ਆਏ ਹੋਏ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਆਪਾਂ ਤੁਹਾਡਾ ਵੈਲਕਮ ਕਰਦੇ ਹਾਂ ਕਿ ਤੁਸੀਂ ਉਚੇਚੇ ਤੌਰ ਤੇ ਤੁਸੀਂ ਇਸ ਪਰੇਡ ਵਿੱਚ ਆਏ ਹੋ। ਸੋ ਵਿਊਅਰ ਤੁਹਾਨੂੰ ਤੇ ਸਾਨੂੰ ਦੇਖ ਰਹੇ ਨੇ, ਔਰ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਬਹੁਤ ਵਡਭਾਗ ਨੇ ਜੀ ਕਿ ਇਸ ਸ਼ੁਭ ਦਿਹਾੜੇ ਦੇ ਉੱਤੇ ਸਾਨੂੰ ਮੌਕਾ ਮਿਲਿਆ ਨਿਊਯਾਰਕ ਦੀ ਸੰਗਤ ਦੇ ਦਰਸ਼ਨ ਕਰਨ ਦਾ। ਔਰ ਐਜ਼ ਯੂਜ਼ੁਅਲ 2 ਸਾਲ ਕੋਵਿਡ ਦੇ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਖਾਲਸਾਈ ਜਾਹੋ ਜਲਾਲ ਆ ਜਿਹੜਾ ਨਿਊਯਾਰਕ ਦੀਆਂ ਸੜਕਾਂ ਦੇ ਉੱਤੇ ਨਜ਼ਰ ਆ ਰਿਹਾ। ਔਰ ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਸਮੂਹ ਸੰਗਤ ਨੂੰ, ਸਮੂਹ ਦਰਸ਼ਕਾਂ ਨੂੰ ਜਿਹੜੇ ਸਾਨੂੰ ਵੇਖ ਰਹੇ ਨੇ। ਔਰ ਹਾਜ਼ਰੀ ਉਹਨਾਂ ਦੀ ਵੀ TV ਵੱਲੋਂ ਜਿਹੜੀ ਆ ਉਹ ਲੱਗ ਰਹੀ ਆ ਘਰ ਬੈਠਿਆਂ ਦੀ। ਸੋ ਉਹ ਵੀ ਆਪਣੇ ਆਪ ਨੂੰ ਇਸ ਖਾਲਸਾਈ ਰੰਗਤ ਦੇ ਵਿੱਚ ਰੰਗਿਆ ਹੋਇਆ ਮਹਿਸੂਸ ਕਰ ਰਹੇ ਨੇ, ਔਰ ਜ਼ਰੂਰ ਕਰਨ। ਸੋ ਇਹੀ ਹੈ ਜੀ ਕਿ ਬਹੁਤ ਬਹੁਤ ਮੁਬਾਰਕਬਾਦ ਆ ਉਹਨਾਂ ਨੂੰ ਖਾਲਸੇ ਦੇ ਜਨਮ ਦਿਹਾੜੇ ਦੀ। ਔਰ ਖਾਲਿਸਤਾਨ ਦੀ ਜਿਹੜੀ ਬੁਲੰਦ ਆਵਾਜ਼ ਆ ਇੱਕ ਵਾਰ ਫੇਰ ਮੈਨਹਟਨ ਦੀਆਂ ਗਲੀਆਂ ਦੇ ਵਿੱਚ ਸੁਣਾਈ ਦੇ ਰਹੀ ਹੈ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੱਠਾ ਸਾਹਿਬ ਜੀ ਸਾਡੇ ਕੋਲ ਵੀ ਆਏ ਨੇ, ਜਿਹੜੇ ਵਾਸ਼ਿੰਗਟਨ DC ਤੋਂ ਗੱਲਬਾਤ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵਾਸ਼ਿੰਗਟਨ DC ਤੋਂ 34ਵੀਂ ਖਾਲਸਾ ਸਾਜਨਾ ਦਿਵਸ ਪਰੇਡ ਜੋ ਨਿਊਯਾਰਕ ਦੇ ਮੈਨਹਟਨ ਸ਼ਹਿਰ ਵਿੱਚ ਅੱਜ ਕੱਢੀ ਜਾ ਰਹੀ ਹੈ, ਉਸ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਹਾਂ। ਲੱਖਾਂ ਦੀ ਗਿਣਤੀ ਵਿੱਚ ਖਾਲਸਾ ਹੀ ਜਾਲੋ ਜਲਾਲ ਵੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਹੀ ਧੁੰਮ ਹਮਾ ਕੇ ਸੰਗਤਾਂ ਪਹੁੰਚੀਆਂ ਹਨ ਅਤੇ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਲੈਣ ਵਾਸਤੇ ਦ੍ਰਿੜਤਾ ਅਤੇ ਪ੍ਰਣਤਾ ਨਿਭਾ ਰਹੀਆਂ ਹਨ। ਹਜ਼ਾਰਾਂ ਦੀ ਗਿਣਤੀ ਵਿੱਚ ਸਿੰਘ ਜੋ ਹੈ ਖਾਲਿਸਤਾਨ ਦੇ ਨਾਅਰੇ ਔਰ ਖਾਲਿਸਤਾਨ ਦੇ ਝੰਡੇ ਲੈ ਕੇ ਵਿੱਚ ਪਰੇਡ ਦੇ ਵਿੱਚ ਸ਼ਾਮਲ ਹੋ ਰਹੇ ਹਨ ਅਤੇ ਹਿੰਦੁਸਤਾਨ ਦੀ ਗੌਰਮੈਂਟ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਲੈ ਕੇ ਰਹਿਣਾ ਹੈ ਔਰ ਇਸ ਵਿੱਚ ਸਾਡੀ ਪ੍ਰਣਤਾ ਹੈ। ਇਹ ਆਪ ਸਾਰੇ ਇਸ ਪਰੇਡ ਵਿੱਚ ਜੋ ਪਿੱਛੇ ਆ ਰਹੇ ਹਨ ਉਸ ਵਿੱਚ ਦੇਖ ਸਕਦੇ ਹੋ। ਇੱਕ ਵਾਰ ਫਿਰ ਖਾਲਸਾ ਸਾਜਨਾ ਦਿਵਸ ਅਤੇ 34ਵੀਂ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਜੋ ਪਰੇਡ ਹੈ ਨਿਊਯਾਰਕ ਦੇ ਵਿੱਚ, ਉਸ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਓਕੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਸੀਂ ਸਾਡੇ ਟੀਵੀ 84 ਦੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਡਾ ਨਾਮ ਕੀ ਹੈ, ਕਿੱਥੋਂ ਆਏ ਹੋ ਔਰ ਕੀ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਪ੍ਰੀਤ ਸਿੰਘ ਆ। ਮੈਂ ਇੱਥੇ ਇੱਕ ਕਮਿਊਨਿਟੀ ਦੇ ਵਿੱਚ ਕੰਮ ਕਰਦਾ ਆ। ਕਾਫੀ ਪੋਲਿਟਿਕਸ ਦੇ ਵਿੱਚ ਵੋਲੰਟੀਅਰਿੰਗ ਤੇ ਪੇਸ਼ੀ ਆ ਸਾਡੀ। ਜੋ ਸਾਡੇ ਇੱਥੇ ਰਿਚਮੰਡ ਹਿਲ ਸਟੇਟਸ ਐਂਡ ਡਿਸਟ੍ਰਿਕਟ ਨਵਾਂ ਡਿਸਟ੍ਰਿਕਟ ਬਣਿਆ ਹੈ। ਪਿਛਲੇ ਸਾਲ ਰੀਡਿਸਟ੍ਰਿਕਟਿੰਗ ਹੋਈ ਸੀਗੀ ਤੇ ਜੋ ਸਾਡਾ ਰਿਚਮੰਡ ਹਿਲ ਦਾ ਇਲਾਕਾ ਆ ਉਹ ਵੱਖਰੇ ਨੇਬਰਹੁੱਡ ਗ੍ਰੀਨ ਪੁਆਇੰਟ ਰਿਚਮੰਡ ਹਿਲ ਦੇ ਨਾਲ ਜੁੜ ਕੇ ਇੱਕ ਨਵੀਂ ਸਟੇਟਸ ਐਂਡ ਡਿਸਟ੍ਰਿਕਟ ਬਣੀ ਆ ਤੇ ਉਹਦੇ ਲਈ ਸਾਡੇ ਕਮਿਊਨਿਟੀ ਦੇ ਨਾਲ ਕ੍ਰਿਸਟਨ ਗੰਜ਼ਾਲਸ ਖੜੀ ਹੈ ਤੇ ਉਹਨੂੰ ਬਸ ਇੰਟਰੋਡਿਊਸ ਕਰਨ ਆਏ ਆ। ਹਾਂਜੀ। You want to say something about what are you doing for our community? Absolutely. Hi, it's so good to meet you. I'm running, as Jaga said, for New York State Senate District 17, and the district covers the home of the Punjabi Sikh community in Richmond Hill, Ozone Park, and Woodhaven. And I'm so excited to be here in this beautiful celebration, especially at a time when it's been a rough few weeks for this community. And I'm running because we want to see the same level of investment that we see in other parts of the district, like Long Island City and Greenpoint, also in Richmond Hill, Woodhaven, Ozone Park, a community that's been long underserved and overlooked, because everyone deserves to feel safe, and that starts with real investment. ਸੁਖਵਿੰਦਰ ਸਿੰਘ ਹੰਸਰਾ ਉਹਨਾਂ ਦੇ ਜਿਹੜੇ ਵੱਡੇ ਬੇਟੇ ਨੇ ਉਹ ਜਿਹੜੇ ਟੋਰਾਂਟੋ ਤੋਂ ਆਏ ਨੇ ਕੈਨੇਡਾ ਤੋਂ, ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਟੀਵੀ 84 ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੰਸਰਾ ਨੂੰ ਬੜਾ ਮਿਸ ਕਰ ਰਹੇ ਹਾਂ ਕਿਉਂਕਿ ਮੈਂ ਆਈ ਥਿੰਕ ਮੈਂ ਇਹਨਾਂ ਨੂੰ ਦੇਖਿਆ ਸੀ ਪਰੇਡ ਦੇ ਵਿੱਚ ਇੱਕ ਦਫਾ ਉਹ ਆਏ ਸੀ, ਸੋ ਬੜੇ ਵਧੀਆ ਸ਼ਖਸੀਅਤ ਸੀ। ਸੋ ਉਹਨਾਂ ਨੇ ਖਾਲਿਸਤਾਨ ਵਾਸਤੇ ਬਹੁਤ ਹੀ ਆਪਣੇ ਯੋਗਦਾਨ ਬੜਾ ਵੱਡਾ ਪਾਇਆ। ਸੋ ਤੁਸੀਂ ਵੀ ਆਏ ਹੋ, ਤੁਹਾਡਾ ਵੈਲਕਮ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਮੈਂ ਟਰਾਈ ਸਟੇਟ ਦੀ ਸਾਰੀ ਸੰਗਤ ਦਾ ਬਹੁਤ ਮੈਂ ਧੰਨਵਾਦ ਕਰਨਾ ਚਾਹੁੰਦਾ, ਬਿਕਾਜ਼ ਜਦੋਂ ਮੈਂ ਜਿਉਂ ਅਸੀਂ ਤੁਰ ਕੇ ਨੇੜੇ ਆ ਰਹੇ ਸੀ ਨਗਰ ਕੀਰਤਨ ਦੇ ਤਿਉਂ ਸਾਨੂੰ ਜਿਹੜੇ ਖਾਲਿਸਤਾਨ ਦੇ ਫਲੈਗ, ਪੰਥਕ ਨਾਅਰੇ ਅਤੇ ਖਾਸ ਕਰਕੇ ਜਿਹੜਾ ਜਜ਼ਬਾ ਸੀ, ਜਨੂਨ ਸੀ ਲੋਕਾਂ ਦੇ ਵਿੱਚ, ਉਹ ਕਹਿ ਲਓ ਇੱਕ ਵੀ ਜਿਹੜੀ ਵਾਈਬ੍ਰੇਸ਼ਨ ਆ, ਜਿਉਂ ਅਸੀਂ ਕਦਮ ਪੱਟ ਰਹੇ ਸੀਗੇ ਉਹ ਵਾਈਬ੍ਰੇਸ਼ਨ ਵੱਧ ਰਹੀ ਸੀਗੀ। ਤੇ ਮੈਂ ਹੁਣ ਡਾਕਟਰ ਅਮਰਜੀਤ ਸਿੰਘ ਹੁਣਾਂ ਨਾਲ ਵੀ ਗੱਲ ਕਰਦਾ ਸੀਗਾ ਵੀ ਜਿਹੜੀ ਟਰਾਈ ਸਟੇਟ ਦੀ ਕਮਿਊਨਿਟੀ ਇਸ ਦੇ ਵਿੱਚ ਕੌਮੀ ਜਜ਼ਬਾ, ਪੰਥ ਲਈ ਦਰਦ ਜਿਹੜਾ ਵਾ, ਖਾਸ ਕਰਕੇ ਖਾਲਸਾ ਰਾਜ ਦੇ ਪ੍ਰਤੀ ਜਾਂ ਫਿਰ ਜੈਨੋਸਾਈਡ ਦੇ ਲਈ, ਜਸਟਿਸ ਲਈ, ਜਾਂ ਫਿਰ ਰੈਫਰੈਂਡਮ 2020 ਦੀ ਜਿਹੜੀ ਗੱਲਬਾਤ ਆ, ਤਕਰੀਬਨ ਮੈਂ ਹਰੇਕ ਦੂਜੇ ਬੰਦੇ ਦੇ ਹੱਥ ਦੇ ਵਿੱਚ ਜਾਂ ਫਿਰ ਖਾਲਸੇ ਰਾਜ ਦਾ ਝੰਡਾ, ਜਾਂ ਫਿਰ ਦੀਪ ਸਿੱਧੂ ਦੀ ਤਸਵੀਰ, ਜਾਂ ਫਿਰ ਸੰਜਣਾ ਸਿੰਘ ਖਾਲਸਾ ਪਿੰਡਰਾਂ ਵਾਲੇ ਸਾਡੇ 20ਵੀਂ ਸਦੀ ਦੇ ਮਹਾਨ ਸਿੱਖ, ਸਾਡੇ ਮਹਾਨ ਸ਼ਹੀਦ, ਉਹਨਾਂ ਦੀ ਤਸਵੀਰ, ਜਾਂ ਫਿਰ ਕੋਈ ਨਾ ਕੋਈ ਜਿਹੜੀ ਚੀਜ਼ ਆ ਜਿਹੜੀ ਹਾਂਜੀ ਜਿਹੜੀ ਬੰਦੀ ਸਿੰਘ ਨੇ। ਸੋ ਵਿਸਾਖੀ ਤਾਂ ਆਪਾਂ ਮਨਾ ਹੀ ਰਹੇ ਹਾਂ। ਹਾਂਜੀ, ਡੈਫੀਨਿਟਲੀ ਤਾਂ ਨਿਊਯਾਰਕ ਦੇ ਵਿੱਚ ਜਿਹੜਾ ਪੰਜਾਬੀ ਅਵੇਅਰਨੈਸ ਮੰਥ ਹੈਗਾ ਵਾ, ਕੈਨੇਡਾ ਦੇ ਵਿੱਚ ਸਿੱਖ ਹੈਰੀਟੇਜ ਮੰਥ ਮਨਾਇਆ ਜਾ ਰਿਹਾ ਵਾ, ਪਰ ਜਿਹੜਾ ਕੌਮੀ ਜਜ਼ਬਾ, ਪੰਥਕ ਜਜ਼ਬਾ ਸਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਵਾ। ਬੜਾ ਆਨੰਦ ਆਇਆ, ਬੜਾ ਸਾਨੂੰ ਨਿੱਘ ਮਿਲਿਆ ਉਹ ਚੀਜ਼ ਦਾ। ਸੋ ਨਾਈਸ, ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਦਰਸ਼ਕਾਂ ਨਾਲ ਤੁਸੀਂ ਵਿਚਾਰ ਵੀ ਸਾਂਝੇ ਕੀਤੇ ਨੇ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਮੈਂ ਚਾਹਾਂਗੀ ਤੁਸੀਂ ਵੀ ਕੁਝ ਨਾ ਕੁਝ ਸਾਡੇ ਦਰਸ਼ਕਾਂ ਨਾਲ ਰੂਬਰੂ ਹੋ। ਉੱਦਾਂ ਮਾਈਕ ਦੇ ਸਾਹਮਣੇ ਤਾਂ ਸਾਡੇ ਵੱਡੇ ਬ੍ਰਦਰ ਹੀ ਕਰਦੇ ਹੁੰਦੇ, ਪਰ ਵੀ ਆਰ ਥੈਂਕਫੁਲ ਫॉर ਬੀਇੰਗ ਹੇਅਰ। ਥੈਂਕ ਯੂ ਫॉर ਹੈਵਿੰਗ ਅਸ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਟਰਾਈ ਸਟੇਟ ਦੀ ਕਮਿਊਨਿਟੀ ਨੂੰ। ਸੁਖਵਿੰਦਰ ਸਿੰਘ ਹੰਸਰਾ ਮੇਰਾ ਫਾਦਰ, ਉਹ ਟੀਵੀ 84 ਦਾ ਬਿਗ ਸਪੋਰਟਰ ਸੀਗਾ। ਅਸੀਂ ਟੀਵੀ 84 ਹਾਂਜੀ ਡੈਫੀਨਿਟਲੀ ਟੀਵੀ 84 ਦੇ ਅਸੀਂ ਜਿਹੜੇ ਫੰਡ ਰੇਜ਼ਰ ਵੀ ਕੀਤੇ ਆ ਟੋਰਾਂਟੋ ਦੇ ਵਿੱਚ, ਅਸੀਂ ਉਹ ਗਾਹਾਂ ਵੀ ਕਰਦੇ ਰਵਾਂਗੇ। ਤੇ ਜਿੱਥੇ ਵੀ ਸਾਨੂੰ ਮੌਕਾ ਮਿਲੂ ਇਸ ਵਰਗੇ ਇਹੋ ਜਿਹੇ ਜਿਹੜੇ ਵੱਡੇ ਏਡੇ ਵੱਡੇ ਪੰਥਕ ਇਕੱਠ ਆ ਉੱਥੇ ਅਸੀਂ ਪਹੁੰਚਾਂਗੇ। ਤੇ ਹਮੇਸ਼ਾ ਜਿਹੜੀ ਗੱਲਬਾਤ ਆ, ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੂੰਗਾ, ਆਪਦੇ ਬੱਚਿਆਂ ਨੂੰ ਜੋੜੋ ਪੰਥਕ ਕਾਜ਼ਾਂ ਦੇ ਨਾਲ। ਉਹ ਚੀਜ਼ਾਂ ਤੋਂ ਡਰਾਓ ਨਾ। ਬਾਹਰਲੀਆਂ ਜਿਹੜੀਆਂ ਫੋਰਸਿਸ ਨੇ, ਬਾਹਰਲੀਆਂ ਜਿਹੜੀਆਂ ਤਾਕਤਾਂ ਨੇ, ਇੰਟਰਨੈਸ਼ਨਲ ਫੋਰਨ ਜਿਹੜੀ ਇਨਫਲੂਐਂਸ ਆ, ਇਟ ਐਗਜ਼ਿਸਟ ਐਵਰੀਵੇਅਰ। ਵੀ ਹੈਵ ਟੂ ਬੀ ਅਵੇਅਰ ਆਫ ਦੈਟ। ਤੇ ਉਹਨਾਂ ਨੂੰ ਜੇ ਆਪਾਂ ਇੱਕ ਤਰੇੜ ਬਣਾ ਕੇ ਦਿਖਾਵਾਂਗੇ, ਦੇ ਵਿਲ ਕਮ ਇਨ ਦ ਮਿਡਲ ਐਂਡ ਦੇ ਵਿਲ ਪੁਸ਼ ਐਵਰੀਬਾਡੀ ਅਪਾਰਟ। ਸੋ ਇਹ ਚੀਜ਼ ਲਈ ਆਪਾਂ ਨੂੰ ਹਮੇਸ਼ਾ ਚਕੰਨੇ ਹੋਣ ਦੀ ਲੋੜ ਆ। ਬਾਹਰਲੀਆਂ ਜਿਹੜੀਆਂ ਤਾਕਤਾਂ ਨੇ, ਦੇ ਵਿਲ ਆਲਵੇਜ਼ ਵਰਕ ਵੀ ਇਹ ਜਿਹੜੇ ਉਹ ਇਕੱਠਾਂ ਦੇ ਵਿੱਚ ਪੰਥਕ ਗੱਲ ਜਿਹੜੀ ਉਹ ਨਾ ਹੋਵੇ। ਆਪਣੀ ਜ਼ਿੰਮੇਵਾਰੀ ਆ ਸ਼ਹੀਦਾਂ ਨੂੰ। ਵੀ owe this to our shaheeds, we owe this to our panth, that we continue to have these conversations every day in our house and continue to have them in these type of events. ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਚੱਕਦੀ ਸੀ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸ਼ਹੀਦਾਂ ਦੀ ਪ੍ਰਣਾਮ ਸ਼ਹੀਦਾਂ ਨੂੰ। ਜਾਂ ਅੱਜ ਦੀ ਘੜੀ ਸਾਡਾ ਦੀਪ ਸਿੱਧੂ, ਜਾਂ ਇਸ ਧਰਤੀ ਦਾ ਜਾਇਆ ਸਾਡਾ ਰਾਣਾ ਸਿੰਘ, ਰਾਣਾ ਮੇਰਾ ਪੁੱਤ, ਜਿਨ੍ਹਾਂ ਨੇ ਆਖਰੀ ਦਮ, ਆਖਰੀ ਸਾਹ, ਉਹ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਦੀ ਸਾਥ ਤੇ ਪਹਿਰਾ ਦਿੱਤਾ, ਉਹਦੀ ਸੋਚ ਤੇ ਪਹਿਰਾ ਦਿੱਤਾ। ਔਰ ਅੱਜ ਹੁਣ ਆਪਾਂ ਜਕਾਰੇ ਛੱਡਾਂਗੇ। ਸਾਰੇ ਸਿੰਘ, ਬੱਚੇ, ਬੱਚੀਆਂ, ਭੈਣਾਂ,
ਕੱਲੇ ਕੱਲੇ ਹੱਥ ਖੜੇ ਕਰਕੇ ਇਹ ਜਕਾਰਿਆਂ ਦਾ ਜਵਾਬ ਦੇਣਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਅੱਜ ਵਿਸ਼ੇਸ਼ ਦਿਨ ਹੈ ਵੀ ਇਹ ਖੁੱਲੇ ਬ੍ਰਹਮੰਡ ਖੰਡ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਦੇ ਹਾਂ। ਗੁਰੂ ਸਾਹਿਬ ਦੀ ਬੇਅਦਬੀ ਨਾ ਝੱਲਦੇ ਹੋਏ ਇਹਨਾਂ ਸਿੰਘਾਂ ਨੇ ਜਦ ਅਕਾਲ ਤਖਤ ਆਇਆ ਤੇ ਸ਼੍ਰੀ ਕੌਰ ਸਾਹਿਬ ਦੇ ਵਿੱਚ ਗੋਲੀਆਂ ਮਾਰੀਆਂ, ਉਹ ਸ਼ਹੀਦੀ ਦੇ ਤੇ ਹੁਣ ਆਪਾਂ ਦੇਖ ਦੇਖ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਅਕਾਲ ਤਖਤ ਤੋਂ ਆਈ ਆਵਾਜ਼, ਅਕਾਲ ਤਖਤ ਤੋਂ ਆਈ ਆਵਾਜ਼। ਪਿੰਡਰਾ ਵਾਲੇ ਸੰਤ ਸਿਪਾਹੀ, ਉਹ ਪਿੰਡਰਾ ਵਾਲੇ ਸੰਤ ਸਿਪਾਹੀ, ਉਹ ਸਿੰਘੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਦੀਪ ਸਿੱਧੂ ਤੇਰੀ ਸੋਚ ਤੇ, ਉਹ ਰਾਣਿਆ ਤੇਰੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੋਲੇ ਸੋਨਿਆਲੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਜਿਵੇਂ ਕਿ ਟੀਵੀ 84 ਨੂੰ ਆ, ਇਹ ਸਾਡੇ ਬਲਜਿੰਦਰ ਸਿੰਘ ਦੀਪਕ ਭਰਾ ਚ ਇਹ ਦੋਨੇ ਭਰਾ ਨੂੰ ਇਹਨਾਂ ਦੀ ਅਸੀਂ ਸਾਰੀ ਸੰਗਤ ਨਿਊਯਾਰਕ ਦੀ ਇਹਨਾਂ ਲਈ ਗੁਰੂ ਗ੍ਰੰਥ ਸਾਹਿਬ ਬਾਰੇ ਅਰਦਾਸ ਕਰਦੇ ਹਾਂ। ਦੋਨਾਂ ਭਰਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਬਾਹਰ ਚੜ੍ਹਦੀਆਂ ਕਰਨ। ਸਾਰਿਆਂ ਦਾ ਧੰਨਵਾਦ ਹੈ ਜਿਹੜਾ ਟੀਵੀ 84 ਸਾਡੇ ਡਾਕਟਰ ਅਮਰਜੀਤ ਸਿੰਘ ਜੀ ਹੋਰ ਸਿੰਘਾਂ ਵੱਲੋਂ ਚਲਾਇਆ ਜਾਂਦਾ ਹੈ। ਗਲੋਬਲ ਪੰਜਾਬ ਨੂੰ ਜਿਹੜਾ ਸਪਾਂਸਰ ਕੀਤਾ ਸਾਡਾ ਬੂਟਾ ਸਿੰਘ ਚੀਮਾ ਤੇ ਲਾਲੀ ਭਾਜੀ ਉਹਨਾਂ ਨੇ, ਸੋ ਉਹਨਾਂ ਦਾ ਅਸੀਂ ਧੰਨਵਾਦ। ਉਹ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਅਸੀਂ ਸਾਡੇ ਵੀ ਭਾਈ ਚੱਡਾ ਦਾ ਉਹ ਜਿਹੜੇ ਕਿ ਡੀਸੀ ਵਾਲਾ ਦਾ ਧੰਨਵਾਦ ਕਰਦੇ ਹਾਂ। ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਨੇ ਸਾਰੇ ਬੜੀ ਚੜ੍ਹਦੀ ਕਲਾ ਦੇ ਨਾਲ ਵਿੱਚ ਆਉਂਦੇ ਨੇ। ਆਓ ਮੈਂ ਬੇਨਤੀ ਕਰਾਂਗਾ ਸੇ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਹਿਬ ਨੇ ਬੜੀ ਸੋਹਣੀ ਦਸਤਾਰ ਜਿਹੜੀ ਹੈ ਸਜਾਈ ਹੋਈ ਹੈ, ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਨੇ। ਪਹਿਲਾਂ ਤੇ ਮੈਂ ਤੁਸੀਂ ਦੱਸੋ ਸਾਡੇ ਦਰਸ਼ਕਾਂ ਨੂੰ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਮ ਕੀ ਹੈ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਫੈਸਰ ਦਰਸ਼ਨ ਸਿੰਘ ਹੁਣ ਬੋਸਟਨ ਦੇ ਵਿੱਚ ਰਹਿ ਰਿਹਾ। ਬੋਸਟਨ ਦੀਆਂ ਸੰਗਤਾਂ ਸਾਡੇ ਨਾਲ ਆਈਆਂ ਨੇ, ਅਸੀਂ ਪਾਰਟਿਸਿਪੇਟ ਕਰ ਰਹੇ ਹਾਂ ਇਹਦੇ ਵਿੱਚ। ਖਾਲਸਾ ਡੇ ਪਰੇਡ ਸਭ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਚੜ੍ਹਦੀ ਕਲਾ ਕਰੇ, ਸਿੱਖ ਕੌਮ ਦੀ, ਸਿੱਖ ਵਿਰਸੇ ਦੀ ਸਾਰੇ ਸੰਭਾਲ ਰੱਖੀਏ ਅਸੀਂ। ਤੇ ਮੈਂ ਬੜਾ ਧੰਨਵਾਦੀ ਹਾਂ ਟੀਵੀ 84 ਦਾ ਆਲਸੋ ਕਿ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਤੇ ਸੁਣਿਆ। ਮੈਂ ਚਾਹੁੰਦਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਹੋਵੇ ਤੇ ਚੜ੍ਹਦੀ ਕਲਾ 'ਚ ਰਹੇ। ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਮੌਜੂਦ ਨੇ ਸਾਡੇ ਨਾਲ, ਬੜੇ ਉੱਚੀ ਉੱਚੀ ਖਾਲਸਾ ਦੇ ਨਾਰੇ ਲਗਾ ਰਹੇ ਨੇ, ਬੋਲੇ ਸੋਨਿਆਂ ਨੂੰ ਵੀ ਕਹਿ ਰਹੇ ਨੇ ਔਰ ਗਾਈਡ ਵੀ ਕਰ ਰਹੇ ਨੇ ਜਿਹੜੀ ਸਿੱਖ ਸੰਗਤਾਂ ਨੂੰ। ਕੀ ਕਹਿਣਾ ਚਾਹੋਗੇ? ਮੈਂ ਹੀ ਕਹਾਂਗਾ ਹੈਪੀ ਬਰਥਡੇ ਟੂ ਐਵਰੀਬਾਡੀ। ਹਾਂਜੀ, ਆਫਟਰ 2 ਇਅਰਸ ਆਫਟਰ ਪੈਂਡੈਮਿਕ ਸੋ ਸਾਰੇ ਅਸੀਂ ਇਕੱਠੇ ਹੋਏ ਆ, ਸਾਡਾ ਪੁਨਰ ਜਨਮ ਹੋਇਆ। ਵਾਹਿਗੁਰੂ ਨੇ ਸਾਨੂੰ ਹਿੰਮਤ ਦਿੱਤੀ ਹੈ ਕਿ 2 ਸਾਲ ਦੇ ਬਾਅਦ ਅਸੀਂ ਹੋਸ਼ੋ ਹਵਾ ਦੇ ਨਾਲ ਪੂਰੇ ਜੋਸ਼ ਨਾਲ ਜਾਈਏ, ਆਪਣੀ ਅਵੇਅਰਨੈਸ ਨੂੰ ਹੋਰ ਵਧਾਈਏ। ਪਿਛਲੇ ਦਿਨਾਂ ਜਿਹੜਾ ਸਾਡਾ ਹਾਦਸਾ ਹੋਇਆ
ਰਿਚਮੰਡ ਹਿੱਲ ਦੇ ਅੰਦਰ ਸਾਨੂੰ ਅਵੇਅਰਨੈਸ ਦੀ ਹੋਰ ਜ਼ਰੂਰਤ ਹੈ। ਥੈਂਕਸ ਟੂ ਦਾ ਗਵਰਨਰ, ਸ਼ੀ ਕੇਮ ਓਵਰ। I thanks to everyone here and special to the press. You're participating with us and covering us for this. I will say you are the one, you did it. And second thing I would like to say, there's the first time in the history, border protection and custom, they get involved in this parade. Nice. Federal government, first time. Nice. And I thanks to them, I thanks to the board of director of New York who took the initiative and sent the officer, 15 people in 6 Sardar Bache ਜਿਹੜੇ ਉਹਦੇ ਭਰਤੀ ਹੈਗੇ ਨੇ, which people get more information and they can join that group too. It's a big awareness for everyone. I will say keep up the good work, you will win everything. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਇਸ ਵਕਤ ਜਿਹੜਾ ਇਹ ਨਗਰ ਕੀਰਤਨ ਤੁਸੀਂ ਦੇਖ ਰਹੇ ਹੋ, ਇਹ 34ਵਾਂ ਨਗਰ ਕੀਰਤਨ ਹੈ। ਜਦੋਂ ਅਸੀਂ ਦੇਖਦੇ ਹਾਂ, ਇਸ ਨਗਰ ਕੀਰਤਨ ਦੀ ਸ਼ੁਰੂਆਤ 1984 ਤੋਂ ਬਾਅਦ ਹੋਈ ਸੀ। 1984 ਦੇ ਵਿੱਚ ਜਦੋਂ ਭਾਰਤ ਦੀ ਸਰਕਾਰ ਵੱਲੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨਗਰ ਕੀਰਤਨ ਦੀ ਸ਼ੁਰੂਆਤ ਹੁੰਦੀ ਹੈ ਕਿ ਅਸੀਂ ਸਿੱਖ ਜਦੋਂ ਫੈਸਲਾ ਕਰਦੇ ਆ ਕਿ ਅਸੀਂ ਹੁਣ ਭਾਰਤ ਦੇ ਨਾਲ ਨਹੀਂ ਰਹਿਣਾ ਤੇ ਇੰਡੀਆ ਡੇ ਪਰੇਡ ਦਾ ਹਿੱਸਾ ਨਹੀਂ ਬਣਨਾ, ਤੇ ਇਹ ਜਿਹੜੀ ਸਿੱਖ ਡੇ ਪਰੇਡ ਹੈ ਇਹਦੀ ਸ਼ੁਰੂਆਤ ਹੁੰਦੀ ਆ। ਸੋ ਇਸ ਨਗਰ ਕੀਰਤਨ ਦੇ ਨਾਲ ਤੁਸੀਂ ਜੁੜੇ ਹੋਏ ਹੋ TV 84 ਦੇ ਰਾਹੀਂ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਤੁਸੀਂ ਦੇਖ ਰਹੇ ਹੋ। ਸੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਤੁਸੀਂ ਚੇਚੇ ਤੌਰ ਤੇ ਇੱਥੇ ਆਏ ਨਗਰ ਕੀਰਤਨ ਦੇ ਵਿੱਚ? ਖਾਲਸੇ ਦਾ ਜਾਹੋ ਜਲਾਲ ਦੇਖ ਕੇ ਬੜਾ ਆਨੰਦ ਆ ਰਿਹਾ, ਖਾਸ ਕਰਕੇ 2 ਸਾਲ ਬਾਅਦ ਗੁਰੂ ਕੀ ਸਿੱਖ ਸੰਗਤਾਂ ਇਸ ਤਰ੍ਹਾਂ ਖੜੀਆਂ ਨੇ, ਇਕੱਠੀਆਂ ਹੋਈਆਂ ਨੇ। ਸੋ ਬੜੀ ਹੀ ਇਹ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਤੇ ਬੜਾ ਆਨੰਦ ਆ ਰਿਹਾ। ਹਾਂਜੀ, ਥੈਂਕ ਯੂ ਸੋ ਮਚ। ਸੋ ਕਾਫੀ ਸਾਰੇ ਜਿਹੜੇ ਨਗਰ ਕੀਰਤਨ ਅੱਗੇ ਲੰਘ ਚੁੱਕਿਆ ਹੈ ਔਰ ਜਿਹੜੇ ਕਾਫੀ ਸਾਰੇ ਜਿਹੜੇ ਫਲੋਟ ਨੇ ਉਹ ਵੀ ਲੰਘ ਚੁੱਕੇ ਨੇ। ਜਿਹੜਾ ਫਲੋਟ ਹੈਗਾ ਹੈ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਉਮੀਦ। ਸੋ ਖਾਲਸਾ ਸਾਜਣਾ ਦਿਵਸ ਨੂੰ ਸਮਰਪਿਤ ਜਿਹੜਾ ਇਹ ਫਲੋਟ ਹੈ ਔਰ ਵਧਾਈਆਂ ਵੀ ਦਿੱਤੀਆਂ ਗਈਆਂ ਨੇ। ਸੋ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸਾਧ ਸੰਗਤ ਜੀ ਨੂੰ 34ਵੀਂ ਵਰ੍ਹੇਗੰਢ ਤੇ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਅੱਗੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਸਾਧ ਸੰਗਤ ਪਰੇਡ ਵਿੱਚ ਹਿੱਸਾ ਲਵੇ ਅਤੇ ਤੰਦਰੁਸਤੀਆਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਸਿੱਖ ਕੌਮ ਦੀ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੀ ਕਹਿਣਾ ਚਾਹੋਗੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈਆਂ ਤੇ ਤੁਹਾਡੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਸਾਰੀ ਪਰੇਡ ਨੂੰ ਕਵਰ ਕਰ ਰਿਹਾ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਹਾਂਜੀ, ਕਹਿ ਰਹੇ ਨੇ ਕਿ ਇਹਨਾਂ ਨੇ ਆਪਣਾ ਬਾਈਟ ਦੇ ਦਿੱਤੀ ਹੈ, ਬਹੁਤ ਹੀ ਵਧੀਆ ਆਪਣੇ ਵਿਚਾਰ ਦਿੱਤੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਸੱਜ ਕੇ ਆਪਣਾ ਜਿਹੜਾ ਫਲੋਟ ਹੈ ਇਹ ਹੈਗਾ ਨਿਊਯਾਰਕ ਫਲਸ਼ਿੰਗ ਤੋਂ। ਸੋ ਬਹੁਤ ਵਧੀਆ ਵਿਚਾਰ ਦਿੱਤੇ ਇਹਨਾਂ ਨੇ। ਸੋ ਭਾਈ ਸਾਹਿਬ ਨਾਲ ਗੱਲਬਾਤ ਕਰ ਰਹੇ ਹਾਂ। ਸੋ ਭਾਈ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ TV 84 ਦੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਤਾਂ ਭਾਈ ਕੀ ਕਹਿਣਾ ਚਾਹੋਗੇ? ਦਾਸ ਤਰਲੋਕ ਸਿੰਘ ਭੱਟੀ, ਪ੍ਰੈਜ਼ੀਡੈਂਟ ਸਿੱਖ ਸੈਂਟਰ ਆਫ ਨਿਊਯਾਰਕ। ਮੈਂ ਸਾਰੇ ਸਿੱਖ ਜਗਤ ਨੂੰ, ਸਾਰੇ ਸੰਸਾਰ ਨੂੰ 34ਵੀਂ ਸਿੱਖ ਡੇ ਪਰੇਡ ਦੀ ਲੱਖ ਲੱਖ ਵਧਾਈ ਦਿੰਦਾ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਖਾਲਸੇ ਨੂੰ ਇੱਕ ਕੇਸਰੀ ਦੇ ਥੱਲੇ ਇਕੱਠਾ ਕਰੇ ਤਾਂ ਕਿ ਅਸੀਂ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੋਬਲਮਾਂ ਉਹਨਾਂ ਦੇ ਨਾਲ ਆਪਣਾ ਹੱਲ ਕਰ ਸਕੀਏ ਤੇ ਸਾਰੇ ਸਿੱਖ ਜਗਤ ਨੂੰ ਇੱਕ ਜਗ੍ਹਾ ਇਕੱਠੀ ਕਰਕੇ ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਅਸੀਂ ਲੱਭ ਸਕਦੇ ਹਾਂ ਜਿਹੜੀਆਂ ਸਾਡੇ ਨਾਲ ਇਸ ਵੇਲੇ ਕੌਮ ਦੇ ਵਿੱਚ ਆ ਰਹੀਆਂ ਨੇ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ 34ਵੇਂ ਸਿੱਖ ਡੇ ਪਰੇਡ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਾਤਨਾ ਸਾਜਨਾ ਦਿਵਸ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਕਿਉਂਕਿ 2 ਸਾਲ ਕਰੋਨਾ ਦਾ ਕਰਕੇ ਪਰੇਡ ਨਹੀਂ ਹੋਈ ਸੀ। ਇਸ ਵਾਰ ਸੰਗਤਾਂ ਨੇ ਬਹੁਤ ਭਾਰੀ ਇਕੱਠ ਵਿੱਚ ਇੱਥੇ ਹਾਜ਼ਰੀ ਭਰੀ ਆ। ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਸਿੱਖੜੇ ਪਰੇਡ ਵਿੱਚ ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਆਪਣਾ ਜਨਮ ਦਿਨ ਨਿਊਯਾਰਕ ਦੀਆਂ ਗਲੀਆਂ ਦੇ ਵਿੱਚ ਸਿੱਖ ਕਲ ਸੁਸਾਇਟੀ ਦੇ ਅੰਡਰ ਸਮੂਹ ਗੁਰੂ ਘਰਾਂ ਦੀਆਂ ਕਮੇਟੀਆਂ, ਸਮੂਹ ਗੁਰੂ ਘਰਾਂ ਦੀਆਂ ਮੈਨੇਜਮੈਂਟ ਜਥੇਬੰਦੀਆਂ ਦੇ ਨਾਲ ਸਮੂਹ ਸੰਘ ਦੇ ਸੰਯੋਗ ਨਾਲ ਅੱਜ ਨਿਊਯਾਰਕ ਦੀਆਂ ਗਲੀਆਂ ਦੇ ਵਿੱਚ ਖਾਲਸਾ ਦਿਵਸ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਮੀਡੀਆ ਵੀ
ਸਾਰੇ ਪ੍ਰੋਗਰਾਮ ਚੰਗੀ ਤਰ੍ਹਾਂ ਬਹੁਤ ਅੱਛੇ ਤਰੀਕੇ ਨਾਲ ਟੈਲੀਕਾਸਟ ਕਰ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਦੂਰ ਦਰੇਡੇ ਤੋਂ ਜਿਹੜੀਆਂ ਸਿੱਖ ਸੰਗਤਾਂ ਨੇ ਨਗਰ ਕੀਰਤਨ ਦੇ ਵਿੱਚ ਇਸ ਸਿੱਖ ਡੇ ਪਰੇਡ ਵਿੱਚ ਸ਼ਮੂਲੀਅਤ ਕਰੀ। ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਫਲੋਟ ਹੈ ਉਹ ਗੁਰਦੁਆਰਾ ਨਾਨਕ ਦਰਬਾਰ ਆਫ ਲੌਂਗਲੈਂਡ ਤੋਂ ਜਿਹੜਾ ਆਇਆ। ਬੀਬੀਆਂ ਭੈਣਾਂ ਜਿਹੜੀਆਂ ਨੇ ਸ਼ਬਦ ਉਚਾਰਨ ਕਰ ਰਹੀਆਂ ਨੇ ਔਰ ਬਹੁਤ ਹੀ ਵਧੀਆ ਲੱਗ ਰਿਹਾ ਹੈ। ਹਾਂਜੀ, ਇਹਨਾਂ ਨੂੰ ਪੁੱਛਣੇ। ਹਾਂਜੀ, ਕੀ ਕਹਿਣਾ ਚਾਹੋਗੇ ਭੈਣ ਜੀ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਖਾਲਸਾ ਪੰਥ ਦਿਵਸ ਦੀ ਤੇ ਇਸ ਜਲੂਸ ਦੇ ਵਿਸਾਖੀ ਦੀ ਲੱਖ ਲੱਖ ਵਧਾਈ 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 ਜੀ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਇੱਥੇ ਪ੍ਰਦੇਸ਼ਾਂ ਦੇ ਵਿੱਚ ਇੰਨਾ ਸੰਗਤ ਇਕੱਠੀ ਹੋਈ, ਹਜੂਮ ਇੰਨਾ ਇਕੱਠਾ ਹੋਇਆ ਨਗਰ ਕੀਰਤਨ ਦੇ ਰੂਪ ਦੇ ਵਿੱਚ। ਬਹੁਤ ਖੁਸ਼ੀ ਹੁੰਦੀ ਹੈ ਵੇਖ ਕੇ, ਜਦੋਂ ਆਪਣਾ ਖਾਲਸਾ ਪੰਥ ਦੀ ਚੜ੍ਹਦੀ ਕਲਾ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਸੋ ਇਸੇ ਤਰ੍ਹਾਂ ਵਾਹਿਗੁਰੂ ਆਪਣੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੀ ਪੰਜ ਜੀ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈ ਹੋਵੇ। ਸਾਰੀਆਂ ਸੰਗਤਾਂ ਚੜ੍ਹਦੀ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭੈਣ ਜੀ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਜੀ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਭਾਰਤ ਛੱਡਿਆ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਿੱਖਾਂ ਨੇ ਆਪਣੀ ਕਿੰਨੀ ਹੋਂਦ ਮੌਜੂਦ ਕੀਤੀ ਹੈ। ਅੱਜ ਸਾਰੇ ਸਿੱਖ ਇਕੱਠੇ ਹੋ ਕੇ ਸੜਕਾਂ ਦੇ ਉੱਪਰ, ਨਿਊਯਾਰਕ ਦੀਆਂ ਸੜਕਾਂ ਦੇ ਉੱਪਰ ਹੁਮ-ਹੁਮਾ ਕੇ ਕੀਰਤਨ ਕਰ ਰਹੇ ਨੇ। ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਰੀ ਸੰਗਤ ਇਕੱਠਾ ਹੋ ਕੇ ਸੜਕਾਂ ਤੇ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸਿੱਖ ਸੰਗਤ। ਇਸੇ ਤਰ੍ਹਾਂ ਹੀ ਸਾਰੀ ਸੰਗਤ ਰਲ ਮਿਲ ਕੇ ਆਪਾਂ ਨਗਰ ਕੀਰਤਨ ਇਕੱਠਾ ਕਰਨਾ ਹੈ ਤੇ ਅੱਗੋਂ ਵਾਸਤੇ ਵੀ ਸਾਰੇ ਬੱਚਿਆਂ ਨੇ, ਨਵੀਂ ਪੀੜ੍ਹੀ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਨੂੰ ਮੇਨਟੇਨ ਕਰਨਾ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੈਮਿਲੀ ਹੈ, ਗੱਲਬਾਤ ਕਰਦੇ ਆ। ਵੈਸੇ ਸਾਡੀ ਜਿਹੜਾ ਖਾਲਸਾ ਪੰਥ ਹੈ ਉਹ ਸਾਡਾ ਆਪਣਾ ਪਰਿਵਾਰ ਹੈ, ਆਪਣੀ ਫੈਮਿਲੀ ਹੈ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੱਖ ਜਗਤ ਨੂੰ ਵਿਸਾਖੀ ਦੀਆਂ ਅਤੇ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਫਤਿਹ ਜੀ। ਵਾਹਿ ਖਾਲਸਾ, ਵਾਹਿਗੁਰੂ ਫਤਿਹ। ਖਾਲਸੇ ਦੇ ਸਾਜਨਾ ਦਿਵਸ ਦੀਆਂ ਸਮੁੱਚੇ ਸਿੱਖ ਪੰਥ ਨੂੰ ਲੱਖ ਲੱਖ ਵਧਾਈਆਂ। ਰਾਮਗੜੀਆ ਸਿੱਖ ਸੁਸਾਇਟੀ ਅਤੇ ਭਾਈ ਲਾਲੋ ਸਿੱਖ ਸੇਵਾ ਮਿਸ਼ਨ ਦੇ ਸਮੂਹ ਸੇਵਾਦਾਰ, ਸਾਰੇ ਪ੍ਰਬੰਧਕ ਰਲ ਮਿਲ ਕੇ ਅੱਜ ਸਿੱਖ ਡੇ ਪਰੇਡ ਦੇ ਵਿੱਚ ਪਹੁੰਚੇ ਆ ਔਰ ਟਰਾਈ ਸਰੇਡ ਦੀਆਂ ਸਮੁੱਚੀਆਂ ਸੰਗਤਾਂ ਜਿਹੜੀਆਂ ਹੁੰਮ-ਹੁਮਾ ਕੇ ਪਹੁੰਚੀਆਂ। ਅੱਜ ਇਦਾਂ ਲੱਗ ਰਿਹਾ ਜਿੱਦਾਂ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਫਿਰ ਰਹੀ ਹੋਈਏ। ਉਸੇ ਤਰ੍ਹਾਂ ਹੀ ਖਾਲਸੇ ਦੇ ਜਾਓ ਜਲਾਲ ਪੂਰੇ ਦੇਖਣ ਨੂੰ ਮਿਲ ਰਹੇ ਆ ਔਰ ਪੂਰੀ ਕਵਰੇਜ ਮੀਡੀਆ 84 ਵਾਲੇ ਵੀ ਆਪਣੀ ਕਰ ਰਹੇ ਆ ਔਰ ਬਹੁਤ ਵੱਧ ਚੜ ਕੇ ਸਾਰੇ ਆਪਣੀ ਆਇਡੈਂਟੀ ਦਿਖਾ ਰਹੇ ਆ ਸਿੱਖ ਕੌਮ ਦੀ। ਉਹ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਰੇ ਚੱਲਣ ਤੇ ਕੋਈ ਉਹ ਦਿਨ ਦੂਰ ਨਹੀਂ ਜਿੱਦਣ ਖਾਲਸਾ ਦੇ ਬੋਲ ਬਾਲੇ ਪੂਰੇ ਹੋਣਗੇ। ਉਹ ਵੱਧ ਚੜ ਕੇ ਸਾਰੇ ਜਾਣੇ ਆਓ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਦਿਨ ਭਾਗਾਂ ਵਾਲਾ ਜਦੋਂ ਨਿਊਯਾਰਕ ਸਿਟੀ ਜਿਹੜਾ ਅਮਰੀਕਾ ਦਾ ਇੱਕ ਮੇਨ ਸਿਟੀ ਆ, ਜਿੱਥੇ ਬਿਜ਼ਨਸ ਤੇ ਟੂਰਿਸਟ ਦਾ ਮੇਨ ਹੱਬ ਆ, ਅੱਜ ਉਹ ਸ਼ਹਿਰ ਦੇ ਵਿੱਚ ਜਿਹੜੀ ਸਿੱਖ ਸੰਗਤ ਆ ਆਪਣੀ ਵੱਖਰੀ ਹੋਂਦ, ਵੱਖਰੀ ਜਿਹੜੀ ਦਰਸਾ ਰਹੀ ਆ। ਵੱਖਰੀ ਦਿੱਖ ਦੇ ਨਾਲ ਅੱਜ ਇੱਥੋਂ ਦੇ ਲੋਕ ਬੜੇ ਉਤਸ਼ਾਹਿਤ ਹੋ ਕੇ ਪੁੱਛ ਰਹੇ ਆ ਵੀ ਅੱਜ ਕੀ ਦਿਨ ਆ ਜਿਹੜੇ ਸਾਰੇ ਅੱਜ ਕੇਸਰੀ ਰੰਗ ਜਿਹੜਾ ਸ਼ਹਿਰ ਦੇ ਵਿੱਚ ਬਿਖਰਿਆ ਆ। ਸੋ ਮੈਂ ਇਸ ਖੁਸ਼ੀ ਦੇ ਮੌਕੇ ਤੇ ਜੋ ਵੀ TV 84 ਤੇ ਸਮੂਹ ਸੰਗਤਾਂ ਦੇਖ ਰਹੀਆਂ ਆ ਉਹਨਾਂ ਨੂੰ ਲੱਖ ਲੱਖ ਵਧਾਈ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿਸ ਤਰ੍ਹਾਂ ਅੱਜ ਤੁਸੀਂ ਮਨਿਆਟਨ ਵਿਖੇ ਜਿਹੜੀ ਸਿੱਖ ਦੇ ਪਰੇਡ ਨਿਕਲ ਰਹੀ ਉਹਦੇ ਜਿਹੜਾ ਅਕਾਲ ਗੱਤਕਾ ਗੁਰਮਤ ਗਰੁੱਪ ਬਾਬਾ ਮੱਖਣ ਸ਼ਾਹ ਵਾਲਾ ਸਿੱਖ ਸੈਂਟਰ ਤੋਂ ਜਿਹੜਾ ਉਹ ਆਪਣੇ ਗੱਤਕੇ ਤੇ ਜ਼ੋਰ ਦਿਖਾ ਰਿਹਾ। ਤੇ ਮੈਂ ਅੱਜ ਦੇ ਦਿਨ ਤੇ ਸਮੂਹ ਸਿੱਖ ਜਗਤ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਆਪਣੇ ਬੱਚਿਆਂ ਨੂੰ ਸੰਤ ਸਿਪਾਹੀ ਜ਼ਰੂਰ ਬਣਾਓ, ਕਿਉਂਕਿ ਅਸੀਂ ਬਾਣੀ ਤੇ ਬਾਣੇ ਨਾਲ ਜੁੜੀਏ ਤਾਂ ਅਸੀਂ ਆਉਣ ਵਾਲਾ ਜਿਹੜਾ ਸਮਾਂ ਉਹ ਆਪਣਾ ਸੰਭਾਲ ਸਕੀਏ। ਮੈਂ ਇਹੋ ਹੀ ਰਿਕੁਐਸਟ ਕਰਦਾ ਸਾਰੀ ਸੰਗਤਾਂ ਅੱਗੇ ਔਰ ਮੈਂ ਵਧਾਈ ਵੀ ਦੇਣਾ। ਆਪਣੇ ਬੱਚਿਆਂ ਨੂੰ ਜ਼ਰੂਰ ਇਸ ਪਾਸੇ ਲਾਓ, ਸਿੱਖੀ ਨਾਲ ਜੋੜੋ, ਬਾਣੀ ਤੇ ਬਾਣੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵਿਚਾਰ ਨੇ ਵਧੀਆ ਦਿੱਤੇ ਨੇ। ਭਾਈ ਸਾਹਿਬ ਨੇ ਕੀ ਕਹਿੰਦੇ ਆਪਣੇ ਬੱਚਿਆਂ ਨੂੰ ਜ਼ਰੂਰ ਜਿਹੜਾ ਗੱਤਕੇ ਦੀ ਜਿਹੜੀ ਕਲਾ ਹੈ ਜਿਹੜੀ ਹੈ ਜ਼ਰੂਰ ਸਿਖਾਓ, ਆਰਟ ਜ਼ਰੂਰ ਸਿਖਾਓ। ਸੋ ਬਾਣੀ ਤੇ ਬਾਣੀ ਨਾਲ ਜੁੜਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਸੋ ਭੈਣ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੜੇ ਸੋਹਣੇ ਲੱਗ ਰਹੇ ਹੋ ਤੁਸੀਂ। ਸੋ ਆਈ ਥਿੰਕ ਕੋਵਿਡ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਏ ਆ ਹਨਾ, ਮਿਲੇ ਆ ਤਾਂ ਸੋਹਣੇ ਸੋਹਣੇ ਕੱਪੜੇ ਪਾ ਕੇ ਆਪਾਂ ਨਿਕਲੇ ਆ ਹਨਾ, ਪਾ ਕੇ ਔਰ ਬੱਚਿਆਂ ਨੂੰ ਵੀ ਦਿਖਾ ਰਹੇ ਆ। ਬਿਲਕੁਲ ਕੀ ਕਹਿਣਾ ਚਾਹੋਗੇ? ਜਿਹੜੇ ਪੈਂਡੇਮਿਕ ਬੇਬੀ ਬੋਰਨ ਸੀਗੇ ਉਹਨਾਂ ਵਾਸਤੇ ਇਹ ਚੀਜ਼ ਵੇਖਦੇ ਨੇ, ਹੈਰਾਨ ਹੋ ਕੇ ਵੇਖਦੇ ਕਿ ਮਤਲਬ ਇਹ ਕਿਉਂ ਨੇ, ਕਿੱਦਾਂ। ਤੇ ਜਿਹੜੇ ਪਹਿਲਾਂ ਬੋਰਨ ਹੋਏ ਸੀਗੇ ਤੇ ਉਹ ਜਿਹੜੇ ਥੋੜੇ ਗਰੋ ਅਪ ਹੋ ਗਏ ਨੇ ਆ, ਉਹਨਾਂ ਵਾਸਤੇ ਉਹਨਾਂ ਨੂੰ ਕੁਝ ਮਿਲਦਾ ਆਪਣੇ ਕਲਚਰ ਲਈ, ਕੁਝ ਲਰਨ ਕਰਨ ਲਈ ਕਿ ਇਹ ਕੀ ਆ, ਇਹ ਕਿਉਂ ਪਰੇਡ ਨਿਕਲਦੀ, ਆਪਾਂ ਕਿੱਥੇ ਚੱਲੇ ਆ। ਬਹੁਤ ਕੁਝ ਚੇਂਜ ਆ ਗਿਆ ਸੀਗਾ 2 ਸਾਲ ਦੇ ਵਿੱਚ। ਪਰ ਹੁਣ ਬੱਚੇ ਬਹੁਤ ਉਤਸ਼ਾਹ ਨਾਲ ਇਹ ਚੀਜ਼ ਨਾਲ ਪਾਰਟਿਸਿਪੇਟ ਕਰਦੇ ਆ। ਮਦਰਸ ਬੱਚਿਆਂ ਵਾਸਤੇ ਗੱਤਕਾ ਵਾਸਤੇ ਪੁੱਛਦੇ ਆ ਤੇ ਇਸ ਕਰਕੇ ਹੁਣ ਬੱਚਿਆਂ ਵਾਸਤੇ ਥੋੜਾ ਗਰੋ ਅਪ ਮਾਈਂਡ ਮੈਂਟਲੀ ਥੋੜੇ ਬੱਚੇ ਹੋ ਗਏ ਸੀਗੇ ਥੋੜੇ ਜਿਹੇ, ਬਟ ਹੁਣ ਥੋੜੇ ਜਿਹੇ ਉਹਨਾਂ ਨੂੰ ਬੱਚੇ ਨੇ ਗੁਰੂ ਸਾਹਿਬ ਦੇ ਨਾਲ ਰੌਣਕ ਲੱਗੀ ਰਹਿੰਦੀ ਆ। ਹਾਂਜੀ ਹਾਂਜੀ, ਇਹ ਥੋੜਾ ਆਪਣੇ ਕਲਚਰ ਦੇ ਨਾਲ ਥੋੜਾ ਸੰਭਲ ਕੇ ਵੀ ਰਹਿਣਗੇ ਤੇ ਨਾਲੇ ਵਧੀਆ ਰਹਿਣਗੇ ਤੇ ਨਾਲੇ ਮਾਈਂਡ ਦੀ ਵੀ ਵਧੀਆ ਰਹਿਣਗੇ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਕਹਿੰਦੇ ਕਿ ਹਾਂਜੀ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ। ਇਹਨਾਂ ਨੇ ਨਿਸ਼ਾਨ ਸਾਹਿਬ ਜਿਹੜਾ ਹੱਥ 'ਚ ਫੜਿਆ ਹੋਇਆ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਉਦਮ ਸਿੰਘ ਜੀ ਨੇ, ਸੋ ਸਾਡੇ ਵਿਊਅਰਸ ਤੁਹਾਨੂੰ ਦੇਖ ਰਹੇ ਨੇ, ਕੈਮਰਾ ਉੱਪਰ ਹੈ। ਹਾਂਜੀ ਕੀ ਕਹਿਣਾ ਚਾਹੋਗੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਭ ਤੋਂ ਪਹਿਲਾਂ ਸਿੱਖ ਕੌਮ ਨੂੰ ਇਸ ਵਧਾਈ ਦਿੰਦਾ ਆ ਕਿ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਬੈਠੇ ਆ, ਸਿੱਖੀ ਬੈਠੀ ਆ, ਸਿੱਖੀ ਦੇ ਪੈਰੋਕਾਰ ਬੈਠੇ ਆ, ਇਹ ਖਾਲਸਾ ਦਿਵਸ ਦੀ ਸਭ ਨੂੰ ਵਧਾਈ ਹੋਵੇ। ਤੇ ਖਾਲਸਾ ਜੀ ਅੱਜ ਨਿਊਯਾਰਕ ਦੇ ਵਿੱਚ, ਮਨਹੈਟਨ ਦੇ ਵਿੱਚ ਸਿੱਖ ਡੇ ਪਰੇਡ, ਜਿਹਨੂੰ ਫਰੀडम ਮਾਰਚ ਵੀ ਕਿਹਾ ਜਾਂਦਾ ਆ, ਕਿਉਂਕਿ ਸਿੱਖ ਡੇ ਪਰੇਡ ਤੇ ਸਾਡੀ ਵਿਸਾਖੀ ਦਾ ਦਿਨ ਤੇ ਫਰੀडम ਮਾਰਚ ਇਸ ਕਰਕੇ ਕਿ ਅਸੀਂ ਆਪਣੀ ਫਰੀडम ਜਾਰੀ ਰੱਖਣੀ ਹੈ ਜਿੰਨਾ ਚਿਰ ਸਾਨੂੰ ਆਪਣਾ ਖਾਲਿਸਤਾਨ ਨਹੀਂ ਬਣ ਜਾਂਦਾ। ਅੱਜ 84 ਟੀਵੀ ਨੇ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਕਵਰ ਕੀਤਾ ਆ ਸਾਰੀ ਪਰੇਡ ਨੂੰ, ਤੇ ਮੈਂ ਸਭ ਨੂੰ ਇਹਨਾਂ ਨੂੰ ਵਧਾਈ ਦੇ ਪਾਤਰ, ਇਹ ਵੀ ਵੀਰ ਭੈਣਾਂ। ਬਾਕੀ ਜੋ ਵੀ ਸਿੱਖ ਸੰਗਤ ਨੂੰ ਮੈਂ ਇੱਕ ਬੇਨਤੀ ਕਰਾਂਗਾ, ਉਹ ਇਹ ਆ ਭਾਈ, ਜਿੰਨਾ ਚਿਰ ਅਸੀਂ ਖਾਲਿਸਤਾਨ ਨਹੀਂ ਲੈਂਦੇ ਉਹਨਾਂ ਚਿਰ ਸਾਨੂੰ ਆਰਾਮ ਦੇ ਨਾਲ ਅਸੀਂ ਨਹੀਂ ਬਹਿ ਸਕਦੇ, ਸਾਨੂੰ ਸ਼ਾਂਤੀ ਨਹੀਂ ਹੋ ਸਕਦੀ। ਖਾਲਿਸਤਾਨ ਸਾਡੀ ਆਕਸੀਜਨ ਆ, ਜਿਵੇਂ ਕਿ ਸਰੀਰ ਲਈ ਆਕਸੀਜਨ, ਬਲੱਡ ਤੇ ਪਾਣੀ ਦੀ ਬਹੁਤ ਜ਼ਰੂਰਤ ਆ, ਹਵਾ ਦੀ ਜ਼ਰੂਰਤ ਆ, ਇਸੇ ਤਰ੍ਹਾਂ ਸਾਨੂੰ ਸਿੱਖਾਂ ਨੂੰ ਖਾਲਿਸਤਾਨ ਦੀ ਜ਼ਰੂਰਤ ਆ। ਖਾਲਿਸਤਾਨ ਤੋਂ ਬਗੈਰ ਅਸੀਂ ਗੁਲਾਮ ਆ। ਤੁਹਾਨੂੰ ਪਤਾ 74-75 ਸਾਲ ਹੋ ਗਿਆ ਗੁਲਾਮੀ ਆਪਾਂ ਸਹਿ ਰਹੇ ਆ। ਹੁਣੇ ਹੀ ਕੀ ਰੈੱਡ ਫੋਰਟ ਦੇ ਉੱਤੇ ਲਾਲ ਕਿਲਾ ਜਿਹਨੂੰ ਕਿਹਾ ਜਾਂਦਾ, ਜਿਹੜਾ ਸਿੰਘਾਂ ਨੇ ਕਈ ਵਾਰੀ ਜਿੱਤ ਕੇ 18-19 ਵਾਰੀ ਛੱਡਿਆ, ਉਹਦੇ ਤੇ ਤੁਹਾਨੂੰ ਪਤਾ ਕੀ ਰਾਮਲੀਲਾ ਹੋਈ ਆ ਗੁਰੂ ਤੇਗ ਬਹਾਦਰ ਜੀ ਦੇ ਜਨਮ ਦਿਨ ਤੇ। ਇਹ ਸਾਨੂੰ ਕੀ ਕਰਦੇ ਆ, ਸਾਨੂੰ ਦੰਦੀਆਂ ਚੜਾਉਂਦੇ ਆ। ਅਸੀਂ ਇਹਨਾਂ ਨੂੰ ਰਾਜ ਲੈ ਕੇ ਦਿੱਤਾ, ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਾਂ ਨੇ ਇਹਨਾਂ ਨੂੰ ਰਾਜ ਲੈ ਕੇ ਦਿੱਤਾ, ਤੇ ਇਹ ਹੁਣ ਸਾਨੂੰ ਦੰਦੀਆਂ ਚੜਾਉਂਦੇ ਆ। ਅਸੀਂ ਜੇ ਲੈ ਕੇ ਦੇ ਸਕਦੇ ਆ, ਅਸੀਂ ਆਪਣੇ ਲਈ ਵੀ ਪ੍ਰਾਪਤ ਕਰ ਸਕਦੇ ਆ। ਸਿੱਖੋ, ਜਿੱਥੇ ਵੀ ਦੁਨੀਆ ਦੇ ਵਿੱਚ ਬੈਠੇ ਆ, ਜਿੱਥੇ ਵੀ ਡਟੇ ਹੋਏ ਆ, ਤਗੜੇ ਹੋ ਜਾਓ। ਖਾਲਿਸਤਾਨ ਸਾਡੀ ਮੰਜ਼ਿਲ, ਖਾਲਿਸਤਾਨ ਤੋਂ ਬਗੈਰ ਅਸੀਂ ਨਹੀਂ ਵੱਜ ਸਕਦੇ। ਖਾਲਿਸਤਾਨ ਸਾਡੀ ਜਿੰਦ ਜਾਨ। ਬੋਲੇ ਸੋ ਨਿਹਾਲ। ਮਾਸਟਰ ਮਹਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਟਰਾਈ ਸਟੇਟ ਦੀਆਂ ਸਿੱਖ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸਾਡੀ ਹੋਂਦ ਜਿਹੜੀ ਹੈ ਉਸ ਨੂੰ ਨਿਊਯਾਰਕ ਵਿੱਚ ਪ੍ਰਗਟਾ ਰਿਹਾ ਹੈ। ਅੱਜ ਅਸੀਂ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਇਹ 34ਵੀਂ ਪਰੇਡ ਜਿਹੜੀ ਕਰ ਰਹੇ ਹਾਂ, ਔਰ 34ਵੀਂ ਪਰੇਡ ਦੇ 34 ਸਾਲਾਂ ਦੇ ਮਿਹਨਤ ਦੇ ਨਾਲ ਅੱਜ ਕੋਈ ਐਸਾ ਪੋਲੀਟੀਕਲ ਰਾਜਸੀ ਅਮਰੀਕਾ ਦਾ ਲੀਡਰ ਨਹੀਂ ਜਿਹੜਾ ਇਸ ਪਰੇਡ ਦੇ ਵਿੱਚ ਜਿਸ ਨੇ ਸ਼ਮੂਲੀਅਤ ਨਾ ਕੀਤੀ ਹੋਵੇ। ਪਾਰਟਿਕੂਲਰਲੀ ਸਾਡਾ ਸੈਨੇਟ ਮੈਜੋਰਟੀ ਲੀਡਰ ਚੱਕ ਸ਼ੂਮਰ ਜਿਹੜਾ ਉਹ ਵੀ ਪਹਿਲੇ ਫਲੋਟ ਤੋਂ ਲੈ ਕੇ ਅਖੀਰਲੇ ਫਲੋਟ ਤੱਕ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਗਿਆ। ਮੈਂ ਸਮਝਦਾ ਇਹ ਸਾਡੀ ਹੋਂਦ ਹੈ ਜਿਹੜੀ ਇਸ ਸਿੱਖ ਡੇ ਪਰੇਡ ਨੇ ਬਣਾਈ ਹੈ, ਔਰ ਸਾਡਾ ਸਿੱਖਾਂ ਦਾ ਭਵਿੱਖ ਜਿਹੜਾ ਉਹ ਅਮਰੀਕਾ 'ਚ ਬਹੁਤ ਸੁਰੱਖਿਅਤ ਹੈ। ਸਾਡੇ ਬੱਚੇ ਜਿਹੜੇ ਨੇ ਅਮਰੀਕਾ 'ਚ ਬਹੁਤ ਤਰੱਕੀਆਂ ਕਰਨਗੇ। ਅਸਮਾਨ, ਸਕਾਈ ਇਜ਼ ਦਾ ਲਿਮਿਟ, ਔਰ ਅਸੀਂ ਬੜੀ ਚੰਗਾ ਹਿੱਸਾ ਅਮਰੀਕਨ ਸੋਸਾਇਟੀ ਦਾ ਬਣ ਕੇ ਇੱਥੇ ਵਿਚਰਾਂਗੇ। ਮੈਂ ਖਾਲਸੇ ਦੇ ਸਾਜਨਾ ਦਿਵਸ ਤੇ ਇਸ ਸ਼ੁਭ ਮੌਕੇ ਤੇ ਵਿਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਵਧਾਈ ਦੇਣਾ ਅਤੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਕੀ ਕਹਿਣਾ ਚਾਹੋਗੇ, ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਊਯਾਰਕ ਦੇ ਮਨਹੈਟਨ ਸ਼ਹਿਰ ਦੇ ਵਿੱਚ ਜੋ ਸਿੱਖ ਡੇ ਪਰੇਡ ਕੱਢੀ ਜਾ ਰਹੀ ਹੈ ਤੇ ਸਿੱਖੀ ਦਾ ਜਿਹੜਾ ਸਰੂਪ ਹੈ ਉਹ ਆਪਣੀ ਦਿੱਖ ਦਿਖਾ ਰਿਹਾ ਹੈ ਮਨਹੈਟਨ ਦੇ ਵਿੱਚ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਤੇ ਇਸ ਦੀ ਮੈਂ ਅੱਜ ਪੂਰੇ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਬਾਬੇ ਨਾਨਕ ਦਾ ਸੁਪਨਾ ਸੀ, ਉਹ ਜਿਹੜਾ ਉਸ ਦਾ ਸ਼ਬਦ ਉਹਨੇ ਉਚਾਰਿਆ ਸੀ, ਜਾਂ ਤਾਂ ਪ੍ਰੇਮ ਖਲਣ ਕਾ ਚਾਓ ਸਿਰ ਤਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਨ ਨਾ ਕੀਜੈ। ਉਸ ਦੀ ਸੰਪੂਰਨਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੀ ਵਿਸਾਖੀ ਨੂੰ 5 ਸਿੱਖਾਂ ਦੇ ਸੀਸ ਲੈ ਕੇ ਖਾਲਸਾ ਸਾਜਿਆ ਸੀ ਤੇ ਉਸ ਖਾਲਸਾ ਸਾਜਨਾ ਦਿਵਸ ਜਿਹੜਾ ਹੈ ਉਸ ਨੂੰ ਮਨਾਉਣਾ ਸ਼ੁਰੂ ਕੀਤਾ ਗਿਆ ਤੇ ਅੱਜ ਇਹ ਖਾਲਸਾ ਸਾਜਨਾ ਦਿਵਸ ਜਿਹੜਾ ਨਿਊਯਾਰਕ ਦੀਆਂ ਗਲੀਆਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਆਪਣੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ ਸਿੱਖ ਸੈਂਟਰ ਵੱਲੋਂ, ਉੱਥੋਂ ਦੀ ਪੂਰੀ ਮੈਨੇਜਮੈਂਟ ਵੱਲੋਂ, ਉੱਥੇ ਦੀ ਪੂਰੀ ਸਿੱਖ ਸੰਗਤ ਵੱਲੋਂ ਪੂਰੇ ਖਾਲਸਾ ਸਾਜਨਾ ਦਿਵਸ ਦੀ ਪੂਰੇ ਸਿੱਖ ਜਗਤ ਨੂੰ ਵਧਾਈ ਦਿੰਦਾ ਹਾਂ ਤੇ ਨਾਲ ਦੀ ਨਾਲ ਇਹ ਕਾਮਨਾ ਕਰਦਾ ਹਾਂ ਜਿਹੜੇ ਵੀ ਟੀਵੀ ਚੈਨਲ ਹੋਰ ਮਾਧਿਅਮ ਜਿਹੜੇ ਹਨ ਸਿੱਖੀ ਦਾ ਪ੍ਰਚਾਰ ਕਰ ਰਹੇ ਹਨ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਇਸ ਜਿਹੜਾ ਸਿੱਖੀ ਸਰੂਪ ਹੈ ਆਓ ਇਸ ਨੂੰ ਮੰਨੀਏ, ਇਸ ਤੇ ਚੱਲਣ ਦੀ ਪ੍ਰੋੜਤਾ ਜਿਹੜੀ ਹੈ ਉਹ ਕਰੀਏ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਿਊਅਰਸ, ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਜਿਹੜਾ ਫਲੋਟ ਹੈ ਸਾਡੇ ਕੋਲ ਆਪਾਂ ਨਾਲ ਗੱਲਬਾਤ ਕਰ ਰਹੇ ਹਾਂ। ਸੋ ਆਪਾਂ ਦੇਖਦੇ ਨਾ, ਸੋ ਵਿਊਅਰਸ ਸਾਡੇ ਕੋਲ ਉਹਨਾਂ ਦੀ ਕਮੇਟੀ ਵੀ ਮੌਜੂਦ ਹੈ, ਗੱਲਬਾਤ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਅੱਜ ਦੇ ਵਿਸ਼ੇਸ਼ ਦਿਨ ਤੇ ਅਸੀਂ ਸਮੂਹ ਨਾਨਕ ਨਾਮ ਲੇਵਾ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਨਾਲ, ਜੋ ਕਿ ਹਰੇਕ ਸਾਲ ਨਿਊਯਾਰਕ ਸਿਟੀ ਦੇ ਵਿੱਚ ਪਰੇਡ ਕੱਢੀ ਜਾਂਦੀ ਹੈ, ਵਰਲਡ ਕੈਪੀਟਲ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਵੱਡੇ ਪੱਧਰ ਤੇ ਸਤਿਗੁਰ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ ਜੀ। ਤੇ ਟੀਵੀ 84 ਵੀ ਹਰੇਕ ਸਾਲ ਕਵਰੇਜ ਕਰਦਾ ਹੈ। ਟੀਵੀ 84 ਸਿੱਖ ਪੰਥਕ ਇਸ਼ੂਆਂ ਤੇ ਬੜਾ ਕੰਮ ਕਰ ਰਿਹਾ। ਅਸੀਂ ਤੁਹਾਡੇ ਵੀ ਧੰਨਵਾਦੀ ਹਾਂ ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ 21 ਮਈ ਨੂੰ ਕਾਰਟਰੇਟ ਵਿਖੇ ਵੀ ਖਾਲਸੇ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਪਰੇਡ ਕੱਢੀ ਜਾ ਰਹੀ ਹੈ। ਕਿਰਪਾ ਕਰਕੇ ਉੱਥੇ ਵੀ ਪਹੁੰਚਿਓ ਤੇ ਅਸੀਂ ਦਸ਼ਮੇਸ਼ ਦਰਬਾਰ ਦੀਆਂ ਸਾਰੀਆਂ ਸੰਗਤਾਂ ਨੇ ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਜੀ। ਵਾਹਿਗੁਰੂ ਜੀ ਵਿਸਾਖੀ ਦੀ ਬਹੁਤ-ਬਹੁਤ ਵਧਾਈਆਂ ਸਾਧ ਸੰਗਤ ਨੂੰ ਤੇ ਬਹੁਤ ਖੁਸ਼ੀ ਹੈ ਜੀ। ਸਾਰਿਆਂ ਨੂੰ ਦੇਖ ਰਿਹਾ ਕਿ ਕਿੱਦਾਂ ਮਨਾ ਰਹੇ ਨੇ, ਬਹੁਤ ਯੋਗਦਾਨ ਪਾ ਕੇ। ਇਸ ਤੋਂ ਪਤਾ ਲੱਗਦਾ ਜੋ ਗੁਰੂ ਗੋਬਿੰਦ ਸਿੰਘ ਨੇ ਸਾਡੇ ਦਸ਼ਮੇਸ਼ ਪਿਤਾ ਨੇ ਇੱਕ ਬੂਟਾ ਲਾਇਆ ਸੀ ਸਿੱਖੀ ਦਾ, ਉਹ ਕਿੱਦਾਂ ਵੱਲ ਫੁੱਲ ਰਿਹਾ ਫੋਰਨ ਕੰਟਰੀ 'ਚ ਵੀ। ਇਸ ਕਰਕੇ ਮੈਂ ਫਿਰ ਸਾਧ ਸੰਗਤ ਨੂੰ ਵਿਸਾਖੀ ਦੀ ਬਹੁਤ-ਬਹੁਤ ਵਧਾਈ ਦੇ ਰਿਹਾ ਜੀ। ਕਹਿਣਾ ਚਾਹੁੰਦਾ ਹਾਂਜੀ ਮੈਂ ਖਾਲਸਾ ਮਾਹੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ। ਅੱਜ 34ਵੀਂ ਸਾਲਾਨਾ ਪਰੇਡ ਜੋ ਨਿਊਯਾਰਕ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਵੱਲੋਂ ਬਹੁਤ ਭਾਰੀ ਇਕੱਠ ਕੀਤਾ ਗਿਆ ਹੈ। ਆਪ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਅਤੇ ਅੱਜ 5ਵੇਂ ਨਾਨਕ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਆਪ ਆਈ ਹੋਈ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਬਹੁਤ ਬਹੁਤ ਧੰਨਵਾਦ ਹੈ ਸਾਰੇ ਹੀ ਟੀਵੀ ਚੈਨਲ ਵਾਲਿਆਂ ਦਾ, ਜੋ ਕਿ ਆਪਣੇ ਟੀਵੀ ਮਾਧਿਅਮ ਰਾਹੀਂ ਆਪ ਸਾਰੀਆਂ ਸੰਗਤਾਂ ਨੂੰ ਘਰ ਬੈਠਿਆਂ ਹੀ ਨਿਊਯਾਰਕ ਚੱਲ ਰਹੀ ਪਰੇਡ ਦੇ ਦਰਸ਼ਨ ਕਰਵਾਉਣੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾਂਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸ਼ੁਭ ਦਿਹਾੜੇ ਤੇ ਖਾਲਸਾ ਸਾਜਨਾ ਦਿਵਸ ਤੇ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਦਾਸ ਸਤਨਾਮ ਸਿੰਘ ਵਿਰਕ ਗੁਰਦੁਆਰਾ ਦਸ਼ਮੇਸ਼ ਦਰਬਾਰ ਤੋਂ ਔਰ ਸਿੱਖ ਸੰਗਤਾਂ ਨੂੰ ਜਿਹੜੀਆਂ ਕਿ ਪਿਛਲੀਆਂ 34 ਸਾਲ ਦੇ ਉੱਤੋਂ ਇਹ ਜਿਹੜੀ ਨਗਰ ਕੀਰਤਨ ਜਿਹੜਾ ਨਿਊਯਾਰਕ ਦੇ ਵਿੱਚ ਕੱਢਦੀਆਂ ਰਹੀਆਂ ਨੇ। ਇਸ ਸਾਲ ਵੀ ਬੇਸ਼ੱਕ ਕਰੋਨਾ ਮਹਾਮਾਰੀ ਦੇ ਦੌਰਾਨ ਕਾਫੀ ਜਿਹੜੀਆਂ ਸੰਗਤਾਂ ਨੂੰ ਮਤਲਬ ਵੀ ਉਹ ਘਟੀਆਂ ਨੇ, ਲੇਕਿਨ ਫਿਰ ਵੀ ਬੜਾ ਉਤਸ਼ਾਹ ਹੈ ਸੰਗਤਾਂ ਨੂੰ ਇਸ ਪਰੇਡ ਦਾ, ਨਗਰ ਕੀਰਤਨ ਦਾ। ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਵਿਊਅਰਸ, ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਸੇਵਾ ਕਰ ਰਹੀਆਂ ਨੇ ਝਾੜੂ ਦੀ ਸਫਾਈ ਦੀਆਂ। ਸੋ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਹਾਊ ਡੂ ਯੂ ਲਾਈਕ ਇਟ? ਕਿੱਦਾਂ ਲੱਗ ਰਿਹਾ ਤੁਹਾਨੂੰ? ਹਾਂਜੀ, obviously this is Sikh Day parade ਤੇ ਇਹ ਸਾਡੀ part of our culture ਵੀ ਆ ਤੇ ਇਹ 6 day ਜਦੋਂ parade ਸ਼ੁਰੂ ਹੋਈ ਸੀ, I want to tell my viewer ਕਿ ਇਹ Sikh Day parade ਆਪਾਂ ਕਦੋਂ ਸ਼ੁਰੂ ਹੋਈ ਸੀ? ਇਹ ਫਸਟ ਥਿੰਗ ਸ਼ੁਰੂ ਹੋਈ ਸੀ ਜਦੋਂ 84 ਦੇ ਵਿੱਚ ਇੰਡੀਆ ਦੇ ਵਿੱਚ ਜਦੋਂ ਸਿੱਖ ਕਤਲੇਆਮ ਹੋਇਆ ਸੀਗਾ
ਤੇ ਉਸ ਦੇ ਰੋਸ ਵਿੱਚ ਜਦੋਂ ਸਿੱਖਾਂ ਨੇ ਇੰਡੀਆ ਦੀ ਇੱਥੇ ਪਰੇਡ ਅਸੀਂ ਕੱਢਦੇ ਸੀਗੇ, ਉਸ ਤੋਂ ਬਾਅਦ ਸਿੱਖਾਂ ਨੇ ਇਸ ਚੀਜ਼ ਨੂੰ ਰਿਜੈਕਟ ਕੀਤਾ ਕਿ ਇਹ ਅਗਰ ਸਾਡੀ ਰਿਸਪੈਕਟ, ਸਾਡੇ ਹੱਕ ਨਹੀਂ ਦਿੱਤੇ ਜਾਣਗੇ ਤੇ ਅਸੀਂ ਆਪਣਾ ਵਿਲ ਬੀ ਡੂਇੰਗ ਸੈਪਰੇਟ। ਸੋ ਉਸ ਇਨਜਸਟਿਸ ਨੂੰ ਕਰਦੇ ਹੋਏ ਆਪਾਂ ਤੇ ਉਸ ਚੀਪਰੇਟਿੰਗ ਉਹਨਾਂ ਸਿੱਖਾਂ ਦਾ ਧੰਨਵਾਦ ਆ ਜਿਹੜੇ ਸਿੱਖਾਂ ਨੇ ਪਰੇਡ ਸ਼ੁਰੂ ਕੀਤੀ। ਆਈ ਲਾਈਕ ਦੈਟ। ਥੈਂਕ ਯੂ। ਸੋ ਇਹਨਾਂ ਨੇ ਦੱਸਿਆ ਕਿ ਅਸੀਂ ਜਿਹੜੀ ਸਿੱਖ ਡੇ ਪਰੇਡ ਕਿਉਂ ਆਪਾਂ ਕੱਢ ਰਹੇ ਹਾਂ, ਕਿਉਂਕਿ ਜੂਨ 84 ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ ਸੀ। ਸੋ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਸੀ ਭਾਰਤੀ ਫੌਜਾਂ ਵੱਲੋਂ। ਸੋ ਇਸ ਦੇ ਰੋਸ ਦੇ ਵਿੱਚ ਜਿਹੜੇ ਸਿੱਖਾਂ ਨੇ ਆਪਣਾ ਜਿਹੜੀ ਸਿੱਖ ਡੇ ਪਰੇਡ ਕਰਨੀ ਸ਼ੁਰੂ ਕੀਤੀ ਸੀ। ਸੋ 34 ਸਾਲ ਹੋ ਚੁੱਕੇ ਨੇ। ਸੋ ਥੈਂਕ ਯੂ ਸੋ ਮਚ। ਖਾਲਸਾ ਦੇ ਸਿਰਜਣਾ ਦਿਨ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ ਤੇ ਖਾਲਸਾ ਰਾਜ ਸਥਾਪਿਤ ਹੋਇਆ। ਉਹ ਰਾਜ ਜਿਹੜਾ ਸੀ ਸਾਡੇ ਕੋਲ ਖੁੱਸ ਗਿਆ। ਉਸ ਪੰਜਾਬ ਨੂੰ ਆਜ਼ਾਦ ਕਰਨ ਵਾਸਤੇ ਟੂ ਰੀਐਸਟੈਬਲਿਸ਼ ਦਾ ਪੰਜਾਬ ਇੰਡੀਪੈਂਡੈਂਟ ਫੰਡਮ ਤੇ ਓਨਲੀ ਦੈਨ ਇਨ ਐਨ ਇੰਡੀਪੈਂਡੈਂਟ ਪੰਜਾਬ ਕਿ ਲੋਕਾਂ ਨੂੰ ਆਪਣੇ ਹੱਕ ਲੈਣ ਵਾਸਤੇ ਪੰਜਾਬ ਨੂੰ ਆਜ਼ਾਦ ਕਰਨਾ ਪਏਗਾ ਤੇ ਆਜ਼ਾਦ ਪੰਜਾਬ ਵਿੱਚ ਲੋਕਾਂ ਨੂੰ ਇੱਕੋ ਜਿਹੇ ਅਧਿਕਾਰ ਹੋ ਸਕਦੇ ਆ। ਪੰਜਾਬੀਆਂ ਦੀ ਇੱਜ਼ਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਰਹੇ ਹਾਂ। ਭਾਈ ਸਾਹਿਬ ਮੌਜੂਦ ਨੇ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਰਮਲ ਸਿੰਘ ਕੰਗ ਸਟੈਟਨਰ ਨੇ ਗੁਰੂ ਘਰ ਦੀ ਸੰਗਤ ਵਾਲਿਆਂ ਦੇ ਨਾਲ ਮੁੱਖ ਸੇਵਾਦਾਰ ਦੇ ਕਰਕੇ ਆਪਦੇ ਪਲੋਟ ਦੇ ਨਾਲ ਆਇਆ ਹੈ। ਇਸ ਕਰਕੇ ਜੋ ਵੀ ਆਪਣੇ ਜੋ ਅੱਜ ਦੀ ਪਰੇਡ ਆ ਸਿੱਖਾਂ ਦੀ ਪਰੇਡ ਦੇ ਨਾਲ, ਇਸੇ ਕਰਕੇ ਜੋ 84 ਦਾ ਦੰਗਿਆਂ ਦੇ ਤੁਹਾਨੂੰ ਸਭ ਨੂੰ ਹੀ ਪਤਾ ਹੈ ਸਾਰੇ ਬਹੁਤ ਅਜੇ ਤੱਕ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਜੇ ਜਿੰਨੇ ਵੀ ਇੱਕ ਦੋ ਬੰਦੇ ਜਿਹੜੇ ਅੰਦਰ ਦਿੱਤੇ ਆ ਉਹਨਾਂ ਦਾ ਅਜੇ ਕੁਝ ਨਹੀਂ। ਜੋ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਿੱਖਾਂ ਦਾ ਜੋ ਘਾਣ ਕਤਿਆਨਾ ਕਰ ਰਹੇ ਆ, ਅੱਗੇ ਤੋਂ ਹੀ ਮੋਦੀ ਸਰਕਾਰ ਨੂੰ ਦਾਸ ਇਹੀ ਸੁਨੇਹਾ ਦੇਣਾ ਚਾਹੀਦਾ ਕਿ ਸਿੱਖਾਂ ਨਾਲ ਕਦੇ ਵੀ ਪੰਗਾ ਨਾ ਲੈ। ਇਸ ਕਰਕੇ ਆਪ ਨੂੰ ਬਹੁਤ ਹੀ ਭੁਗਤਣੇ ਪੈਣਗੇ ਇਹਦੇ ਕਾਰਨ। ਇਸ ਲਈ ਦਾਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਕੀ ਕਹਿਣਾ ਚਾਹੋਗੇ? ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਤੇ ਜੋ ਇਹ ਪਰੇਡ ਹੋ ਨਿਕਲੀ ਆ। ਅਸੀਂ ਸਾਰੀ ਸੰਗਤ ਦਾ ਬਹੁਤ ਦਿਲੋਂ ਸਤਿਕਾਰ ਤੇ ਧੰਨਵਾਦ ਕਰਦੇ ਆ ਜੋ ਇੱਥੇ ਆ ਕੇ ਇਹ ਪਰੇਡ ਦੀ ਸ਼ਾਨ ਵਧਾਈ ਆ। ਤੇ ਬਾਕੀ ਸਾਰਿਆਂ ਦਾ ਤੁਹਾਡਾ ਬਹੁਤ ਟੀਵੀ 84 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੋ ਤੁਸੀਂ ਇਹਨਾਂ ਨੂੰ ਕਵਰ ਕੀਤਾ। ਵਾਹਿ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ ਭੈਣ ਜੀ ਕੀ ਕਹਿਣਾ ਚਾਹੋਗੇ? ਆ ਜਾਓ, ਸਾਡੇ ਵੀ ਤੁਹਾਨੂੰ ਦੇਖ ਰਹੇ ਨੇ। ਹਾਂਜੀ ਕੀ ਕਹਿਣਾ ਚਾਹੋਗੇ? ਸਾਰਿਆਂ ਨੂੰ ਖਾਲਸਾ, ਅੱਜ ਖਾਲਸਾ ਡੇ ਦੀ ਪਰੇਡ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਸਾਨੂੰ ਬਹੁਤ ਵਧੀਆ ਲੱਗ ਰਿਹਾ ਵਾ ਕਿ 2 ਸਾਲ ਬਾਅਦ ਕਰੋਨੇ ਕਰਕੇ ਅਸੀਂ ਐਰਕਾ ਇੱਥੇ ਸਾਹਿਬ ਆਏ ਆ। ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਖਾਲਸਾ ਪੰਥ ਦੇ ਦਿਵਸ ਦੀ। ਜੀ ਭਾਈ ਸਾਹਿਬ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਖਾਲਸਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅਸੀਂ ਮਿਡ ਹਡਸਨ ਸਿੱਖ ਕਲਚਰ ਸੁਸਾਇਟੀ ਫਿਜ਼ੀਕਲ ਨਿਊਯਾਰਕ ਤੋਂ ਸੰਗਤਾਂ ਇੱਥੇ ਹਾਜ਼ਰ ਹੋਈਆਂ ਪਰੇਡ ਦੇ ਵਿੱਚ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਏ, ਬੜੀ ਖੁਸ਼ੀ ਹੋਈ ਜੁਆਇਨ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ? ਆ ਜਾਓ ਭੈਣ ਜੀ, ਇੰਨੇ ਵਧੀਆ ਲੱਗ ਰਹੇ ਹੋ। ਆ ਜਾਓ, ਆ ਜਾਓ। ਬੀਬੀਆਂ ਸ਼ਰਮਾ ਰਹੀਆਂ ਨੇ, ਸੋਹਣੇ ਸੋਹਣੇ ਕੱਪੜੇ ਪਾ ਕੇ ਹੈ, ਸੋਹਣੇ ਸੋਹਣੇ ਜੁਐਲਰੀ ਪਾ ਕੇ, ਪਤਾ ਨਹੀਂ ਕਿਉਂ। ਆਓ ਭੈਣ ਜੀ, ਆ ਜਾਓ, ਆ ਜਾਓ। ओके, हाँ जी, आज की कहना चाहोगे? अच्छा, हेलो जी, मैं इंडिया से आई हूँ स्पेशली ये इवेंट अटेंड करने के लिए। हमने काफ़ी सुना था इस इवेंट के बारे में कि यूएसए में बहुत ही अच्छे से मनाया जाता है। आज फर्स्ट टाइम देख लिया, वी आर वेरी हैप्पी। मैं अपनी फैमिली के साथ, मेरे 2 बच्चे भी हैं साथ में, हम काफ़ी एंजॉय कर रहे हैं।
ਹਾਂਜੀ ਵਾਹਿਗੁਰੂ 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 ਵਾਹਿਗੁਰੂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਖਾਲਸਾ ਹੋ ਗਿਆ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਸਾਲਾਨਾ ਯਾਦ ਦੇ ਵਿੱਚ ਨਗਰ ਕੀਰਤਨ ਦੇ ਨਾਲ ਸਾਰੀ ਸੰਗਤਾਂ ਨਿਊਯਾਰਕ 'ਚ ਇਕੱਠੀਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਦਾਸ ਚੇਤਨ ਸਿੰਘ ਸਿੱਖ ਸੁਸਾਇਟੀ ਸੰਤ ਬਾਬਾ ਪ੍ਰੇਮ ਸਿੰਘ ਤੇ ਸਿੱਖ ਸੁਸਾਇਟੀ ਗੁਰੂ ਘਰ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਵਿਚਾਰਾਂ ਦੱਸਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ? ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਸਭ ਤੋਂ ਪਹਿਲਾਂ ਵਿਸਾਖੀ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਹੁਣ ਕੋਵਿਡ ਤੋਂ ਬਾਅਦ 2 ਸਾਲ ਬਾਅਦ ਆਪਾਂ ਨਿਊਯਾਰਕ ਸਿਟੀ ਦੇ ਵਿੱਚ ਸਿੱਖ ਡੇ ਪਰੇਡ ਯਾਨੀ ਕਿ ਵਿਸਾਖੀ ਮਨਾ ਰਹੇ ਹਾਂ। ਲੋਕਾਂ ਨੂੰ ਸਭ ਤੋਂ ਬਹੁਤ ਬਹੁਤ ਵਧਾਈਆਂ। ਤੇ ਆਪਣੇ ਆਪ ਨੂੰ ਅਸੀਂ ਕਹਿੰਦੇ ਹਾਂ ਵੀ ਸਿੱਖੀਜ਼ਮ ਦੇ ਵਿੱਚ ਸਾਰਿਆਂ ਨੂੰ ਖੁਸ਼ਹਾਲ ਹੋਣਾ ਚਾਹੀਦਾ। ਸਿੰਘ ਬਾਣੀ ਪੜ੍ਹਨੀ ਚਾਹੀਦੀ ਹੈ ਤੇ ਪੰਜਾਬੀ ਬੋਲੋ, ਪੰਜਾਬੀ ਬੋਲੀ ਦਾ ਸਤਿਕਾਰ ਕਰੋ, ਲਿਖੋ ਤੇ ਪੜ੍ਹੋ, ਪੰਜਾਬੀ ਜ਼ਰੂਰ ਬੋਲੋ ਜੀ। ਹਾਂਜੀ ਥੈਂਕ ਯੂ ਸਰ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਸੋ ਬਲਜਿੰਦਰ ਸਿੰਘ ਜੀ ਸਾਡਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਿੱਖ ਡੇ ਪਰੇਡ ਆ ਸਿੱਖ ਕੌਮ ਦੀ ਹੋਣ ਦੀ ਨਿਸ਼ਾਨੀ ਹੈ। ਨਿਊਯਾਰਕ ਦੇ ਵਿੱਚ 34ਵੀਂ ਸਿੱਖ ਡੇ ਪਰੇਡ ਆ। 1984 ਨੂੰ ਜਦ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ ਉਸ ਤੋਂ ਬਾਅਦ ਸਿੱਖਾਂ ਨੇ ਇੰਡੀਆ ਡੇ ਮਨਾਉਣਾ ਬੰਦ ਕਰ ਦਿੱਤਾ ਤੇ ਸਿੱਖਾਂ ਦੀ ਆਪਣੀ ਹੋਣ ਦੀ ਪਰੇਡ ਵੱਖਰੀ ਇੱਕ ਪਰੇਡ ਕੱਢੀ ਆ ਤੇ ਇਹ ਸਾਡੀ ਪਰੇਡ ਆ। ਇਹ ਸਿੱਖ ਕੌਮ ਦੀ ਆਜ਼ਾਦੀ ਦੀ ਪਰੇਡ ਆ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਕੌਮ ਨੂੰ ਕੌਮ ਦਾ ਘਰ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੀ ਪ੍ਰਸ਼ਨ ਰਾਜਧਾਨੀ ਨਿਊਯਾਰਕ ਦੇ ਮੈਨਹਟਨ 'ਚ ਹਜ਼ਾਰਾਂ ਸਿੰਘਾਂ ਸੰਗੜੀਆਂ ਦਾ ਠਾਠਾ ਮਾਰਦਾ ਸਮੁੰਦਰ ਤੇ ਸ਼ੁਰੂ ਤੋਂ ਅਖੀਰ ਤੱਕ ਖਾਲਿਸਤਾਨ ਦੇ ਝੂਲ ਰਹੇ ਝੰਡੇ ਇਹ ਮੈਸੇਜ ਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਮਨਾ ਤੋਂ ਵਾਟਰ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਉਣ ਦੇ ਲਈ ਕਮਰ ਕੱਸੇ ਕੀਤੇ ਹੋਏ ਨੇ। ਜਿਹੜੇ ਹਾਕਮ ਦਿੱਲੀ ਦੇ ਵਿੱਚ ਬੈਠ ਕੇ ਇਹ ਸਮਝਦੇ ਸੀ ਕਿ ਉਹਨਾਂ ਨੇ ਸਿੱਖ ਕੌਮ ਨੂੰ ਸਬਕ ਸਿਖਾ ਦਿੱਤਾ ਹੈ ਕਿ ਸਿੱਖ ਪੜ੍ਹਦੇ ਸੀ ਰਾਜ ਕਰੇਗਾ ਖਾਲਸਾ, ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ। ਪਰ ਖਾਲਸੇ ਨੇ ਇਹਨਾਂ ਦਾ ਚੇਤੇ ਕਰਵਾ ਦਿੱਤਾ ਹੈ। ਕਿਸਾਨ ਮੂਵਮੈਂਟ ਦੀ ਜਿੱਤ, ਦੀਪ ਸਿੱਧੂ ਦੀ ਫੁਫਕਾਰ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ। ਮੈਂ ਸਮਝਦਾ ਕਿ ਬਹੁਤ ਵਾਰ ਸਾਡੀ ਕੌਮ ਦੁਨੀਆ ਤੋਂ ਤੁਰ ਜਾਣ ਵਾਲਿਆਂ ਦੇ ਨਾਲ ਮੁੜ ਕੇ ਅਸੀਂ ਯਾਦ ਕਰਦੇ ਹਾਂ। ਇਹਨਾਂ ਸਾਰੇ ਵਰਿਆਂ ਦੇ ਅੰਦਰ ਜੇ ਕੋਈ ਬੁਲੰਦ ਆਵਾਜ਼, ਕੰਸਿਸਟੈਂਟ, ਫਰਮ, ਡਿਟਰਮਿਨਡ, ਨਾਨ ਕੰਪਰੋਮਾਈਜ਼ਿੰਗ ਹੈ ਤੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਹੈ। ਔਰ ਉਹਨਾਂ ਦੇ ਉਸ ਸਟੈਂਡ ਦੀ ਬਦੌਲਤ ਲੱਖਾਂ ਸਿੰਘਾਂ ਸਿੰਘਣੀਆਂ ਨੇ ਅਮਰੀਕਾ ਦੀ ਧਰਤੀ ਤੇ, ਕੈਨੇਡਾ ਦੀ ਧਰਤੀ ਤੇ, ਯੂਰਪ ਭਰ ਦੇ ਵਿੱਚ ਪੋਲੀਟੀਕਲ ਅਸਾਈਲਮ ਲਈ ਹੈ। ਔਰ ਅਸੀਂ ਇਹ ਸਮਝਦੇ ਹਾਂ ਕਿ ਸਾਡਾ ਫਰਜ਼ ਹੈ। ਡਾਇਸਪੋਰਾ ਸਿੱਖ 6 ਮਿਲੀਅਨ ਡਾਇਸਪੋਰਾ ਵਿੱਚ ਸਿੱਖ ਵਸਦੇ ਨੇ ਜਿਹੜੇ ਆਪਣੇ ਆਪ ਦੇ ਵਿੱਚ ਇੱਕ ਮੁਲਕ ਬਣ ਚੁੱਕੇ ਨੇ। ਵਾਸ਼ਿੰਗਟਨ ਤੋਂ ਲੈ ਕੇ ਸਟਾਕਟਨ ਤੱਕ ਅਸੀਂ ਇਸ ਮਹੀਨੇ ਦੇ ਅੰਦਰ ਅੱਡ-ਅੱਡ ਪੈਰੇਡਸ ਦੇਖੀਆਂ, ਫਰੀडम ਮਾਰਚ ਦੇਖੇ ਨੇ। ਨਿਊਯਾਰਕ ਦੀ ਪੈਰੇਡ ਦੀ ਖਾਸ ਅਹਿਮੀਅਤ ਹੈ। ਜੂਨ 84 ਦੇ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ 15 ਅਗਸਤ 1984 ਦੀ ਇੰਡੀਆ ਡੇ ਪੈਰੇਡ ਨੂੰ ਸਿੱਖ ਨੌਜਵਾਨਾਂ ਨੇ ਉਲਟਾ ਦਿੱਤਾ ਸੀ। ਉਹਨਾਂ ਦੇ ਫਲੋਟ ਪਲਟ ਦਿੱਤੇ ਸੀ ਔਰ ਇਹ ਮੈਸੇਜ ਦਿੱਤਾ ਸੀ ਕਿ ਨੋ ਮੋਰ ਵਿਦ ਹਿੰਦੂ ਇੰਡੀਆ। ਹੁਣ ਸਾਡਾ ਆਪਣੀ ਪੈਰੇਡ ਹੋਏਗੀ, ਆਪਣਾ ਮੁਲਕ ਹੋਏਗਾ। ਔਰ ਇਹ
ਜਿਹੜੀ ਕਿ ਅੱਜ 34ਵੀਂ ਪੈਰਾਡ ਹੈ, ਇਹ ਉਸ ਆਜ਼ਾਦੀ ਤੋਂ ਨਿਕਲੀ ਹੋਈ ਹੈ। ਔਰ ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਨਾ ਸਿਰਫ ਖਾਲਿਸਤਾਨ ਲਈ ਡਿਪ ਸਰਵਿਸ ਕਰੀਏ, ਸਾਡਾ ਫਰਜ਼ ਹੈ 2 ਵੇਲੇ ਅਸੀਂ ਪੜ੍ਹਦੇ ਹਾਂ, ਸ਼ਹੀਦ ਸਿੰਘਾਂ ਸਿੰਘਣੀਆਂ ਨੂੰ ਯਾਦ ਕਰਦੇ ਹਾਂ, ਖਾਲਸਾ ਜੀ के बोल बाले कहते हैं राज करेगा खालसा पढ़ते हैं। और यही आवाज खालसे दे राज दी खालिस्तान के रूप है। 5 बुलंद नारे ਜਿਹੜੇ ਕਿ ਅਕਾਲ ਤਖਤ ਤੋਂ 26 ਜਨਵਰੀ 1986 ਦੇ ਸਰਬੱਤ ਖਾਲਸਾ ਨੇ ਤੇ 5 ਮੈਂਬਰੀ ਪੰਥਕ ਕਮੇਟੀ ਨੇ ਸਾਨੂੰ ਆਪਣੀ ਡੈਸਟੀਨੇਸ਼ਨ ਦਿੱਤੀ। ਅਕਾਲ ਤੋਂ ਆਈ ਆਵਾਜ਼ ਖਾਲਿਸਤਾਨ ਖਾਲਿਸਤਾਨ, ਅਕਾਲ ਤਖਤ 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 ਤੋਂ ਆਈ ਆਵਾਜ਼ ਖਾਲਿਸਤਾਨ ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਜੋਗਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ TV 84 ਦਾ ਧੰਨਵਾਦ ਕਰਦਾ ਹਾਂ, ਜਿਹੜਾ ਇਹ ਆਵਾਜ਼ ਬੁਲੰਦ ਆਵਾਜ਼ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਾਉਂਦੇ ਨੇ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ। ਦੂਸਰੀ ਗੱਲ, ਅੱਜ ਦੇ ਸਾਜਨਾ ਦਿਵਸ ਤੇ ਕੌਮ ਨੂੰ ਮੈਂ ਲੱਖ-ਲੱਖ ਵਧਾਈ ਦੇਣੀ ਚਾਹੁੰਦਾ ਹਾਂ। ਤੇ ਦੂਸਰਾ, ਇਹ ਜਿਹੜਾ ਪਰੇਡ ਦਾ ਮੋਟਿਵ ਆ, ਇਹ ਖਾਲਸਾਈ ਬੋਲ ਵਾਲੇ ਨੂੰ ਉਜਾਗਰ ਕਰਨਾ ਹੈ ਤੇ ਜਿਹੜਾ ਸਾਡੇ ਤੇ ਸਿੱਖਾਂ ਤੇ ਜ਼ੁਲਮ ਹੋਇਆ, ਉਸ ਜ਼ੁਲਮ ਨੂੰ ਸੰਸਾਰ ਦੇ ਕੋਨੇ ਤੱਕ ਪਹੁੰਚਾਉਣਾ ਤੇ ਜੋ ਸਾਡੇ ਆਪਣੇ ਸ਼ਹੀਦਾਂ ਦੇ ਖੂਨ ਵਿੱਚੋਂ ਨਿਕਲੀ ਮੰਗ, ਸਾਡਾ ਹੱਕ ਖਾਲਿਸਤਾਨ ਦੀ ਪੂਰਨ ਆਜ਼ਾਦੀ, ਅਸੀਂ ਆਪਣਾ ਖੁੱਸਾ ਹੋਇਆ ਆਜ਼ਾਦ ਲੈਣ ਦੀ ਇਹ ਇੱਕ ਮਨਸ਼ਾ ਹੈ, ਇਸ ਨੂੰ ਉਜਾਗਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਅੱਜ ਅਸੀਂ 34ਵੀਂ ਪਰੇਡ ਜੋ ਖਾਲਸਾ ਦੀ ਪਰੇਡ ਆ ਉਹ ਕੱਢ ਰਹੇ ਹਾਂ। ਮੈਂ ਲੱਖ ਸਭ ਨੂੰ ਇਸ ਪਰੇਡ ਦੀ, ਖਾਲਸਾ ਪਰੇਡ ਦੀ ਵਧਾਈ ਦਿੰਦਾ ਹਾਂ। ਇਹ ਪਰੇਡ ਅਸੀਂ ਉਦੋਂ ਕੱਢੀ ਜਦੋਂ 84 ਦੇ ਵਿੱਚ ਸਾਡੇ ਅਕਾਲ ਤਖਤ ਢਾਇਆ ਗਿਆ ਤੇ ਸਿੱਖਾਂ ਨੇ ਇੰਡੀਆ ਪਰੇਡ ਦਾ ਬਾਈਕਾਟ ਕਰਕੇ ਤੇ ਇਹ ਪਰੇਡ 87 ਦੇ ਵਿੱਚ ਅਸੀਂ ਸ਼ੁਰੂ ਕੀਤੀ, ਜੋ ਅੱਜ ਤੱਕ ਚੱਲ ਰਹੀ ਹੈ। ਤੇ ਇਹ ਅੱਜ ਹਰ ਜਗ੍ਹਾ ਖਾਲਿਸਤਾਨ ਦੀ ਗੱਲ ਹੋ ਰਹੀ ਆ। ਜੇ ਉਸ ਟਾਈਮ ਜੋ ਫੈਸਲੇ ਸਿੱਖਾਂ ਨੇ ਲਏ ਆ ਉਸ ਨੂੰ ਪੂਰਾ ਕਰ ਲਈ ਸਿੱਖਾਂ ਨੇ। ਅੱਜ ਬਹੁਤ ਚੰਗਾ ਕੰਮ ਕੀਤਾ। ਮੈਂ 84 ਚੈਨਲ ਨੂੰ ਇਸ ਦੀ ਵਧਾਈ ਦਿੰਦਾ ਹਾਂ, ਕੌਮ ਸਾਰੀ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਆਈ ਆਵਾਜ਼। ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਇਸ ਵੇਲੇ ਨਿਊਯਾਰਕ ਦੀ ਸਿੱਖ ਪਰੇਡ ਦੇਖ ਰਹੀਆਂ ਹਨ, ਉਹ ਇਸ ਵੇਲੇ ਖਾਲਿਸਤਾਨ ਦੀ ਪ੍ਰਾਪਤੀ ਲਈ ਪੂਰੀਆਂ ਦ੍ਰਿੜ ਹਨ। ਸਾਡੇ ਨਾਲ ਨੌਜਵਾਨ ਜੋ ਆਏ ਹਨ ਉਹ ਖਾਲਿਸਤਾਨ ਦੀ ਹਮਾਇਤ ਲਈ ਆਏ ਹਨ। ਅਸੀਂ ਸਾਰੇ ਜਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਡਾ ਆਪਣਾ ਘਰ ਖਾਲਿਸਤਾਨ ਹੋਣਾ ਚਾਹੀਦਾ। ਇਸੇ ਦੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਖਾਲਸਾ ਰਾਜ ਖਾਲਿਸਤਾਨ ਵਾਸਤੇ ਸਾਡੇ ਨਾਲ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਨਿਊਯਾਰਕ ਸ਼ਹਿਰ ਦੇ ਮੈਨਹਟਨ ਵਿੱਚ ਖਾਲਸਾ ਸਾਜਨਾ ਦਿਵਸ ਦੀ ਜੋ 34ਵੀਂ ਪਰੇਡ ਆ ਕੱਢੀ ਜਾ ਰਹੀ ਆ, ਬੜੀ ਖੁਸ਼ੀ ਦੀ ਗੱਲ ਆ। ਮੈਂ ਤਕਰੀਬਨ 20 ਸਾਲ ਬਾਅਦ ਅੱਜ ਇਸ ਪਰੇਡ ਦੇ ਵਿੱਚ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬੜਾ ਦਿਲ ਖੁਸ਼ ਹੋਇਆ। ਸਾਰੀ ਪਰੇਡ ਦੇ ਵਿੱਚ ਥਰੂ ਆਊਟ ਮਹਾਰਾਜ ਦੇ ਸਰੂਪ ਤੋਂ ਲੈ ਕੇ ਅਖੀਰ ਤੱਕ ਆ ਲਾਸਟ ਫਲੋਰ ਤੁਸੀਂ ਦੇਖ ਰਹੇ ਹੋ, ਖਾਲਸਾ ਰਾਜ ਦੀ ਆਵਾਜ਼ ਦੇ ਬੋਲ ਬਾਲੇ ਨੇ ਜਿਹੜੇ ਹੋ ਰਹੇ ਨੇ। ਬੜੇ ਜ਼ਿਆਦਾ ਜੋਸ਼ ਨਾਲ ਨਵੇਂ ਨੌਜਵਾਨ ਜਿਹੜੇ ਆ ਰਹੇ ਨੇ ਪੰਜਾਬ ਤੋਂ, ਇੱਥੋਂ ਵਾਲੇ ਬੋਰਨ ਨੌਜਵਾਨ, ਮਤਲਬ ਜਿਹੜੀ ਲੜਾਈ ਆ ਇਹਨੂੰ ਬੜੀ ਸ਼ਿੱਦਤ ਨਾਲ ਲੜਨ ਲਈ ਸਾਰੇ ਤਹਈਆ ਕਰ ਰਹੇ ਨੇ। ਤੇ ਇਹ ਜਿਹੜੇ ਇਕੱਠ ਆ ਐਡੇ ਵੱਡੇ, ਮੈਨੂੰ ਲੱਗਦਾ ਵਾ ਵੀ ਇਹ ਕਾਫੀ ਜਿਹੜਾ ਇੱਕ ਸੀਰੀਅਸ ਤੇ ਇੱਕ ਸੋਲਿਡ ਸੁਨੇਹਾ ਵਾ ਸਾਡੇ ਪੰਜਾਬ ਬੈਠੇ ਸਾਡੇ ਸਿੱਖ ਵੀਰਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਪਹੁੰਚਦਾ ਵਾ ਕਿ ਤੁਹਾਡੀ ਕੌਮ ਆ ਜਿਹੜੀ ਇਹ ਕਿਤੇ ਵੀ ਬੈਠੀ ਹੋਵੇ, ਇਹਨਾਂ ਨੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਵਾਂਗੂ ਝੰਡਾ ਲੈ ਕੇ ਜਿਹੜੀਆਂ ਹਵਾਵਾਂ ਨੇ ਉਹਨਾਂ ਨੂੰ ਠੱਲ ਹੀ ਦੇਣਾ। ਅਸੀਂ ਇੱਥੇ ਅੱਜ ਸਾਰੇ ਹੀ ਫਲੋਟ ਤਕਰੀਬਨ ਕੌਮ ਦੀ ਆਜ਼ਾਦੀ ਦੇ ਘਰ ਖਾਲਿਸਤਾਨ ਦੀ ਗੱਲ ਕਰਦੇ ਹੋਏ ਬਾਬਾ ਬੋਤਾ ਸਿੰਘ ਗਰਜਾ ਸਿੰਘ ਦੀ ਨਿਆਈ ਅਸੀਂ ਇਹ ਐਲਾਨ ਕਰ ਰਹੇ ਹਾਂ ਕਿ ਸਿੱਖ ਨੇ ਜਿਹੜੇ, ਇਹਨਾਂ ਨੇ ਲੜਾਈ ਨਾ ਭੁੱਲੀ ਆ ਨਾ ਮੱਠੀ ਪਈ ਆ, ਇਹਨੂੰ ਪਹਿਲਾਂ ਨਾਲੋਂ ਵੀ ਜੋਸ਼ ਨਾਲ ਲੜ ਰਹੇ ਨੇ ਤੇ ਜਿੱਤਣ ਤੱਕ ਲੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਵਿਚਾਰਾਂ ਦੇਣੀਆਂ ਚਾਹੋਗੇ ਤੇ ਸਾਡੀ ਸੰਗਤਾਂ? ਅੱਜ ਹੀ ਅਸੀਂ ਇੱਥੇ ਨਿਊਯਾਰਕ ਦੇ ਵਿੱਚ ਜਿਹੜੀ 34ਵੀਂ ਸਿੱਖ ਡੇ ਪਰੇਡ ਹੋ ਰਹੀ ਆ ਉਹਦੇ ਸੰਬੰਧ 'ਚ ਸਾਰੇ ਇੱਥੇ ਆਏ ਹੋਏ ਨੇ। ਸਿੱਖ ਕਮਿਊਨਿਟੀ ਜਿਹੜੀ ਆ ਉਹ ਸੈਲੀਬ੍ਰੇਟ ਕਰਦੀ ਆ ਸਿੰਸ 1984 ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ। ਉਸ ਤੋਂ ਬਾਅਦ ਸਿੱਖਾਂ ਨੇ ਫੈਸਲਾ ਕੀਤਾ ਸੀਗਾ ਕਿ we will not participate in India Day parade from onwards. So since 1985 the Sikhs of New York, New Jersey and tri-state area, they have their own parade. So this is kind of historic for us that we are a separate nation. We have cut our ties with the Brahminical Indian regime. We have nothing against Indian people. They're beautiful people, but we have cut our ties with the Manu Simriti and the Indian Brahminical system. So the Sikh nation has decided to have their own parade. While we're struggling to get our own country, we are trying to be a nation. We are building up our infrastructure. Thank you. Ever heard of government use its own army, navy and air force to attack their own people? This is what they did in 1984. So June 84 ਦੇ ਵਿੱਚ ਜਿਸ ਦਿਨ ਉਹਨੇ ਸਾਡਾ ਅਕਾਲ ਤਖਤ ਸਾਹਿਬ ਢਾਇਆ ਆ, ਉਸ ਦਿਨ ਤੋਂ ਸਿੱਖਾਂ ਨੇ ਅਲੱਗ ਪਰੇਡ ਕਰਨੀ ਸ਼ੁਰੂ ਕੀਤੀ ਆ। ਅੱਜ ਸਿੱਖ ਕਲਚਰ ਸੁਸਾਇਟੀ ਇਸ ਵਧਾਈ ਦੀ ਪਾਤਰ ਆ। ਜਿਹੜੀ ਮੈਨੇਜਮੈਂਟ ਕਮੇਟੀਆਂ ਪਹਿਲਾਂ ਰਹੀਆਂ ਨੇ, ਜਿਹੜੀਆਂ ਹੁਣ ਨੇ, ਸਮੂਹ ਗੁਰਦੁਆਰੇ ਇਸ ਏਰੀਆ ਦੇ ਜਿਹੜੇ ਕਿ ਇਸ ਪਾਰਟਿਸਿਪੇਟ ਕਰਦੇ ਨੇ, ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਤੁਸੀਂ, ਇਹ ਕੋਈ ਮੇਲਾ ਨਹੀਂ ਹੈ, ਇਹ ਸਾਡੀ ਡੈਸਟੀਨੀ ਹੈ, ਇਹ ਸਾਡਾ ਇੱਕ ਸਟਰਗਲ ਆ। ਅਸੀਂ ਇਹ ਫੈਸਲਾ ਕੀਤਾ ਹੈ ਉਹਨਾਂ ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਨੇ ਇੰਡੀਅਨ ਸਟੇਟ ਨਾਲ, ਇੰਡੀਅਨ ਆਰਮੀ ਨਾਲ ਲੜ ਕੇ ਉਹਨਾਂ ਤੋਂ ਹਾਰ ਨਹੀਂ ਮੰਨੀ। ਉਹਨਾਂ ਨੇ ਵਿਚਾਰਕ ਜੰਗ ਲੜੀ ਆ, ਉਹਨਾਂ ਨੇ ਸਿਧਾਂਤਕ ਜੰਗ ਲੜੀ ਆ। ਉਹਨਾਂ ਨੇ ਇਹ ਜੰਗ ਲੜ ਕੇ ਉਸ ਦਿਨ ਇਸ ਗੱਲ ਦਾ ਐਲਾਨ ਕੀਤਾ ਆ ਕਿ ਸਿੱਖ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ ਸੀ ਕਿ ਮੇਰਾ ਖਾਲਸਾ ਜਿਹੜਾ ਨਿਰਾਲਾ ਹੈ। ਅੱਜ ਮੈਂ ਤੁਹਾਡੇ ਨਾਲ ਅੱਜ ਦੀ ਇਹ ਪਰੇਡ ਸਿੱਖ ਕਲਚਰ ਸੁਸਾਇਟੀ ਨੇ ਤੇ ਬਾਕੀ ਸਮੂਹ ਗੁਰਦੁਆਰਿਆਂ ਨੇ ਡੈਡੀਕੇਟ ਕੀਤੀ ਆ ਜਿਹੜੇ ਸਿੰਘ ਜੇਲ੍ਹਾਂ ਦੇ ਵਿੱਚ ਨੇ। We just want to let you know that in Indian prisons there are people who are behind bars for last 30 years. You have seen their pictures. I will mention some of them. Bhai Jagtar Singh Hawara, Bhai Balwant Singh Rajana, Gurmeet Singh, Bhai Jagtar Singh Tara, Bhai Devinder Pal. ਇਹ ਸਾਰੇ ਸਿੰਘ ਜਿਹੜੇ ਨੇ ਪਿਛਲੇ 30 ਸਾਲ ਤੋਂ ਇੰਡੀਆ ਦੀ ਜੇਲ੍ਹ ਦੇ ਵਿੱਚ ਨੇ। ਇਹਨਾਂ ਦੀ ਸਜ਼ਾ ਪੂਰੀ ਹੋਈ ਨੂੰ ਜਿਹੜੀ ਕਿ ਇਹਨਾਂ ਦੇ ਕ੍ਰਾਈਮ they committed, that they raised their voice. I told you the story last time. The only crime Professor Puller has committed, that he wanted to know where are the 35 students and the teachers of Guru Nanak Engineering College. He just wanted to know where they are. And this is the only crime he committed. Now the Indian government had charged him for many other crimes, the false crimes, and they booked him for the rest of his life in jail. And same thing with Bhai Jagtar Singh Hawara. Punjab was responsible for thousands and thousands of fake encounters. If anybody can do, please look into ensaf.org, ENSAFF.org. 11,000 fake encounters in less than 3 years. This is the record that the Indian army, the Indian democracy and Indian so-called Brahminical regime has against the Muslims, Christians, Sikhs and the Dalits. Dalits are our brothers and sisters. I just want to inform everybody here that there is still a system called untouchability in India. They classify the mankind into different classes, and Brahminical regime, the India's so-called Modi, the democracy of India, still consider people untouchable. And those people are our brothers and sisters. We want everybody who's here, please do something about it. If we just come here, talk about it a few minutes, and we go home and then forget about it, nothing is going to happen.
they will keep killing. Punjab will become the killing fields of India. Kashmir will become killing fields of India. Dalit will suffer, Muslims will suffer, and Christians, they will be burned alive in Orissa and everywhere else. So I just want to thank everybody, thank you, the committee of Sikh Cultural Society Richmond Hill, to give us a chance to speak here, speak our hearts out, speak about the Sikh freedom. So I want to thank everybody who's coming here, and I want everybody to go home with this pledge that we will not rest, we will not quit, and we will not give up. We will fight till the freedom of the people and our nation Khalistan. Vaheguru Ji Ka Khalsa, Vaheguru Ji Ki Fateh. Baba Kaum Sant Jarnail Singh Khalsa Pindawale. Baba Kaum Sant Jarnail Singh Khalsa Pindawale. Akal Takat Toy Awaaz. Leke ravange. Bad ke ravega. Leke ravange. Saadi jang, saadi jaan. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਗੁਰਿੰਦਰ ਜੀ ਮਾਨਾ ਸਾਡੇ ਭਾਈ ਸਾਹਿਬ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਬੁਲਾਰੇ ਬੋਲ ਜਾਂਦੇ ਨੇ ਉਹ ਇੱਥੇ ਹੀ ਬੈਠੇ ਰਹੋ ਕਿਉਂਕਿ ਜਿਨ੍ਹਾਂ ਨੂੰ ਪਹਿਲਾਂ ਸਮਾਂ ਮਿਲ ਜਾਂਦਾ ਉਹ ਚਲੇ ਜਾਂਦੇ ਨੇ ਕਿਸੇ ਨੇ ਜਾਣਾ ਨਹੀਂ ਜੇ ਉਹਨਾਂ ਸਿੰਘਾਂ ਲਈ ਆਪਾਂ ਅੱਜ ਆਏ ਆ ਐਡਾ ਵੱਡਾ ਪ੍ਰੋਗਰਾਮ ਲਿਖਿਆ ਸੋ ਆਉਣ ਵਾਲੇ ਬੁਲਾਰਿਆਂ ਲਈ ਮੈਂ ਬੇਨਤੀ ਕਰਾਂਗਾ ਸਾਡੇ ਗੁਰਦੇਵ ਸਿੰਘ ਜੀ ਕਾਂਗ ਹਿਮਰਟ ਚੇਅਰਮੈਨ ਦੇ ਆਉਣ ਵਾਲੇ ਬੁਲਾਰੇ ਜੀ ਆ ਕਹਿਣਗੇ ਜੀ ਗੁਰਦੇਵ ਸਿੰਘ ਜੀ ਕਾਂਗ I would like to be our public advocate, Jwami William. He's here now, and let's see because he's running for the New York State Governor. And right now he's the public advocate. Please come to the podium and let him speak, and then we can continue on our own speakers. Because anyone, our guest, we have a priority for them. So, Jwami William, warmly welcome. You attend the 6-day prayer. And you came to the Gurdwara too. And you are running for a New York State Governor. You are a very good guy. So here you go. Thank you so much. Wahara Gugu Khalfasa, Wahara Guruji Kefala. I want to thank the Sikh Cultural Center, External Affairs and Public Policy Chairman, Sukhjender Singh Nijar, and Community Advocate Japnet Singh. Thank you so much for giving me the opportunity. And thank you for allowing me to come at the temple and participate in the prayers as was mentioned. My name is Jamani Williams. I'm the public advocate of the City of New York. I am the second highest ranking elected official in the City of New York. I'm also running for governor of the state of New York. But I'm here today to make sure that the Sikh community knows that there are leaders and communities that are making sure that we stand with you at all times. There are leaders who are making sure at this time what's going on with the city, the state, and the federal government, that we're speaking out when there are hate crimes being committed against the Sikh community and calling them hate crimes. That there are people who are speaking out saying that we have to have all languages, including Punjab, included when we're trying to communicate, making sure we have the community center that's needed. We have people who are speaking out and speaking up for people's voices who have been ignored for far too long. We do see a rise, unfortunately, in hate crime and a rise in violence. I've been a leading voice on public safety for such a long time. I'm very proud that we have a diverse community in my public advocate's office. We have to have that on the state level as well. I know all of us have probably known people we've lost during this pandemic. We've lost tens of thousands of New Yorkers, including Sikhs. And what we have to do now in their honor is not return to normal that we were before, when the Sikh community was being ignored, when all the issues were being ignored. We need a new normal. We have to normalize folks' lives, but we have to make sure we address all the issues, and that's why I'm running. Thank you so much. Thank you for this day. Thank you for your culture and everything you do for our city and our state. Now we are going to be honor our public advocate. One thing I want to tell you, this one the first time in the New York history, New York City Governor come to the parade and come to the Gurdwara. Today our Honorable Mayor Eric Adam, he attended the parade. Our city speaker, City Council Speaker, Andrea Adam, she attended the parade, and all the senator and our elected official. But we really appreciate it because now they realize the Sikh community is always fighting for the front line. Even when the Sandy came and the COVID came, and we are the part of the New York City, they acknowledge, and we're going to work with all the elected officials. So thank you. Now we're going to be honor our public advocate, Mama William. So please,
Yeah. So we like that kind of our public elected official. Sat Sri Akal. Vaheguru Ji Ka Khalsa, Vaheguru Ji Ki Fateh. Now stage back to our judges. Our secretary, Black Hassan. No, this is my only duty. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਗਲੇ ਬੁਲਾਰੇ ਨੇ ਸਾਡੇ ਭਾਈ ਬੂਟਾ ਸਿੰਘ ਜੀ ਫੜੌਦ, ਜਿਹੜੇ ਕਿ ਪਿਛਲੇ 3 ਦਹਾਕਿਆਂ ਤੋਂ ਜਿਹੜੀ ਸਿੱਖ ਕੌਮ ਦੀ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਨਾਲ ਰਲ ਕੇ ਬੜੀ ਚੜ੍ਹਦੀ ਕਲਾ ਨਾਲ ਹਰ ਤੁਹਾਡਾ ਕੋਈ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਸਾਡੇ ਵੀਰ ਨਰਿੰਦਰ ਸਿੰਘ, ਸਰਜੀਤ ਸਿੰਘ ਕਲਾਰ ਤੇ ਸਾਰੇ ਪਹੁੰਚੇ ਨੇ। ਤੇ ਮੈਂ ਹੁਣ ਬੇਨਤੀ ਕਰੂੰਗਾ ਭਾਈ ਬੂਟਾ ਸਿੰਘ ਜੀ ਫੜੌਦ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਭਰਿਆ ਦਿਹਾੜਾ ਹੈ ਜਿੱਥੇ ਕਲਗੀਧਰ ਪਾਤਸ਼ਾਹ ਨੇ 1699 ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ। ਆਪਾਂ ਸਾਰਿਆਂ ਨੂੰ ਪਤਾ ਕਿ ਇਸ ਨਗਰ ਕੀਰਤਨ ਇਸ ਪਰੇਡ ਦੀ ਅਹਿਮੀਅਤ ਕੀ ਆ, ਜਿਸ ਸਪਿਰਿਟ ਦੇ ਵਿੱਚੋਂ ਇਹ ਨਿਕਲੀ ਆ, ਜਿਸ ਆਈਡੀਓਲੋਜੀ ਨੂੰ ਇਹਨੇ ਧਾਰਨ ਕੀਤਾ ਹੋਇਆ, ਇਹ ਇੱਕ ਵਿਸ਼ੇਸ਼ ਨਗਰ ਕੀਰਤਨ ਹੈ। ਮੈਂ ਸਮਝਦਾ ਸਾਰੀ ਦੁਨੀਆ ਦਾ, ਜਿਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦੁਨੀਆ ਦੇ 2 ਵੱਡੇ ਭਗਿਆੜ ਧਰਮਾਂ ਦੇ ਵਿਚਾਲੇ ਇੱਕ ਲਾਈਨ ਖਿੱਚ ਕੇ ਇੱਕ ਐਸਾ ਧਰਮ ਖੜਾ ਕੀਤਾ, ਕੱਲਾ ਧਰਮ ਨਹੀਂ ਇੱਕ ਕੌਮ ਵੀ ਪੈਦਾ ਕੀਤੀ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਨ੍ਹਾਂ ਭਗਤਾਂ ਨੂੰ ਸ਼ੂਦਰ ਦਾ ਨਾਂ ਦਿੱਤਾ ਗਿਆ, ਮਨੂ ਸਿਮਰਤੀ ਨੇ, ਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੂੰ ਜਗ੍ਹਾ ਦਿੱਤੀ। ਤੇ ਕਲਗੀਧਰ ਪਾਤਸ਼ਾਹ ਨੇ 1699 ਦੇ ਵਿੱਚ ਜਿਹੜੀ ਅਨਟੱਚੇਬਲ ਸ਼ੂਦਰਾਂ ਦੀ ਗੱਲ ਹੋਈ ਆ, ਅਸੀਂ ਸਾਰੇ ਹੀ ਸ਼ੂਦਰਾਂ ਦੀ ਲਾਈਨ ਦੇ ਵਿੱਚ ਸੀ ਮਨੂ ਸਿਮਰਤੀ ਦੇ ਮੁਤਾਬਕ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪ੍ਰੈਕਟੀਕਲ ਕਰਕੇ ਖੰਡੇ ਦੀ ਪੌਲ ਦੇ ਕੇ ਜਿਹੜਾ ਸਾਨੂੰ ਇਸ ਜਾਤ ਪਾਤ ਦੇ ਕੋਡ ਨੂੰ ਵੱਢਿਆ। ਭਾਵੇਂ ਉਦੋਂ ਪਹਾੜੀ ਰਾਜਿਆਂ ਨੇ ਕਿਹਾ ਸੀ ਕਿ ਸਾਨੂੰ ਵੱਖਰਾ ਜਿਹੜਾ ਵਾਟਾ ਅੰਮ੍ਰਿਤ ਦਾ ਤਿਆਰ ਕਰ ਦਿੱਤਾ ਜਾਵੇ ਤੇ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਹਾਂ, ਤੇ ਕਲਗੀਧਰ ਪਾਤਸ਼ਾਹ ਨੇ ਇਸ ਤਰ੍ਹਾਂ ਨਹੀਂ ਸੀ ਹੋਣ ਦਿੱਤਾ। ਜਿੱਥੋਂ ਤੱਕ ਅੱਜ ਗੱਲ ਸਾਡੀ ਕੌਮੀਅਤ ਦੀ ਖੜੀ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਾਵਰਨ ਧਰਮ ਦੀ ਖੜੀ ਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਖਾਲਸੇ ਦੀ ਖੜੀ ਆ। ਕਿਉਂਕਿ ਮੈਂ ਸੀਮਤ ਗੱਲ ਕਰਨੀ ਚਾਹੁੰਦਾ, ਆਪਣੀ ਗੱਲ ਅੱਜ ਕੌਮੀਅਤ ਦੀ ਤੇ ਪੰਜਾਬ ਦੀ ਖੜੀ ਆ। ਇਹਨੂੰ ਜਿੱਤਣਾ ਆਪਾਂ ਕਿੱਦਾਂ? ਅਸੀਂ ਆਪਣੀ ਕੌਮ ਲਾ ਲਾ ਕੇ ਮੋਰਚੇ ਪ੍ਰੋਟੈਸਟ ਕਰ ਕਰਕੇ ਅਸੀਂ ਹੁਣ ਇਹ ਕੌਮ ਨੂੰ ਥਕਾਉਣਾ ਨਹੀਂ। ਹੁਣ ਆਪਾਂ ਇੱਕ ਮੋਰਚਾ ਲਾਈਏ ਪੰਜਾਬ ਦੀ ਆਜ਼ਾਦੀ ਦੇ ਲਈ, ਚਾਹੇ ਕੋਈ ਇਲੈਕਸ਼ਨ ਪ੍ਰੋਸੈਸ 'ਚ ਆ, ਚਾਹੇ ਕੋਈ ਸਿੱਧੀ ਲੜਾਈ ਲੜਦਾ, ਚਾਹੇ ਕੋਈ ਰੈਫਰੈਂਡਮ ਨਾਲ ਲੜਾਈ ਲੜਦਾ। ਸਾਨੂੰ ਸਾਰੀਆਂ ਲੜਾਈਆਂ ਦੀ ਲੋੜ ਆ ਪੰਜਾਬ ਦੀ ਧਰਤੀ ਦੇ ਵਿੱਚ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸਨ ਬਤੌਰ, ਅਸੀਂ ਸਟੇਟ ਡਿਪਾਰਟਮੈਂਟ ਦੇ ਕੋਲ ਗਏ। ਸਰਦਾਰ ਜਸਪ੍ਰੀਤ ਸਿੰਘ ਹੁਣੀ ਇੱਥੇ ਮੇਰੇ ਮਗਰ ਖੜੇ ਨੇ, ਗਵਾਹ ਨੇ ਮੌਕੇ ਦੇ। ਤੇ ਸਟੇਟ ਡਿਪਾਰਟਮੈਂਟ ਨੇ ਕਿਹਾ ਸੀ ਕਿ ਮਿਸਟਰ ਮਾਨ, ਤੇਰੀ ਜਿਹੜੀ ਹੋਮ ਮਿਨਿਸਟਰੀ ਆ ਉਹਦਾ ਸਾਨੂੰ ਕਹਿਣਾ ਆ ਕਿ ਅਸੀਂ ਤੈਨੂੰ ਸਮਾਂ ਨਾ ਦਈਏ, ਪਰ ਤੂੰ ਇਲੈਕਟਡ ਅਫੀਸ਼ੀਅਲ ਹੈ ਤੇ ਅਸੀਂ ਤੈਨੂੰ ਇਹ ਸਮਾਂ ਜ਼ਰੂਰ ਦੇਵਾਂਗੇ, ਤੂੰ ਆਪਣੀ ਗੱਲ ਕਰ। ਉਸ ਵੇਲੇ ਸਾਧ ਸੰਗਤ ਜੀ, ਕੈਲੀਫੋਰਨੀਆ ਦੇ ਵਿੱਚ ਇੱਕ ਡਾਕੂਮੈਂਟਰੀ ਟੈਰੋਰਿਜ਼ਮ ਦੇ ਉੱਤੇ ਤਿਆਰ ਕੀਤੀ ਸੀ ਅਮਰੀਕਾ ਦੀ ਸਟੇਟ ਡਿਪਾਰਟਮੈਂਟ ਨੇ, ਜਿਹਦੇ ਵਿੱਚ ਸਿੱਖਾਂ ਨੂੰ ਪਾਇਆ ਗਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਅਗਰ ਤੁਸੀਂ ਇਹ ਡਾਕੂਮੈਂਟਰੀ ਵਿਖਾਓਗੇ ਤਾਂ ਸਾਡੇ ਉੱਤੇ ਨਸਲੀ ਹਮਲੇ ਵਧਣਗੇ। ਨਾਲ ਉਹਨਾਂ ਨੇ 3 ਹਿੰਦੂਤਵ ਦੀਆਂ ਜਥੇਬੰਦੀਆਂ ਦੇ ਨਾਂ ਦਿੱਤੇ ਵੀ ਇਹਨਾਂ ਦੇ ਉੱਤੇ ਵੀ ਬੈਨ ਲਾਓ ਜੇ ਤੁਸੀਂ ਸਾਡੇ ਸਿੱਖਾਂ ਦੇ ਲਾਏ ਆ। ਸਾਧ ਸੰਗਤ ਜੀ, ਮਹੀਨੇ ਦੇ ਵਿੱਚ ਉਹਨਾਂ ਆਰਗੇਨਾਈਜੇਸ਼ਨਾਂ ਦੇ ਉੱਤੇ ਵੀ ਬੈਨ ਲੱਗਾ। ਸਾਨੂੰ ਕਿਸੇ ਤਰ੍ਹਾਂ ਦੀ ਆਪਰਚੁਨਿਟੀ ਨਹੀਂ ਗਵਾਉਣੀ ਚਾਹੀਦੀ। ਜਿਹੜੇ ਵੀਰ ਵੋਟ ਬੈਂਕ ਦੇ ਵਿੱਚ ਨਹੀਂ ਰੱਖਦੇ ਆਪਣਾ ਵਿਸ਼ਵਾਸ, ਫਿਰ ਅਸੀਂ ਐਸਜੀਪੀਸੀ ਦੇ ਵਿੱਚ ਰੱਖਦੇ ਆ ਨਾ। ਸਾਨੂੰ ਐਸਜੀਪੀਸੀ ਤੋਂ ਪਛਾਣਨਾ ਚਾਹੀਦਾ। ਸਾਨੂੰ ਜਿਹੜੇ ਵੀ ਆਪਰਚੁਨਿਟੀ ਆ ਉਹ ਨਹੀਂ ਛੱਡਣੀ ਚਾਹੀਦੀ। ਆਪਾਂ ਆਪਣੀ ਕੌਮੀਅਤ ਵੱਲ ਵਧੀਏ, ਆਪਾਂ ਆਪਣੇ ਸਿਧਾਂਤਾਂ ਵੱਲ ਵਧੀਏ, ਕਿਉਂਕਿ 3 ਨਿਊਕਲੀਅਰ ਮੁਲਕਾਂ ਦੇ ਵਿਚਾਲੇ ਸਾਡੀ ਸਭਿਅਤ ਫਸੀ ਹੋਈ ਆ। ਅਗਰ ਕਦੇ ਵੀ ਇਹਨਾਂ ਦੀ ਜੰਗ ਹੋ ਗਈ ਤੇ ਅਸੀਂ ਹਮੇਸ਼ਾ ਵਾਸਤੇ ਖਤਮ ਹੋ ਜਾਾਂਗੇ। ਸੋ ਮੇਰਾ ਸਮਾਂ ਵੀ ਸਮਾਪਤ ਹੋ ਗਿਆ ਨਾ। ਹਾਂ, ਮੈਂ ਨਾਲ ਬੇਨਤੀ ਕਰਨੀ ਚਾਹੁੰਦਾ, ਸਰਦਾਰ ਸੁਖਵਿੰਦਰ ਸਿੰਘ ਹੰਸਰਾ ਜਿਹੜੇ ਬਹੁਤ ਵੱਡੇ ਖਾਲਿਸਤਾਨੀ ਸਾਡੇ ਲੀਡਰ ਹੋਏ ਨੇ ਕੈਨੇਡਾ 'ਚ, ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਦੇ ਦੋਵੇਂ ਜੰਗ ਨੌਜਵਾਨ ਬੱਚੇ ਵੀ ਇੱਥੇ ਆਏ ਹੋਏ ਨੇ, ਹਰਪ੍ਰੀਤ ਸਿੰਘ ਤੇ ਜਸਪ੍ਰੀਤ ਸਿੰਘ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਹੰਸਰਾ ਸਾਹਿਬ ਨੇ 40 ਸਾਲ ਬੇਨਤੜਕ ਹੋ ਕੇ, ਜਿਹੜੇ ਕਿ ਉਹ ਬੇਵਕਤ ਉਹਨਾਂ ਦਾ ਕਾਲ ਚਲਾਣਾ ਹੋ ਗਿਆ ਸੀ। ਉਹਨਾਂ ਦੇ ਦੋਨੇ ਬੱਚੇ ਆਏ, ਅਸੀਂ ਉਹਨਾਂ ਦਾ ਵੈਲਕਮ ਵੀ ਕਰਦੇ ਆ।
ਸਾਹ ਹਿੰਮਤ ਸਿੰਘ ਹੋਣੀ ਮੇਰੇ ਖਿਆਲ ਕੋਈ ਫਲੈਗ ਵੀ ਤਿਆਰ ਕੀਤਾ, ਉਹਨਾਂ ਦਾ ਸਨਮਾਨ ਵੀ ਅਸੀਂ ਕਰਨਾ। ਸਾਰੀ ਸਾਧ ਸੰਗਤ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਵੀ ਅਰਜ਼ ਕਰਦਾ। ਤੇ ਆਪਾਂ ਜਿਸ ਮਿਸ਼ਨ ਵਾਸਤੇ ਇਹ ਨਗਰ ਕੀਰਤਨ ਨਿਕਲਿਆ, ਜਿਸ ਕੌਮੀਅਤ ਵਾਸਤੇ, ਤੇ ਆਪਾਂ ਉਹਦੇ ਵੀ 5 ਨਾਅਰੇ ਬੁਲੰਦ ਕਰਨੇ ਆ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੁਲਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਸਮੇਂ ਦੇ ਵਿੱਚ ਰਹੋ, ਥੋੜਾ ਜ਼ਿਆਦਾ ਸਮਾਂ ਨਾ ਲਓ, ਕਿਉਂਕਿ ਮੇਰੇ ਲਈ ਵੀ ਮੁਸ਼ਕਲ ਬਣ ਜਾਂਦੀ ਆ। ਬੁਲਾਰੇ ਸਾਰਿਆਂ ਨੂੰ ਸਮਾਂ ਮਿਲਣਾ 2-2 4-4 ਮਿੰਟ ਇੱਕ ਤੇ ਇੱਕ ਝੜਦੀਆਂ ਨੇ। ਪੰਥ ਲਈ ਬੜੀ ਸੇਵਾ ਸਾਰਿਆਂ ਦੀ। ਔਰ ਮੇਰੀ ਫਿਰ ਇਹ ਬੇਨਤੀ ਹੈ ਵੀ ਜਿਹੜੇ ਬੁਲਾਰੇ ਬੋਲ ਜਾਂਦੇ ਨੇ ਉਹ ਭਾਈ ਬੈਠੇ ਰਹਿਣ। ਹੁਣ ਮੈਂ ਬੇਨਤੀ ਕਰੂੰਗਾ ਮਾਸਟਰ ਮਹਿੰਦਰ ਸਿੰਘ ਜੀ, ਜਿਹੜੇ ਸਾਬਕਾ ਪ੍ਰਧਾਨ ਸਿੱਖ ਕੌਂਸਲ ਸੋਸਾਇਟੀ ਅਤੇ ਹੁਣ ਮੌਜੂਦਾ ਗੁਰਦੁਆਰਾ ਬਾਬਾ ਮੱਖਣ ਸਾਹਿਬ ਲਵਾਣੇ ਵੱਲੋਂ ਉਹ ਬੋਲਣਗੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਦੋਂ ਵੀ ਅਸੀਂ ਕੋਈ ਪੰਥਕ ਕਾਜ ਹੁੰਦੇ, ਜਿਵੇਂ ਡੀਸੀ ਵਿੱਚ ਗਏ ਪਿੱਛੇ ਪਹਿਲਾਂ ਪਰੇਡ ਸੀ, ਉਸ ਦਿਨ ਵੀ ਉਹਨਾਂ ਨੇ ਬੱਸਾਂ ਭੇਜੀਆਂ ਸੀ, ਅੱਜ ਵੀ। ਸੋ ਮੈਂ ਹੁਣ ਬੇਨਤੀ ਕਰਨਾ 2 ਮਿੰਟ ਵਾਸਤੇ ਮਾਸਟਰ ਮਹਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We heard the views of independence of the Sikhs from our friends, and we have been moving together with them for a long period of time, and it is well said. Democracy is for the people, by the people, and of the people. The government who does not listen to the voice of the people, their dead end is certain. So on this occasion, I congratulate all the people who come over here, and I am concerned about the future of our community in the United States of America. I am happy today to see almost all the political elected leaders are over here, and I see and I am very happy that the majority, Senate Majority Leader Chuck Schumer was present over here. It means something. It means that the parade that we started 34 years before, it has brought its color. Now they are recognizing the Sikhs are also living in the United States of America in large number. Our voice is heard. And when some mishappening happen in Richmond Hill, all the political leaders come to the Gurdwara Sikh Culture Society and they show the concern and unity with us, and they all condemn the hate violence. We have to live as a positive citizen of the United States of America. I will request everybody, take care of your children. They should be well educated. They should be well trained. And there is a well-known saying that it is quality, not quantity. Sikh can rule with quality, not with quantity. So we have to create professionals. We have to make our kids highly educated so that we can pursue our goal in this country. This is the country of my choice. We come in this country with our own will, and we come for the brighter future. We want to see our kids are safe over here, and they are representing the whole of the society of America. So please participate in the election of the political leader. Please make them contribution. Anyway, we are supposed to give 10% of our income for the social causes. This is the social cause that will recognize us here in the United States of America. So with these words, I congratulate the people who come over here, and Khalsa Sadhana Divas ਦੀ ਵਧਾਈ ਜਿਹੜੀ ਉਹ ਸਾਰੇ ਸਮੂਹ ਦੁਨੀਆ 'ਚ ਵਸਦੇ ਸਿੱਖਾਂ ਨੂੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you so much, Master Ji. Now I'd like to be invited Ukrainian National Women League of America, Maria Venegar. And we have all the elected officials too. Please take a patience. We have a 1 hour. I want to give you each president of the Gurdwara and our former president of the Gurdwara. Each one has to be given the time on the stage. So now Maria Venegar. After that we have our Senator, U.S. Senator Chuck Schumer, Majority Leader, represent the New York.
he recognized us for the Sikh. So now we can give him 1 minute to the general. Okay, let's see. Actually, woman is first now, our senator is first. Thank you. Thank you. I enjoyed marching with all of you, but I have to go swear in my new city councilman. I'm supposed to be in Brooklyn at 4:15, so I apologize for breaking in, but I promised I would be here. First, let me say this. I love the Sikh community. And over all of the years, I have worked to bring more Sikhs to New York. The Sikh community is a hard-working community. The Sikh community starts businesses that employs people. The Sikh community is a God-fearing community. The Sikh community is family-oriented community. It is just what we need in New York. And the more Sikhs there are in New York, the better New York will be. That is also true for America. And as the leading advocate for immigration there. So I want to say something on a dark note. We have seen Sikhs. We saw after 9/11, of course, the bigotry against Sikhs. But we're seeing it raise its ugly head again. And in the last few weeks, 3 Sikhs have been brutalized simply because they are Sikh. I have made clear to the federal government under the Asian hate crimes bill that we passed, that not only should the city go after these people, but the federal government should go after the people who attack the Sikhs and give them the sentences in jail they deserve. So I am the majority leader, as you know, the first ever in New York. As long as I am majority leader, the Sikh community will have a powerful, strong, and unrelenting friend in as the head of the United States Senate. God bless you. God bless this great Sikh community. Thank you very much, everybody. Thank you so much, Senator, because you come twice. First, you came in the beginning of the parade. We give you the honor of your flag. Now you come to the podium too. Thank you so much. Now we feel you are our own home, you know. Thank you. So now I like to be Maria Wenger to say a few words about the Ukrainian people, because what's going on. Same thing is happening our. So I tell my the ਜਿਹੜੇ ਮੇਰੇ ਵੀਰ ਸਟੇਜ ਤੇ ਆ ਵਾਧੂ ਉਹਨਾਂ ਨੂੰ ਕਹੋ ਜਿਹੜੇ ਬੋਲ ਚੁੱਕੇ ਨੇ ਜਾਂ ਦੂਸਰੇ ਨੇ ਉਹਨਾਂ ਕੋ ਪਲੀਜ਼ ਆਪਣੇ ਬੱਚੇ ਦਾ ਖਾਲੀ ਆ ਜਿਵੇਂ ਜਿਵੇਂ ਸਪੀਕਰ ਆਉਂਦੇ ਆ ਉਹਨਾਂ ਦੇ ਨਾਲ ਨਾਲ ਤੁਸੀਂ ਆਓ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। I like to now Maria Wenger. You know, especially United Sikh, Gurdiyal Singh. He set up the food camp over there. He the guy recognized all the Sikh community, regardless which country you are. United Sikhs reaching there with the food. So, Maria. Thank you. Good day to good people. It's my honor to share with you the celebration of birth of Khalsa. That's where you hear about human rights as one, about human rights. That's something that currently my nation, my people are fighting with in Ukraine. My name is Maria Wenger and I'm the Ukrainian national. I'm originally from Ukraine. As you all know and heard in news, currently there is a very terrible invasion from Russia. It's not an invasion, it's a war. They are fighting against Ukraine, Ukrainians. They are trying to eradicate the religion, the culture. It's very painful for us. I represent the Ukrainian National Women League of America. It's the oldest organization in America. We're almost 100 years old, and we are very pleased to be invited here right now, today, for this parade, and ask for your support, for your help. If you would like to open your hearts, as many have been doing this already at the United States at the corner today, we are collecting the resources for Ukrainians to get the medical supplies, the orthodox internal fixators for shattered bones, and bones vacuum systems to treat patients at the hospitals. This is something that we need as soon as possible.
And our organization will deeply appreciate all the support we can get from the Sikh organization and your rich community. Thank you so much for Hardayal Singh from the United States for inviting us here, and all the men and women of this community. Thank you. Have a nice day. Thank you so much, Maria. Ukraine! Now, Ukraine! Ukraine! Zindabad! Ukraine! Zindabad! Ukraine! Zindabad! Maria, wait a minute. We know the feeling of the Ukrainian people because our Sikh community is a genocide, and India before. We now know that your community is going to be genocide. We know the feeling. We know the pain. We know what's going on. So now you are a special guest today. We're going to honor you as a special guest. I tell my committee member, please honor you. And now I like to be our city council. Linda Lee, she represents the Queen. Please come to the podium because this is our all guest speaker. We have to give him first. So Linda Lee. Hi, good afternoon, everyone. Sat Shri Akal. I just wanted to say thank you so much for inviting me to this wonderful parade. And just like many of you, as our senator just said, we've been through so much in the last 2 years, and I just wanted to say especially thank you to the Sikh Culture Society, as well as the Gurdwara Sant Sagar, which is right in my district. I saw Babaji earlier. I don't know if he's still here. And all the leaders in the community. The Gurdwaras really came through. Everyone was feeding the community, and Sikhism, just like my religion of Christianity, is all about serving others. So I want to thank you all for stepping up, feeding the community, being there, and we will do whatever we can at the City Council to fight the hate crimes that have been happening recently. And as many of you know, as the first Korean American woman, so many people in my community don't feel safe to go out. And there have been so many attacks, and we need to really educate, we need to unify, we need to stand united with each other. So I just wanted to say thank you so much, and I stand with you all, and thank you, this is so wonderful. And finally, Bole So Nihal. Linda, step on this side, they're going to give you the honor because you are a city councilman. Now I give the stage back to our secretary because I know little rush, people pushing him too. Now the guest from California, Janti Singh, then Hemant Singh, then our Dr. Amarjit Singh. We have all the people left. Please be patient a little bit. So block us. ਕਹਿੰਦੇ ਨੇ ਪੰਥ ਦੀ ਸੇਵਾ ਕਰਨੀ ਬੜੀ ਔਖੀ ਆ। ਜਦੋਂ ਆਪਣਾ ਕਿਸਾਨੀ ਸੰਘਰਸ਼ ਚੱਲਿਆ ਉਸ ਸਮੇਂ ਨਿਊਯਾਰਕ ਦੀ ਧਰਤੀ ਤੇ ਭਾਈ ਜੋਗਾ ਸਿੰਘ ਨੇ ਜਿਹੜੀ ਕਿ ਐਮਬੈਸੀ ਘੇਰੀ ਰੱਖੀ 1 ਮਹੀਨਾ ਇਕੱਲੇ ਨਹੀਂ 1.5 ਮਹੀਨਾ, ਤੇ ਕੈਲੀਫੋਰਨੀਆ ਦੀ ਧਰਤੀ ਤੇ ਇਹ ਸਾਡਾ ਸੰਦੀਪ ਸਿੰਘ ਜੰਟੀ ਨੌਜਵਾਨ, ਇਹਦੇ ਪਰਿਵਾਰ ਨੇ 4 ਮਹੀਨੇ ਪੂਰਾ ਉਹ ਸੰਘਰਸ਼ ਦੇ ਵਿੱਚ ਹਿੱਸਾ ਪਾਇਆ। ਨਿਊਯਾਰਕ ਤੋਂ ਭਾਈ ਜੋਗਾ ਸਿੰਘ ਤੇ ਸੰਦੀਪ ਸਿੰਘ ਜੰਟੀ ਤੇ ਸਾਡੇ ਜਿਹੜੇ ਮੇਰੇ ਵੀਰ ਦੀਪ ਸਿੱਧੂ, ਜਿਨ੍ਹਾਂ ਨੇ ਪਿਛਲੇ ਦਿਨ ਆਪਣੀ ਪੰਥ ਦੀ ਸੇਵਾ ਕਰਦੇ, ਮਹਾਰਾਜ ਦੀ ਪੰਥ ਦੀ ਸੇਵਾ ਲਈ ਹਰ ਦਮ ਹਰ ਸਾਹ ਪੰਥ ਲਈ ਵਾਰਿਆ, ਅਤੇ ਨਿਊਯਾਰਕ ਦੀ ਧਰਤੀ ਦੇ ਸਾਡੇ ਰਾਣਾ ਸਿੰਘ ਰਾਣਾ ਜਿਨ੍ਹਾਂ ਨੇ ਖਾਲਿਸਤਾਨ ਦੀ ਸੰਘਰਸ਼ ਲਈ ਆਪਣਾ ਆਪਾ ਵਾਰਿਆ, ਉਹਨਾਂ ਨੂੰ ਵੀ ਸਮਰਪਿਤ ਆ। ਹੁਣ ਮੈਂ ਸੰਦੀਪ ਸਿੰਘ ਜਿਹੜੇ ਕਿ ਸਪੈਸ਼ਲ ਸਾਡੇ ਪਰੇਡ ਤੇ ਆਇਆ ਨੂੰ ਉਹਨਾਂ ਨੂੰ 2 ਮਿੰਟ ਲਈ ਕਰਾਂਗਾ। ਨੌਜਵਾਨ ਜਿਨ੍ਹਾਂ ਕਿ ਕੋਈ ਵੀ ਉੱਥੇ ਵੱਡਾ ਇਵੈਂਟ ਹੁੰਦਾ ਵਾ ਖਾਲਿਸਤਾਨੀ ਪੱਕੀ ਜਾਂ ਪਰੇਡ, ਉਹਦੇ ਵਿੱਚ ਸੰਦੀਪ ਸਿੰਘ ਪਹਿਲੇ ਨੰਬਰ ਤੇ ਹੁੰਦਾ। ਸੰਦੀਪ ਸਿੰਘ ਜੰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਸ ਨਿਊਯਾਰਕ ਦੀ ਧਰਤੀ, ਇਸ ਨਿਊਯਾਰਕ ਦੀ ਪਰੇਡ ਆ ਜਿੱਥੋਂ ਮੈਂ ਖੁਦ ਅਸੀਂ ਸਿੱਖਿਆ ਲੈ ਕੇ ਇਹ ਸਾਡੇ ਸਿੱਖ ਕੌਮ ਦੇ ਜਿਹੜੇ ਕੰਮ ਨੇ ਇਹਨਾਂ ਦੇ ਵਿੱਚ ਕੁਛ ਮਾਤਰ ਹਿੱਸਾ ਪਾਉਣ ਦੀ ਪ੍ਰੇਰਣਾ ਲਈ ਆ। ਇਹ ਨਿਊਯਾਰਕ ਦੀ ਧਰਤੀ ਨੇ ਮੈਨੂੰ ਤੇ ਘੱਟੋ ਘੱਟ ਇਸ ਧਰਤੀ ਨੇ ਬਖਸ਼ਿਆ। ਜੋ ਸਾਰਿਆਂ ਨਾਲੋਂ ਵੱਡਾ ਅਸੀਂ ਇੱਥੇ ਇੱਕ ਹਾਜ਼ਰੀ ਲਵਾਉਂਦੇ ਆ ਦੁਨੀਆ ਦੀ ਰਾਜਧਾਨੀ ਇਸ ਨਿਊਯਾਰਕ ਸ਼ਹਿਰ ਦੇ ਦਿਲ ਦੇ ਵਿੱਚ ਇੱਥੋਂ ਦੀ ਮੈਡੀਸਨ ਐਵਨਿਊ ਦੇ ਉੱਤੇ ਜੋ ਪਰੇਡ ਕਰਦੇ ਆ, ਇਹਦੇ ਵਿੱਚੋਂ ਸਾਰਿਆਂ ਨਾਲੋਂ ਵੱਡਾ ਜਿਹੜਾ ਸਾਡਾ ਮਹੱਤਵਪੂਰਨ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਆ ਉਹ ਸਾਡੇ
ਗੁਰੂ ਸਾਹਿਬਾਨ ਵੱਲੋਂ ਬਖਸ਼ੇ ਹੋਏ ਸਾਡੇ ਪਾਤਸ਼ਾਹੀ ਦਾਅਵੇ ਸਾਡੇ ਰਾਜ ਖਾਲਿਸਤਾਨ ਦਾ ਹੈ। ਜਦੋਂ ਵੀ ਕੋਈ ਗੱਲ ਦੇਖੋ, ਖਾਲਿਸਤਾਨ ਦੀ ਗੱਲ ਕਿੱਥੋਂ ਸ਼ੁਰੂ ਹੋਈ, ਕੌਣ ਕਰਦਾ? ਜਿਸ ਇਨਸਾਨ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਨਿਸ਼ਚਾ ਰੱਖ ਲਿਆ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ ਬਣ ਗਿਆ, ਚਾਹੇ ਜਨਮ ਤੋਂ ਪਰਿਵਾਰ 'ਚ ਜਨਮ ਲੈ ਕੇ ਸਿੱਖ ਬਣਿਆ, ਚਾਹੇ ਬਾਅਦ 'ਚ ਬਣਿਆ, ਤੁਸੀਂ ਬਾਏ ਡਿਫਾਲਟ ਹੀ ਖਾਲਿਸਤਾਨੀ ਹੋ। ਤੁਸੀਂ ਆਪਦੇ ਆਪ ਦੇ ਵਿੱਚ ਹੀ ਇਸ ਪਾਤਸ਼ਾਹੀ ਦਾਅਵੇ ਦੇ ਜਿਹੜੇ ਅਲੰਬਰਦਾਰੋਂ ਬਣ ਜਾਂਦੇ ਹੋ, ਕਿਉਂਕਿ ਇਸ ਰਾਜ ਦੀ ਗੱਲ ਸਾਰਿਆਂ ਨਾਲੋਂ ਪਹਿਲਾਂ ਸਾਡੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਸ਼ੁਰੂ ਕਰਦੇ ਨੇ। ਨਾਨਕ ਰਾਜ ਚਲਾਇਆ ਕੋਟ ਸਤਾਣੀ ਨੀਵ ਦੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਐਡਾ ਤਕੜਾ ਕਿਲੇ ਦੀ ਨੀਂਹ ਆ ਜਿਹੜੀ ਰਾਜ ਦੇ ਰੂਪ ਵਿੱਚ ਰੱਖੀ ਆ, ਜਿਹਨੂੰ ਅਸੀਂ ਫਾਲੋ ਕਰਦੇ ਆ। ਸਾਡੀ ਕੌਮ ਜਦੋਂ ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚ ਇਕੱਠੀ ਹੁੰਦੀ ਆ, ਸਾਡੇ ਕੈਲੀਫੋਰਨੀਆ ਪਿਛਲੀ ਦਿਨ ਗਦਰੀ ਬਾਬਿਆਂ ਦੀ ਧਰਤੀ ਉੱਤੇ ਵੱਡਾ ਇਕੱਠ ਹੋਇਆ। ਉਹ ਗਦਰੀ ਬਾਬੇ ਜਿਹੜੇ ਜਦੋਂ 19ਵੀਂ ਸਦੀ ਦੇ ਸ਼ੁਰੂ ਵਿੱਚ ਇੱਥੇ ਆਉਂਦੇ ਆ, ਤੁਸੀਂ ਹੈਰਾਨ ਹੋਵੋਗੇ 90% ਤੋਂ ਵੱਧ ਜਿਹੜੇ ਗਦਰੀ ਬਾਬੇ ਨੇ ਵਾਪਸ ਸ਼ਹੀਦੀਆਂ ਪਾਉਣ ਚੱਲ ਜਾਂਦੇ ਆ ਇਸ ਆਜ਼ਾਦੀ ਵਾਸਤੇ, ਜਿਹਦੀ ਆਵਾਜ਼ ਅਸੀਂ ਇੱਥੇ ਪ੍ਰਚੰਡ ਕਰਦੇ ਹਾਂ। ਜਿਹੜੀਆਂ ਜੇਤੂ ਬਹੁ ਗਿਣਤੀ ਸਰਕਾਰਾਂ ਨੇ ਘੱਟ ਗਿਣਤੀਆਂ ਦੇ ਉੱਤੇ ਕਾਬੂ ਪਾਉਣ ਲਈ ਤਰ੍ਹਾਂ ਤਰ੍ਹਾਂ ਦੇ ਚੱਕਰਵਿਊ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਘੜਦੀਆਂ ਰਹਿੰਦੀਆਂ ਨੇ। ਕਦੇ ਸਾਨੂੰ ਬੌਧਿਕ ਕੰਗਾਲੀ ਦੀ ਜੰਗ 'ਚ ਧੱਕਿਆ ਜਾਂਦਾ, ਸਾਡੇ ਯੂਨੀਵਰਸਿਟੀਆਂ ਦੇ ਸਾਡੇ ਸਕੂਲਾਂ ਦੇ ਸਿਲੇਬਸ ਚੇਂਜ ਕਰਕੇ ਸਾਡੇ ਬੱਚਿਆਂ ਨੂੰ ਇਸ ਲੈਵਲ ਦਾ ਐਜੂਕੇਸ਼ਨ ਸਿਸਟਮ ਦਿੱਤਾ ਜਾਂਦਾ ਵੀ ਉਹ ਉਹਨਾਂ ਲਈ ਵਾਕ ਬਣ ਜਾਂਦੇ ਆ, ਉਹਨਾਂ ਲਈ ਹਮਜੋਲੀ ਬਣ ਜਾਂਦੇ ਆ। ਪਰ ਜੋ ਸਾਡੇ ਨਗਰ ਕੀਰਤਨ ਹੁੰਦੇ ਹਨ, ਹਿਸਟੋਰੀਕਲ ਐਂਥਨੀ ਸਮਿਥ ਕਹਿੰਦੇ ਹਨ ਕਿ ਜਦੋਂ ਵੀ ਕੌਮਾਂ ਦੇ ਵਿੱਚ ਅੰਦਰੂਨੀ ਤੌਰ ਦੇ ਉੱਤੇ ਬਹੁ ਗਿਣਤੀਆਂ ਵੱਲੋਂ ਮਾਨਸਿਕ ਖੋਰਾ ਲੱਗਦਾ ਹੈ ਤਾਂ ਫਿਰ ਜਿਹੜੀਆਂ ਕੌਮਾਂ ਨੇ ਕਿਵੇਂ ਉੱਠਦੀਆਂ ਨੇ? ਫਿਰ ਜੋ ਸਾਡਾ ਹਿਸਟੋਰੀਕਲ ਕਲਚਰ ਹੈ ਉਹ ਪਲੇ ਦੇ ਵਿੱਚ ਆਉਂਦਾ। ਇਤਿਹਾਸਕ ਸੱਭਿਆਚਾਰ ਸਾਡਾ ਕੀ ਹੈ? ਜਦੋਂ ਕੌਮ ਆਪਣੀ ਪਿਤਾ ਪੁਰਖੀ ਧਰਤੀ ਤੇ ਉੱਥੋਂ ਦੇ ਨਾਇਕਾਂ ਨਾਲ, ਉੱਥੋਂ ਦੇ ਸ਼ਹੀਦਾਂ ਨਾਲ ਆਪਣਾ ਰਿਸ਼ਤਾ ਗੂੜਾ ਕਰਦੀ ਹੈ ਤਾਂ ਜਿਹੜੀ ਕੌਮ ਹੈ ਉਹਦੇ ਵਿੱਚ ਜਿਹੜਾ ਭਵਿੱਖ ਦਾ ਮਨੋਬਲ ਆ ਉਹ ਬਹੁਤ ਜ਼ਿਆਦਾ ਤਕੜਾ ਹੁੰਦਾ ਤੇ ਕੌਮ ਦੁਬਾਰਾ ਜਾਨਾਂ ਵਾਰ ਲਈ ਤਿਆਰ ਹੁੰਦੀ ਆ। ਇਹਦੀ ਉਦਾਹਰਨ ਸਿੱਖ ਕੌਮ ਸਮੇਂ-ਸਮੇਂ ਤੇ ਸੈੱਟ ਕਰ ਚੁੱਕੀ ਆ। ਪਿਛਲੇ ਸਾਲ ਦੇ ਵਿੱਚ ਜੋ ਐਡਾ ਵੱਡਾ ਸੰਘਰਸ਼ ਹੋਇਆ, ਜਿਹਦੀ ਲੀਡ ਸਿੱਖ ਕੌਮ ਨੇ ਕੀਤੀ, ਮੈਂ ਆਖਰੀ ਗੱਲ ਕਰਕੇ ਸਮਾਪਤ ਕਰ ਦੇਣੀ ਚਾਹੁੰਦਾ ਆਪਣੀ ਗੱਲ ਕਿ ਤੁਹਾਡੇ ਇਕੱਠਾਂ ਤੋਂ, ਤੁਹਾਡੇ ਸ਼ੋਰ ਸ਼ਰਾਬਿਆਂ ਨਾਲੋਂ ਜ਼ਿਆਦਾ, ਸਾਡੇ ਬਾਹੂਬਲ ਤੋਂ ਵੀ ਜ਼ਿਆਦਾ ਉਸ ਦਿੱਲੀ ਤਖਤ ਨੂੰ ਕੀ ਹਿਲਾਉਂਦਾ ਸੀ? ਦਿੱਲੀ ਤਖਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਸਿੱਖ ਦਾ ਨਿਸ਼ਟਾ ਜਿਹੜਾ ਇਹ ਹਿਲਾਉਂਦਾ ਸੀ। ਕਿਵੇਂ ਹਿਲਾਉਂਦਾ ਸੀ? ਜਦੋਂ ਸਵੇਰ ਦੇ ਪੌਣੇ 1 ਵਜੇ 1:30 ਵਜੇ ਸਾਡੇ 80 ਸਾਲ ਦੇ ਬਜ਼ੁਰਗ ਵੀ ਬਾਅਦ 'ਚ ਰਸ਼ ਹੋ ਜਾਣਾ, ਉੱਠ ਕੇ ਨਿਤਨੇਮ ਕਰਨ ਦਾ ਟਾਈਮ ਨਾ ਲੇਟ ਹੋ ਜੇ, ਉੱਠ ਕੇ ਪਹਿਲਾ ਡੱਬਾ ਪਾਣੀ ਦਾ ਸਿਰ ਦੇ ਵਿੱਚ ਪਾਉਂਦੇ ਸੀ ਤਾਂ ਜਿਹੜੀ ਪਾਣੀ ਦੀ ਖੜਖੜ ਧਰਤੀ ਤੇ ਹੁੰਦੀ ਸੀ ਉਹ ਕਿਲੇ ਹਿਲਾਉਂਦੇ ਸੀ। ਸਾਡੀ ਕੌਮ ਦੇ ਵਿੱਚ ਸਾਰਿਆਂ ਨਾਲੋਂ ਜੋ ਅਮੀਰ ਚੀਜ਼ ਸਾਡੇ ਵਿੱਚ ਹੈ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਸ਼ਚਾ ਹੈ ਤੇ ਇਹੋ ਇੱਕ ਵੈਰੀ ਕਾਰਨ ਹੈ ਜਿਹਦੇ ਕਰਕੇ ਸਾਡੇ ਉੱਤੇ ਗੁਲਾਮੀ ਥੋਪੀ ਜਾਂਦੀ ਆ। 1947 ਦੀ ਸੋਖਾਟ ਆਜ਼ਾਦੀ ਤੋਂ ਪਹਿਲਾਂ ਗੋਵਲਕਰ ਇੱਕ ਗੱਲ ਕਹਿੰਦਾ ਵਾ, ਆਰਐਸਐਸ ਦਾ ਮੁਖੀ, ਅਸੀਂ 99% ਜਾਨਾਂ ਦਿੱਤੀਆਂ, ਦੱਸੋ ਬਹੁ ਗਿਣਤੀ ਦੇ ਇੰਨੀਆਂ ਘੱਟ ਕਿਉਂ ਦਿੱਤੀਆਂ? ਉਹ ਇੱਕ ਨੀਤੀ ਸੀ। ਗੋਵਲਕਰ ਕਹਿੰਦਾ ਸਾਨੂੰ ਇਸ ਆਜ਼ਾਦੀ ਲਈ ਜਾਨ ਦੇਣ ਦੀ ਲੋੜ ਨਹੀਂ, ਜਦੋਂ ਇਹ ਆਜ਼ਾਦੀ ਆ ਗਈ ਇਸ ਤੋਂ ਬਾਅਦ ਜਿਹੜੀਆਂ ਘੱਟ ਗਿਣਤੀਆਂ ਨੇ ਜਦੋਂ ਇਹ ਸਿਰ ਚੱਕਣਗੀਆਂ ਉਦੋਂ ਜਾਨਾਂ ਦੇ ਕੇ ਉਹਨਾਂ ਨੂੰ ਦੱਬਣ ਲਈ ਆਪਦੀਆਂ ਜਾਨਾਂ ਸਾਂਭ ਕੇ ਰੱਖੋ। ਸੋ ਸਿੱਖ ਆ ਜਿਹੜਾ ਜਿਹਨੇ ਗੁਰੂ ਗ੍ਰੰਥ ਸਾਹਿਬ 'ਚ ਨਿਸ਼ਚਾ ਰੱਖ ਲਿਆ ਉਹ ਆਪਦੇ ਆਪ ਦੇ ਵਿੱਚ ਹੀ ਪਾਤਸ਼ਾਹੀ ਦਾਅਵੇ ਦਾ ਲੰਬਰਦਾਰ ਆ, ਖਾਲਿਸਤਾਨੀ ਹੈ। ਅਖੀਰ ਦੇ ਵਿੱਚ ਆਪਣੀ ਗੱਲ ਮੁਕਾਵਾਂਗਾ ਕਹਿ ਗਏ, ਖਾਲਸਾ ਸੋਈ ਜੋ ਖੰਡੇ ਖੇਡੈ, ਗਲੈ ਮਰੈ ਪਾਤਸ਼ਾਹੀ ਨਾ ਛੋਡੇ। ਸਿੱਖ ਗਲਦਾ ਮਰ ਜਵੇ ਪਰ ਪਾਤਸ਼ਾਹੀ ਦਾਵਾ ਨਾ ਛੱਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਾਡੇ ਅਗਲੇ ਬੁਲਾਰੇ ਨੇ 1 ਮਿੰਟ ਵਾਸਤੇ ਸੰਜੀਵ ਜੰਦਲ ਜੀ, ਸੋ ਮੈਂ ਬੇਨਤੀ ਕਰੂੰਗਾ ਸੰਜੀਵ ਜੰਦਲ ਜੀ। ਗੱਜ ਕੇ ਵੀਰੋ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਮੇਰਾ ਵੀਰ ਕਹਿ ਕੇ ਗਿਆ ਮੈਂ ਉਹਦੇ ਅੱਗੇ ਲੈ ਕੇ ਚੱਲਦਾ ਤੁਹਾਨੂੰ ਕਿ ਬੁਲਬੁਲ ਦੇ ਪੰਜਿਆਂ 'ਚ ਬੱਜੇ ਕਦੇ ਬਾਜ ਨਹੀਂ ਰਹਿੰਦੇ, ਮੁਫਲਸਾਂ ਤੇ ਕਾਇਰਾਂ ਦੇ ਹੱਥਾਂ 'ਚ ਕਦੇ ਰਾਜ ਨਹੀਂ ਰਹਿੰਦੇ। ਜਿਸ ਕੌਮ ਨੂੰ ਹੈ ਝੁਕ ਜਾਣ ਦੀ ਆਦਤ, ਉਹਨਾਂ ਸਿਰਾਂ ਤੇ ਕਦੇ ਤਾਜ ਨਹੀਂ ਰਹਿੰਦੇ। ਤੇ ਇਤਿਹਾਸ ਗਵਾਹ ਹੈ, ਸਿੱਖ ਕੌਮ ਨੇ ਹਮੇਸ਼ਾ ਜਿੰਨੀ ਕੁਰਬਾਨੀ ਦਿੱਤੀ ਹੈ, ਸਭ ਤੋਂ ਪਹਿਲਾਂ ਸਿੱਖ ਕੌਮ ਅੱਗੇ ਆਈ ਹੈ ਜਦੋਂ ਵੀ ਕੁਰਬਾਨੀ ਦਾ ਸਿਲਸਿਲਾ ਆਇਆ ਹੈ। ਤੇ ਇਹ ਜਿਹੜੀ 34ਵੀਂ ਸਿੱਖ ਡੇ ਪਰੇਡ ਹੈ, ਇਹਦਾ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਵਧਾਈ ਦਾ ਪਾਤਰ ਹੈ ਉਹ ਸਿੱਖ ਕਲਚਰ ਸੁਸਾਇਟੀ ਹੈ, ਜਿੱਥੇ ਗੁਰਦੇਵ ਸਿੰਘ ਕੰਗ ਹੋਰਾਂ ਦੀ ਅਗਵਾਈ ਹੇਠ ਜਿਹੜੇ ਮੁੱਖ ਸੇਵਾਦਾਰ ਨੇ ਬੋਪਾ ਰਾਏ ਜੀ ਤੇ ਚੇਅਰਮੈਨ ਢਿੱਲੋਂ ਸਾਹਿਬ ਤੇ ਬਾਕੀ ਸਮੂਹ ਇਹਨਾਂ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ 34ਵੀਂ ਸਿੱਖ ਡੇ ਪਰੇਡ ਆਈ ਹੈ। ਤੇ ਮੈਂ ਤੁਹਾਡੇ ਸਾਰਿਆਂ ਅੱਗੇ ਇੱਕ ਬੇਨਤੀ ਕਰਨ ਆਇਆ ਕਿ ਸਾਡੀ ਕਮਿਊਨਿਟੀ, ਸਿੱਖ ਕਮਿਊਨਿਟੀ, ਪੰਜਾਬੀ ਕਮਿਊਨਿਟੀ ਜਿਹੜੀ ਹੈ ਹੁਣ ਅੱਗੇ ਆ ਕੇ ਨਿਊਯਾਰਕ ਸਟੇਟ ਦੇ ਵਿੱਚ ਤੇ ਨਿਊਯਾਰਕ ਸਿਟੀ ਦੇ ਵਿੱਚ ਚੋਣਾਂ ਲੜਨ ਜਾ ਰਹੀ ਹੈ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਰਲ ਕੇ, ਤੁਸੀਂ ਇੱਕ ਵਾਰੀ ਅੱਖ ਪਿੱਛੇ ਮਾਰ ਕੇ ਦੇਖੋ ਕਿੰਨੀ ਵੱਡੀ ਤਾਦਾਦ 'ਚ ਤੁਸੀਂ ਬੈਠੇ ਹੋ। ਤੁਸੀਂ ਲੈਂਡਸਕੇਪ ਚੇਂਜ ਕਰ ਸਕਦੇ ਹੋ। ਕਿਉਂ ਸਾਰੇ ਇਲੈਕਟਡ ਅਫੀਸ਼ੀਅਲ ਤੁਹਾਡੇ ਕੋਲੇ ਆ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਨੰਬਰਾਂ 'ਚ ਤਾਕਤ ਹੈ। ਜੇ ਤੁਸੀਂ ਆਪਣੀਆਂ ਸਾਰੀਆਂ ਵੋਟਾਂ ਆਪਦੇ ਕੈਂਡੀਡੇਟਾਂ ਨੂੰ ਪਾਓਗੇ ਤਾਂ ਯਕੀਨ ਮੰਨੋ ਤੁਹਾਡਾ ਸਿਟੀ ਕਾਉਂਸਲ ਹੋਏਗਾ, ਤੁਹਾਡਾ ਅਸੈਂਬਲੀ ਮੈਨ ਹੋਏਗਾ, ਤੁਹਾਡਾ ਸਟੇਟ ਸੈਨੇਟਰ ਹੋਏਗਾ, ਈਵਨ ਕਮਿੰਗ ਡੇਜ਼ ਦੇ ਵਿੱਚ ਬੋਰੋ ਪ੍ਰੈਜ਼ੀਡੈਂਟ, ਮੇਅਰ ਤੱਕ ਤੁਹਾਡੇ ਹੋਣਗੇ। ਜਦੋਂ ਤੱਕ ਤੁਸੀਂ ਸਿਸਟਮ 'ਚ ਨਹੀਂ ਆਓਗੇ ਉਦੋਂ ਤੱਕ ਤੁਹਾਡੀ ਆਵਾਜ਼ ਸੁਣੀ ਨਹੀਂ ਜਾਣੀ, ਸਿਰਫ ਤੁਹਾਡੇ ਨਾਲ ਵਾਅਦੇ ਕੀਤੇ ਜਾਣਗੇ। ਇਹੀ ਸੁਨੇਹਾ ਦੇਣ ਆਇਆ। ਤੇ ਵੀਰੋ ਗੱਜ ਕੇ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ। ਸੰਜੀਵ ਜੰਦਲ ਜੀ, ਹੁਣ ਮੈਂ ਬੇਨਤੀ ਕਰੂੰਗਾ ਭਾਈ ਹਿੰਮਤ ਸਿੰਘ ਜੀ, ਸਾਬਕਾ ਪ੍ਰਧਾਨ ਗੁਰਦੁਆਰਾ ਸਿੱਖ ਸੈਂਟਰ ਫਲਸ਼ਨ ਔਰ ਸਿੱਖ ਇਸਕੋ ਕਮੇਟੀ ਦੇ ਜਿਹੜੇ ਕੋਆਰਡੀਨੇਟਰ ਨੇ, ਇਹ ਮੇਰੇ ਵੀਰ ਦਾ ਬਹੁਤ ਹੀ ਜਿਹੜੀ ਕਿ ਆਪਾਂ ਡੀਸੀ 'ਚ ਪਰੇਡ ਕੱਢ ਚੁੱਕੇ ਆ ਨਾ ਪਿਛਲੇ ਦਿਨੀ, ਬੜਾ ਹਿੱਸਾ ਸੀ। ਤੋਂ ਉਹਨਾਂ ਨੂੰ 2 ਮਿੰਟ ਲਈ ਮੈਂ ਕਹਿਣਾ, ਉਹ ਇਹਨਾਂ ਤੋਂ ਬਾਅਦ ਸਾਡੇ ਬੜੇ ਹੀ ਜਿਨ੍ਹਾਂ ਨੂੰ ਅਸੀਂ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਸੁਣਨਾ ਚਾਹੁੰਦੀਆਂ ਬੈਠੀਆਂ, ਡਾਕਟਰ ਅਮਰਜੀਤ ਸਿੰਘ ਜੀ, ਖਾਲਿਸਤਾਨ ਫੇਅਰ ਸੈਂਟਰ ਵਾਸ਼ਿੰਗਟਨ ਡੀਸੀ ਤੋਂ, ਇਹਨਾਂ ਤੋਂ ਬਾਅਦ ਉਹਨਾਂ ਦਾ ਟਾਈਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿੰਨੀਆਂ ਸੰਗਤਾਂ ਬੈਠੀਆਂ ਅੱਜ ਦੀ ਇਸ 34ਵੀਂ ਸਿੱਖ ਡੇ ਪਰੇਡ ਦੀ ਕਾਮਯਾਬੀ ਵਾਸਤੇ ਇੱਕ ਜਕਾਰਾ ਛੱਡੀਏ ਤੇ ਸਾਰੇ ਜਣੇ ਜਵਾਬ ਦਿਓ ਜਕਾਰੇ ਦਾ, ਬੋਲੇ ਸੋਨਿਹਾਲ। ਸਾਧ ਸੰਗਤ ਜੀ, ਅੱਜ ਤੁਸੀਂ 34ਵੀਂ ਸਿੱਖ ਡੇ ਪਰੇਡ ਦੇ ਵਿੱਚ ਜੁੜੇ ਹੋ। ਇਹ ਪਰੇਡ ਜਿਵੇਂ ਬੁਲਾਰਿਆਂ ਨੇ ਦੱਸਿਆ, ਜੂਨ 1984 ਦੇ ਵਿੱਚ ਭਾਰਤੀ ਹਕੂਮਤ ਨੇ ਅਕਾਲ ਤਖਤ ਸਾਹਿਬ ਤੇ ਔਰ 35 ਤੋਂ ਵੱਧ ਗੁਰਧਾਮ ਜੋ ਭਾਰਤ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਸਨ, ਇੱਕ ਅਟੈਕ ਜਦੋਂ ਕੀਤਾ ਤਾਂ ਉਸ ਵੇਲੇ ਵਿਰੋਧ ਦੇ ਵਿੱਚ ਇਹ ਪਰੇਡ ਜਿਹੜੀ ਆ ਨਿਊਯਾਰਕ ਸਿਟੀ ਦੇ ਵਿੱਚ ਸਿੱਖ ਕਲਚਰ ਸੁਸਾਇਟੀ ਔਰ ਉਸ ਸਮੇਂ ਦੀਆਂ ਜਿੰਨੀਆਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਿੱਖ ਸੰਗਤਾਂ ਨੇ ਇੱਕ ਫੈਸਲਾ ਕੀਤਾ, ਜੋ ਅੱਜ 34ਵੇਂ ਸਾਲ ਦੇ ਵਿੱਚ ਆਪਾਂ ਇਹ ਪਰੇਡ ਕੱਢ ਰਹੇ ਹਾਂ। ਤਾਂ ਅੱਜ ਇਹ ਗੱਲ ਸਾਨੂੰ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਕਿ ਜਿਵੇਂ ਸੰਨ 47 ਤੋਂ ਬਾਅਦ ਹੀ ਭਾਰਤੀ ਹਕੂਮਤ ਨੇ ਬ੍ਰਾਹਮਣਵਾਦੀ ਜਿਹੜੀ ਸਿਆਸਤ ਸੀਗੀ ਉਹਨਾਂ ਨੇ ਸਾਨੂੰ ਰਿਅਲਾਈਜ਼ ਕਰਾਇਆ ਦੂਜੇ ਨੰਬਰ ਦੇ ਸ਼ਹਿਰੀ, ਜਾਂ ਉਸ ਤੋਂ ਉਪਰੰਤ ਅਸੀਂ ਹੁਣ ਦੇ ਸਮੇਂ ਦੇ ਵਿੱਚ ਰੀਸੈਂਟਲੀ ਦੇਖਦੇ ਹਾਂ ਉਹ ਭਾਗੜਾ ਟਾਈਮ ਦੇ ਵਿੱਚੋਂ ਪੰਜਾਬ ਦੀ ਜਿਹੜੀ ਗੱਲ ਨੂੰ ਖਤਮ ਕਰਨਾ, ਦਿੱਲੀ ਚੰਡੀਗੜ੍ਹ ਜਿਹੜਾ ਆ ਉਹਦੇ ਉੱਤੇ ਵੀ ਪਿਛਲੇ ਦਿਨੀ ਜੋ ਫੈਸਲਾ ਆਇਆ, ਜੋ ਮੋਦੀ ਸਰਕਾਰ ਬੀਜੇਪੀ ਦੀ ਸਰਕਾਰ ਜਿਹੜਾ ਕਿ ਹਿੰਦੂ ਤਵੀ ਏਜੰਡਾ ਬ੍ਰਾਹਮਣਵਾਦੀ ਹਕੂਮਤ ਦਾ ਜੋ ਉਹਨਾਂ ਨੇ ਇਸ ਵੇਲੇ ਲੈ ਕੇ ਤੁਰੇ ਹੋਏ ਆ ਕਿ ਕਿਵੇਂ ਉਹਨਾਂ ਨੇ ਭਾਵੇਂ ਕਸ਼ਮੀਰ ਦੇ ਵਿੱਚ ਧਾਰਾ 370 ਜਿਹੜੀ ਖਤਮ ਕੀਤੀ,
ਸਿਟੀਜ਼ਨ ਅਮੈਂਡਮੈਂਟ ਦਾ ਬਿੱਲ ਇੱਕ ਤੋਂ ਬਾਅਦ ਇੱਕ ਐਸੀਆਂ ਚਾਲਾਂ ਚੱਲੀਆਂ ਜਾ ਰਹੀਆਂ ਹਨ ਕਿ ਭਾਰਤੀ ਜਿਹੜੀ ਹਕੂਮਤ ਆ ਉਹ ਹਿੰਦੂ ਤਬ ਦਾ ਏਜੰਡਾ ਲੈ ਕੇ ਭਾਰਤ ਨੂੰ ਹਿੰਦੂ ਸਟੇਟ ਬਣਾਉਣ ਦੀ ਗੱਲ ਕਰਦੀਆਂ ਹਨ। ਉਹ ਜੀ ਸਦਕੇ ਉਹਨਾਂ ਨੂੰ ਮੁਬਾਰਕ ਆ, ਪਰ ਜਦੋਂ ਅਸੀਂ ਪੰਜਾਬ ਨੂੰ ਭਾਰਤੀ ਕਬਜ਼ੇ ਵਿੱਚੋਂ ਆਜ਼ਾਦ ਕਰਾਉਣ ਦੀ ਗੱਲ ਕਰਦੇ ਆ ਤਾਂ ਵਿਦੇਸ਼ਾਂ ਵਿੱਚ ਕਈ ਸਾਡੇ ਭੈਣ ਭਰਾ ਖਾਲਿਸਤਾਨ ਦੀ ਗੱਲ ਦੇ ਉੱਤੇ ਉਹਨਾਂ ਨੂੰ ਪਤਾ ਨਹੀਂ ਕਿਉਂ ਦੰਦਲ ਪੈ ਜਾਂਦੀ ਆ। ਮੈਨੂੰ ਇਹ ਸਮਝਣਾ ਤੁਹਾਨੂੰ ਸਾਰਿਆਂ ਨੂੰ ਚਾਹੀਦਾ ਆ ਕਿ ਅੱਜ ਜੋ ਹਾਲਾਤ ਪੰਜਾਬ ਦੇ ਵਿੱਚ ਹੀ ਸਾਡੇ ਇਸ ਤਰ੍ਹਾਂ ਦੇ ਹੋ ਗਏ। ਪਿਛਲੇ ਦਿਨੀ ਤੁਸੀਂ ਜੋ ਗੁਰਦਾਸਪੁਰ ਦੇ ਨਜ਼ਦੀਕ ਗੁੱਜਰਾਂ ਨੇ ਜੋ ਮਸਲਾ ਸੀ, ਕਿਵੇਂ ਸਾਡੇ ਸਿੱਖ ਪਰਿਵਾਰਾਂ ਨੂੰ ਘਰਾਂ ਦੇ ਵਿੱਚੋਂ ਹੀ ਨਹੀਂ ਨਿਕਲਣ ਦਿੱਤਾ। ਦਿੱਲੀ ਦੇ ਵਿੱਚ ਸਾਡੀ ਬੱਚੀ ਦੇ ਨਾਲ, ਸਿੱਖ ਬੱਚੀ ਦੇ ਨਾਲ ਰੇਪ ਹੋਣਾ, ਤਾਂ ਫਿਰ ਅੱਜ ਅਮਰੀਕਾ ਦੇ ਵਿੱਚ ਦੇਖੋ ਤੁਹਾਨੂੰ ਇਨਸਾਫ ਦੀ ਗੱਲ ਕਿ ਜਦੋਂ ਨਿਊ ਜਰਸੀ ਸਟੇਟ ਦੇ ਵਿੱਚ ਸਿੱਖ ਜੈਨੋਸਾਈਡ ਦਾ ਬਿੱਲ ਲੈ ਕੇ ਆਇਆ ਜਾਂਦਾ ਕੌਮ ਵੱਲੋਂ ਤਾਂ ਉਹ ਪਾਸ ਹੁੰਦਾ, ਪੈਂਸਿਲਵੇਨੀਆ ਸਟੇਟ ਦੇ ਵਿੱਚ ਪਾਸ ਹੁੰਦਾ, ਕਨੈਕਟੀਕਟ ਸਟੇਟ ਦੇ ਵਿੱਚ ਗੁਰਮਿੰਦਰ ਸਿੰਘ ਢਾਲੀਵਾਲ ਮੈਸਾਚੂਸੇਟਸ ਤੋਂ ਬੈਠੇ ਆ, ਰਿਚਰਡ ਨੀਲ ਜਿਹੜਾ ਫਾਈਨੈਂਸ ਕਮੇਟੀ ਦੇ ਚੇਅਰਮੈਨ ਆ ਕਾਂਗਰਸਮੈਨ ਮੈਸਾਚੂਸੇਟਸ ਤੋਂ, ਉਹਨਾਂ ਨੇ ਵੀ ਇਸ ਗੱਲ ਨੂੰ ਜਿਹੜਾ ਮੋਹਰ ਲਾਈ ਆ ਕਿ ਭਾਰਤੀ ਹਕੂਮਤ ਨੇ ਵੈਲ ਪਲਾਨ ਤਰੀਕੇ ਨਾਲ ਸਿੱਖਾਂ ਦਾ ਜੈਨੋਸਾਈਡ ਕੀਤਾ। ਔਰ ਸਿੱਖ ਕੋਆਰਡੀਨੇਸ਼ਨ ਕਮੇਟੀ, ਈਸਟ ਕੋਸਟ, ਵਰਲਡ ਸਿੱਖ ਪਾਰਲੀਮੈਂਟ, ਸਿੱਖ ਕਾਕਸ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਵਰਕ ਕਰਦੇ ਆ ਕਿ ਜਿਹੜੇ ਬਿੱਲ ਆ ਨੈਸ਼ਨਲ ਸਿੱਖ ਡੇ, ਸਿੱਖ ਅਵੇਅਰਨੈਸ ਮੰਥ, ਇਸ ਤਰੀਕੇ ਦੇ ਨਾਲ ਸਿੱਖ ਕੌਮ ਦੀ ਗੱਲ ਜਿਹੜੀ ਆ ਅਮਰੀਕਾ ਦੇ ਵਿੱਚ ਹੋ ਰਹੀ ਆ। ਤਾਂ ਮੈਂ ਲਾਸਟ ਦੇ ਵਿੱਚ ਸਾਡੀ ਕੌਮ ਦੇ ਜਥੇਦਾਰ ਸਰਬੱਤ ਖਾਲਸਾ 2015 ਦੇ ਵਿੱਚ ਕੌਮ ਨੇ ਸਾਜੇ ਥਾਪੇ ਤਾਂ ਤਿਹਾੜ ਜੇਲ੍ਹ ਦਿੱਲੀ ਦੇ ਵਿੱਚ ਬੰਦ ਆ। ਅੱਜ ਦੀ ਜਿਹੜੀ ਪਰੇਡ ਆ ਬੰਦੀ ਸਿੰਘਾਂ ਨੂੰ ਸਮਰਪਿਤ ਕੀਤੀ ਗਈ ਆ। ਤਾਂ ਫਿਰ ਸਾਨੂੰ ਲੋੜ ਆ, ਸਾਡੇ ਪਾਸ ਕਈ ਵਾਰੀ ਗੱਲ ਕਰਦੇ ਕਿ ਕੌਮ ਦੇ ਪਾਸ ਲੀਡਰ ਨਹੀਂ, ਸਾਡਾ ਲੀਡਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਬੈਠਾ ਆ। ਤੇ ਜਦੋਂ 11 ਜਨਵਰੀ ਨੂੰ ਫਤਿਹਗੜ੍ਹ ਸਾਹਿਬ ਤੋਂ ਗਵਰਨਰ ਹਾਊਸ ਚੰਡੀਗੜ੍ਹ ਤੱਕ ਬੰਦੀ ਸਿੰਘਾਂ ਦੇ ਸੰਬੰਧ ਦੇ ਵਿੱਚ ਮਾਰਚ ਆਉਂਦਾ ਆ, ਤਾਂ ਫਿਰ ਉਸ ਯੋਧੇ ਦੀ, ਸਾਡੇ ਜਥੇਦਾਰ ਦੇ ਇੱਕ ਮੈਸੇਜ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੰਜਾਬ ਦੀ ਧਰਤੀ ਦੇ ਨੌਜਵਾਨ ਉੱਠ ਖਲੋਂਦੇ ਆ। ਤਾਂ ਸਾਨੂੰ ਵਿਦੇਸ਼ਾਂ ਦੇ ਵਿੱਚ ਵੀ ਖਾਲਿਸਤਾਨ ਦੀ ਮੁਹਿੰਮ ਨੂੰ ਹੋਰ ਪ੍ਰਚੰਡ ਕਰਨਾ ਪਏਗਾ। ਤਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ 5 ਨਾਅਰੇ ਖਾਲਿਸਤਾਨ ਦੇ ਲਾਉਣੇ ਆ। ਤਾਂ ਸੰਘਾਂ ਨੂੰ ਸਾਰਿਆਂ ਨੂੰ ਬੇਨਤੀ ਆ, ਜਵਾਬ ਜ਼ਰੂਰ ਠੋਕ ਕੇ ਦਿਓ। ਖਾਲਿਸਤਾਨ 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 ਖਾਲਿਸਤਾਨ। ਜਥੇਦਾਰ ਹਮਾਰਿਆ ਵੀਰਾ ਤੇਰੀ ਸੋਚ ਤੇ, ਸਿੰਘੋ ਤੁਹਾਡੀ ਸੋਚ ਤੇ, ਪਿੰਡਰਾਂ ਵਾਲੇ ਸੱਚ ਸਿਪਾਹੀ ਬਲੇ ਸੋਨਿਆ। ਸ੍ਰੀ ਅਕਾਲ। ਇਹ ਸਨ ਹਿੰਮਤ ਸਿੰਘ, ਹੁਣ ਸਾਡੇ ਸਿੱਖ ਨੌਜਵਾਨ ਜਗਮੀਤ ਸਿੰਘ, ਜਿਨ੍ਹਾਂ ਨੇ ਪਿਛਲੇ ਜਦੋਂ ਆਪਣਾ ਸੰਘਰਸ਼ ਚੱਲਿਆ ਸੀ ਕਿਸਾਨੀ ਸੰਘਰਸ਼ ਦੇ ਵਿੱਚ ਇਹ ਚੰਗੀ ਸਿੰਘ ਨੇ ਬਹੁਤ ਸੇਵਾ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਉੱਭਰਿਆ। ਸੋ ਹੁਣ ਮੈਂ 1 ਮਿੰਟ ਲਈ ਇਹਨਾਂ ਨੂੰ ਬੇਨਤੀ ਕਰੂੰਗਾ, ਜਗਮੀਤ ਸਿੰਘ ਜੀ। आओ गुरु दी प्यारी साध संगत जी मिलके गज के बुलाइए वाहिगुरु जी का खालसा वाहिगुरु जी की फतेह। ये बहुत मान वाली गल है, आप फिर भैन ते भरा सिख भैन ते भरा इकट्ठे होके अपना इतिहास, अपना कल्चर, अपनी रिलीजन सैलीब्रेट कर सकते हैं। पर एक होर असी नोट करना कि यह शोकेस है अपनी इमेज दा दूजी कम्युनिटियां नूं as well. There's so many brothers and sisters that are coming from American community, and we got to show them that we're a peace-loving community that just wants to make the city better as well as around us. And that's the same thing that we're trying to do in politics. That Ashirwad now, ਆਪਾਂ ਪਹਿਲੀ ਵਾਰੀ ਇੰਨੇ ਨੰਬਰ ਲਾ ਕੇ ਗਏ ਪਿਛਲੇ ਸਾਲ in city council, we got 3,400 votes. And we made a promise, ਅਸੀਂ ਇੱਕ promise ਕਰਕੇ ਗਏ ਸੀ ਕਿ ਆਪਾਂ ਹੋਰ ਸਿੱਖਾਂ ਨੂੰ ਲੈ ਕੇ ਆਉਣਾ ਹੈ. My brother Amarpal, who's running for judicial delegate, my brother Jinder Singh Nijjar, who's running for district leader, and we have 4 other Sikhs that are running. They ਪਹਿਲੀ ਵਾਰੀ ਇਤਿਹਾਸ ਆਪਾਂ ਤੱਕ ਆਸ਼ਰਵਾਨਾ ਸਾਰੇ ਜਾਣੇ 6ਵੇਂ ਤੇ 7ਵੇਂ ballot ਤੇ ਆਏ ਆ. And we want to make sure we continue to have your support.
because elected officials आंदे ते हैगे but जिन्हां ने पैदल चलना है अपनी कम्युनिटी ने चलना पैदल तड़ना right and another thing जिदे hate crime सारे करके गए ने सारे आंदे ते हैगे सानू वादा करके जाते भी दोगे support भी दोगे when the lights turn off the cameras are gone so are they. So we want to make sure that we keep the government accountable, which is why we're running for office. We want to make sure that Sikhs finally have a seat on the table, but it's not going to be possible without your support. Elections are in June 28th in Queens. We're running from Richmond Hill area. Little Punjab, jitte tin buzurgan nu huni assault kita. Then guess what? Ohi criminal face at the sarkar wapas aa gaye ne. And we need to make sure we finally have a seat on the table so no one gets beat up and no one gets assaulted, and we make sure we can get our identity. We can talk about Sikh genocide. We can talk about the Freedom Bill. We can talk about Khalistan. We can talk about all those things that are important to our community, but we cannot talk about them until we get our foot in the door. So please support. Thank you so much. Waheguru Ji Ka Khalsa, Waheguru Ji Ki Fateh. ਇਹ ਸਾਡੇ ਨੌਜਵਾਨ ਨੇ ਜਗਲੀਰ ਸਿੰਘ ਸੁਖਜਿੰਦਰ ਸਿੰਘ ਨਿੱਜਰ ਨਾਲ ਇਹਨਾਂ ਦੀ ਟੀਮ ਇਹ ਬੇਨਤੀ ਆ ਵੀ ਆਪਾਂ ਇਹਨਾਂ ਨੂੰ ਇਹਨਾਂ ਸਿਟੀ ਕਾਉਂਸਲ ਦੇ ਵਿੱਚ ਇਹਨੂੰ ਮੁੰਡੇ ਨੇ ਯੂਐਸ ਆਪਣੀ ਨਿਊਯਾਰਕ ਸਟੇਟ ਸੈਨੇਟ ਦੀ ਇਲੈਕਸ਼ਨ ਲੜਨੀ ਆ ਉਹਨੇ ਡਿਸਟ੍ਰਿਕਟ ਲੀਡਰ ਦੀ ਲੜਨੀ ਆ ਇੱਕ ਲੜਕੀ ਆ ਉਹਨੇ ਡਿਸਟ੍ਰਿਕਟ ਲੀਡਰ ਦੀ ਲੜਨੀ ਆ ਅਸੀਂ ਸਾਰਿਆਂ ਨੇ ਜਿਹੜੀ ਆ ਇਹਨਾਂ ਦੀ ਸਪੋਰਟ ਕਰਨੀ ਆ ਤਾਂ ਕਿ ਇਹਨਾਂ ਨੂੰ ਅਸੀਂ ਵੇਖ ਸਕੀਏ ਉੱਥੇ ਖਲਾ ਕੇ ਨਾਓ ਆਈ ਲਾਈਕ ਟੂ ਬੀ ਇੰਟਰੋਡਿਊਸ ਮਾਈ ਓਲਡ ਫਰੈਂਡ ਜੌਨ ਲੂ he was before the city controller now he is a New York senator he has all experience with the city councilman but today he's sitting as our New York senator so please come John Lou. Waheguru Ji Ka Khalsa, Waheguru Ji Ki Fateh. Thank you, Kang. And it's great to be back once again with the Sikh Day Festival. I've been coming to this for so many years now, walking down Midtown and then ending up at 23rd Street. I think so much has happened to the Sikh community in the last many years, and even this year, a couple of attacks against people who are peace-loving, law-abiding, but because of appearances, being attacked viciously, really for no reason. And it's just one of the reminders that hate and bigotry is not finished. Certainly not finished with the Sikh community, certainly not finished with the greater Asian American community we have here in New York. This COVID crisis hit the world, it hit us here in New York, but along with COVID came a great deal of bigotry, hate, and violence, and we have to stand together. I think what our young brother said is absolutely right. We've got elections coming up once again this year. We've got the Democratic primary on June 28th, barely 9.5 weeks away. We've got the general election coming up in November. This is a big election year for all the state offices, for the congressional offices, for the governor and the statewide offices. And once again, the Sikh community has to make its presence known at festivals like this and parades down Midtown, but I submit to you, brothers and sisters, even more known at the ballot box, in the vote, because the vote is where the policy gets decided. The vote is where the resources get allocated. The vote is where we pursue and achieve true equality of treatment and equality of opportunity. So I want to say thank you to the entire Sikh community for continuing to make New York great. We have these leaders here on stage and all throughout Madison Square Park. I wish to you all a wonderful Sikh day. Waheguru Ji Ka Khalsa, Waheguru Ji Ki Fateh. Thank you. Now we're going to honor our New York Senator John Lou. This is the man when the Wisconsin took shooting at the time. This is the first one. He was the city controller at the time. Came to the Sikh Culture Society. Now I like to be once more. Bole Sonehal. Now मैं ਹੁਣ ਬੇਨਤੀ ਕਰਦਾ ਕਿ ਦਸ਼ਮੇਸ਼ ਦਰਬਾਰ ਦੇ ਮੁੱਖ ਸੇਵਾਦਾਰ ਜਤਿੰਦਰ ਸਿੰਘ ਜੀ ਖੱਟੜਾ ਉਹ ਹੁਣ ਸਟੇਜ ਦੇ ਉੱਤੇ ਸੰਗਤਾਂ ਦਾ ਆਪਣੇ ਭਜਨ ਸਾਂਝੇ ਕਰਨ। नासरो मंसूर गुरु गोविंद सिंह हक राग अंजूर गुरु गोविंद सिंह
ਅੰਮ੍ਰਿਤ ਕੇ ਦਾਤੇ ਸਰਬੱਤ ਦਾ ਨੀ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕਰਦਿਆਂ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਡੇ ਤੇ ਜੋ ਪਰਉਪਕਾਰ ਕੀਤਾ, ਗੁਰੂ ਨਾਨਕ ਦੀ ਸਿੱਖੀ ਅੱਜ ਵਰਲਡ ਦੀ ਕੈਪੀਟਲ ਨਿਊਯਾਰਕ ਸਿਟੀ ਦੇ ਵਿੱਚ ਖਾਲਸੇ ਦੇ ਝੰਡੇ ਬੁਲੰਦ ਹੋ ਰਹੇ ਨੇ। ਗੁਰੂ ਮਹਾਰਾਜ ਕਿਰਪਾ ਕਰਨ ਸਾਡੀ ਕੌਮ ਦੇ ਵਿੱਚ ਏਕਤਾ ਇਤਫਾਕ ਤੇ ਅਸੀਂ ਚੜ੍ਹਦੀ ਕਲਾ ਵਿੱਚ ਜਾ ਸਕੀਏ। ਗੁਰੂ ਨਾਨਕ ਪਾਤਸ਼ਾਹ ਦੀ ਬੜੀ ਕਿਰਪਾ। ਲੋੜ ਹੈ ਯੂਥ ਜਨਰੇਸ਼ਨ ਨੂੰ ਅੱਗੇ ਕਰਨ ਦੀ, ਜੋ ਕਿ ਇੱਥੋਂ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਅੱਗੇ ਜਾ ਕੇ ਜੋ ਕਿ ਲੌਬੀ ਹੈ, ਜੋ ਸਾਡੀ ਕੌਮ ਦੀ ਆਜ਼ਾਦੀ ਦੀ ਗੱਲ ਹੈ, ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਅੱਗੇ ਲਿਜਾ ਸਕੀਏ। ਜੋ ਸਿੱਖ ਕਲਚਰ ਸੁਸਾਇਟੀ ਵੱਲੋਂ ਜਾਂ ਹੋਰ ਵੀਰਾਂ ਵੱਲੋਂ ਜੋ ਵੀ ਉਪਰਾਲੇ ਕੀਤੇ ਜਾ ਰਹੇ ਨੇ, ਧੰਨਤਾ ਦੇ ਯੋਗ ਨੇ। ਬਹੁਤ ਬਹੁਤ ਵਧਾਈਆਂ ਹੋਣ ਇਸ ਦਿਨ ਤੇ। ਇੱਕ ਸਾਧ ਸੰਗਤ ਦੀ ਬੇਨਤੀ ਹੈ ਕਿ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਅਸੀਂ ਵੀ ਕਾਰਟਰੇਟ ਦਸ਼ਮੇਸ਼ ਦਰਬਾਰ ਤੇ ਗੁਰਦੁਆਰਾ ਸਿੰਘ ਸਭਾ ਵੱਲੋਂ 21 ਮਈ ਨੂੰ ਜੋ ਕਿ ਖਾਲਸਾਈ ਨਿਸ਼ਾਨ ਸਾਹਿਬ ਦੀ ਸਿਟੀ ਹਾਲ ਦੇ ਅੱਗੇ ਚਲਾਇਆ ਜਾਂਦਾ ਤੇ 21 ਮਈ ਨੂੰ ਖਾਲਸਾ ਪਰੇਡ ਵੀ ਹੋਵੇਗੀ। ਅਸੀਂ ਕੌਮ ਦੀ ਲੀਡਰਸ਼ਿਪ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਗੁਰਦੁਆਰਾ ਦਸ਼ਮੇਸ਼ ਦਰਬਾਰ ਦੀਆਂ ਸੰਗਤਾਂ ਵੱਲੋਂ ਇਹ ਹੁਮ ਹਮਾ ਕੇ ਉਸ ਫੰਕਸ਼ਨ ਦੇ ਵਿੱਚ ਵੀ ਪਹੁੰਚਣਾ ਜੀ। ਕਿਸੇ ਵੀ ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ, ਹੁਣ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਉਹਨਾਂ ਦਾ ਸੁਖਵਿੰਦਰ ਸਿੰਘ ਹੰਸਰਾ ਜਿਨ੍ਹਾਂ ਨੇ ਆਪਣੀ ਸਾਰੀ ਜਿਹੜੀ ਜ਼ਿੰਦਗੀ ਆ ਉਸ ਕੌਮ ਲਈ ਲਾਈ ਆ, ਉਹਨਾਂ ਦਾ ਬੇਟਾ ਆਇਆ, ਉਹਨਾਂ ਨੂੰ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਦੋਨੇ ਬੇਟੇ ਆਏ ਨੇ, ਉਹਨਾਂ ਨੂੰ ਸਿੱਖ ਸੁਸਾਇਟੀ ਵੱਲੋਂ ਜਿਹੜਾ ਉਹਨਾਂ ਦੀ ਯਾਦਗਾਰ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਬੋਲੇ ਸੋ ਨਿਹਾਲ। ਹੁਣ ਮੈਂ ਭਾਈ ਟਹਿਲ ਸਿੰਘ ਜੀ ਨੂੰ ਕਹਿਣਾ ਕਿ ਉਹ ਇੱਕ ਮਿੰਟ ਲਈ ਸਟੇਜ ਤੇ ਆਉਣ। 2 ਮਿੰਟ ਲਈ। ਉਸ ਤੋਂ ਬਾਅਦ ਜਸਪ੍ਰੀਤ ਸਿੰਘ ਜੀ ਅਟਾਰਨੀ ਐਟ ਲਾਅ, ਕਿਉਂਕਿ ਸਾਡੇ ਕੋਲ ਅਸੀਂ ਡਾਕਟਰ ਅਮਰਜੀਤ ਸਿੰਘ ਅਸੀਂ ਬੜੇ ਮਜਬੂਰ ਆ ਕਿ ਸਾਡੇ ਬਹੁਤ ਪ੍ਰੈਸ਼ਰ ਆ ਕਿ ਅਸੀਂ ਸਾਰਿਆਂ ਨੂੰ ਬੁਲਾਉਣਾ। ਚਲੋ ਓਕੇ, ਭਾਈ ਟਹਿਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਡਿਆਂ ਭਾਗਾਂ ਵਾਲਾ ਦਿਹਾੜਾ ਹੈ। 1699 ਵਿਸਾਖੀ ਵਾਲੇ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰਾਂ ਦੀ ਕੌਮ ਸਾਜੀ ਸੀ। ਸਾਡੇ ਵਿੱਚ ਸਮਾਂ ਪੈਣ ਤੇ ਜੋ ਸਪੈਟ ਹੈ ਬਹੁਤ ਘਟ ਚੁੱਕੀ ਹੈ। ਅੱਜ ਆਪਾਂ ਪਰਣ ਕਰਨਾ ਹੈ ਕਿ ਜੋ ਗੁਰੂ ਸਾਹਿਬ ਨੇ ਸਾਨੂੰ ਸਪੈਟ ਦਿੱਤੀ ਸੀ, ਜਿੰਨਾ ਚਿਰ ਅਸੀਂ ਖਾਲਿਸਤਾਨ ਨਹੀਂ ਲੈਂਦੇ, ਅਸੀਂ ਸਾਰੇ ਮਿਲ ਕੇ ਤਤਪਰ ਰਵਾਂਗੇ ਤੇ ਇੱਕਜੁੱਟ ਹੋ ਕੇ ਆਪਾਂ ਸਾਰੇ ਇਹ ਜੋ ਖਾਲਸਾ ਪੰਥ ਦੀ ਲੜਾਈ ਹੈ, ਖਾਲਸਾ ਰਾਜ ਦੀ ਲੜਾਈ ਹੈ, ਉਹ ਸਾਰੇ ਰਲ ਕੇ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਟਹਿਲ ਸਿੰਘ, ਇਸੇ ਕਰਕੇ ਮੈਂ ਕਹਿਣਾ ਜਿਹੜਾ ਪਹਿਲੇ ਬੁਲਾਰਿਆਂ ਦਾ ਐਤਕੀ ਟਾਈਮ ਦਿੱਤਾ, ਨੈਕਸਟ ਟਾਈਮ ਉਹਨਾਂ ਨੂੰ ਹੋਰ ਗੁਰੂ ਘਰਾਂ ਵਿੱਚ ਬਾਅਦ ਟਾਈਮ ਦਿੱਤਾ ਜਾਊਗਾ, ਕਿਉਂਕਿ ਹੁਣ ਤੁਸੀਂ ਖਾਲਿਸਤਾਨ ਦੇ ਝੰਡੇ ਇਕੱਠੇ ਕਰਕੇ ਤੁਰ ਪਏ ਹੋ ਤੇ ਹੁਣ ਖਾਲਿਸਤਾਨ ਬਣ ਨਹੀਂ ਗਿਆ ਤੇ ਹੋਰ ਵੀ ਖਾਲਿਸਤਾਨੀ ਨੇ ਜਿਨ੍ਹਾਂ ਨੇ ਬੋਲਣਾ, ਜਿਨ੍ਹਾਂ ਨੇ ਆਪਣੀਆਂ ਸਾਰੀ ਜ਼ਿੰਦਗੀ ਲਾਈ ਹੋਈ ਆ। ਮੈਂ ਬੇਨਤੀ ਕਰੂੰਗਾ ਡਾਕਟਰ ਅਮਰਜੀਤ ਸਿੰਘ ਜੀ ਸੰਗਠਨ ਡੀਸੀ ਤੋਂ ਉਹ ਸੰਗਤਾਂ ਨੂੰ ਸੰਬੋਧਨ ਹੋਣਗੇ, ਪਰ ਇਹਨਾਂ ਨੂੰ 4-5 ਬੁਲਾਰੇ। ਇਹ ਮੇਰਾ ਵੀ ਅਕਾਲ ਤਖਤ ਦੇ ਜਥੇਦਾਰ ਵਾਲੇ ਕੰਮ ਹੈ, ਪਿੱਛੋਂ ਜਿਹੜਾ ਉਹ ਕਰਨਾ ਉਹੀ ਕਰਨਾ ਪੈਂਦਾ ਸੀ। ਆਓ ਡਾਕਟਰ ਅਮਰਜੀਤ ਸਿੰਘ। फरीदा बार पराया बैसना साईं मुझे न दे, जे तू एवं रखसी जियो शरीरों ले। वाहिगुरु जी का खालसा वाहिगुरु जी की फतेह। पिछले 5 घंटिया तो दुनिया की कमर्शियल कैपिटल न्यूयॉर्क के दिल मैनहटन खालिस्तान जिंदाबाद दियां गुंजारां 34 वरियां तो लगातारता दे नाल पै रही ने। गुंजारां दसदियां ने कि सिख कौम अपने निशाने खालिस्तान प्रति दृढ़ है। गुरुद्वारा रिचमंड हिल कल्चरल सोसाइटी ते ट्राई स्टेट दियां समुचियां गुरुद्वारा कमेटियां वधाई दियां हकदार ने कि उन्होंने इस परेड नूं ना सिर्फ जारी रखिया, इस दा मूंह मुहांदरा खालिस्तान दा है। नगारियां ते जकारियां दे नाल इस परेड की शुरुआत होंदी है ते इस दा कंक्लूजन भी इत्थे आके खालिस्तान जिंदाबाद की फिजा दे विच हुंदे। उन्हां नौजवानों नूं भी याद करिए जिन्हां ने
ਜੂਨ 1984 ਦੇ ਹਮਲੇ ਤੋਂ ਫੌਰਨ ਬਾਅਦ ਜਦੋਂ 15 ਅਗਸਤ ਵਾਲੀ ਪੈਰੇਡ ਇੱਥੇ 1984 ਚ ਨਿਕਲੀ ਤੇ ਉਹਨਾਂ ਨੇ ਉਸ ਪੈਰੇਡ ਨੂੰ ਇੰਡੀਆ ਡੇ ਪੈਰੇਡ ਨੂੰ ਉਲਟਾਇਆ, ਉਹਨਾਂ ਦੇ ਫਲੋਟ ਪੁੱਠੇ ਕੀਤੇ ਤੇ ਮੈਸੇਜ ਦਿੱਤਾ ਕਿ ਹੁਣ ਸਾਡਾ ਇਸ ਇੰਡੀਆ ਨਾਲ ਕੋਈ ਸਬੰਧ ਨਹੀਂ ਹੈ, ਅਸੀਂ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਲਵਾਂਗੇ। ਤੇ ਇਸ ਪੈਰੇਡ ਦੀ ਸ਼ੁਰੂਆਤ ਹੀ ਉਹਨਾਂ ਨੌਜਵਾਨਾਂ ਦੀ ਕੁਰਬਾਨੀ, ਉਹਨਾਂ ਚੋਂ ਕੁਝ ਨੇ ਸਫ਼ਰ ਕੀਤਾ, ਡਾਕਟਰ ਵਿਰਕ ਵਾਪਸ ਯੂਕੇ ਐਕਸਟ੍ਰਾਡਾਈਟ ਕੀਤੇ ਗਏ। ਲੇਕਿਨ ਜਦੋਂ ਤੁਸੀਂ ਪੁਖਤਾ ਨੀਂਹ ਰੱਖ ਦਿੰਦੇ ਹੋ ਕਿਸੇ ਗੱਲ ਦੀ, ਔਰ ਪੰਜਾਬ ਦੀ ਧਰਤੀ ਤੇ ਜੋ ਇਹਨਾਂ ਜੂਨ 84 ਤੋਂ ਬਾਅਦ ਇਹਨਾਂ ਵਰਿਆਂ ਦੇ ਵਿੱਚ ਹੋਇਆ, ਆਪਣੀ ਸੰਗਤ ਬੈਠੀ ਹੈ, ਦੁਹਰਾਉਣ ਦੀ ਲੋੜ ਨਹੀਂ ਹੈ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਵਰਲਡ ਆਰਡਰ ਬਦਲ ਰਿਹਾ ਹੈ, ਦੁਨੀਆ ਦੇ ਵਿੱਚ ਤਬਦੀਲੀਆਂ ਹੁੰਦੀਆਂ ਨੇ। ਨਵੇਂ ਮੁਲਕ ਉਦੋਂ ਹੀ ਹੋਣ ਚਾਹੁੰਦੇ ਨੇ ਜਦੋਂ ਕਿ ਦੁਨੀਆ ਦੇ ਵਿੱਚ ਕੋਈ ਵੱਡੀ ਤਬਦੀਲੀ ਹੁੰਦੀ ਹੈ। ਪਹਿਲਾ ਵਰਲਡ ਵਾਰ ਮੁੱਕਿਆ, ਓਟੋਮੈਨ ਐਮਪਾਇਰ ਡਿਸਇੰਟੀਗ੍ਰੇਟ ਹੋਇਆ, ਸਾਰਾ ਮਿਡਲ ਈਸਟ 600 ਸਾਲ ਤੋਂ ਓਟੋਮਨ ਐਮਪਾਇਰ ਦੇ ਥੱਲੇ ਸੀ, ਉਸ ਚੋਂ ਨਵੇਂ ਮੁਲਕ ਸਾਊਦੀ ਅਰੇਬੀਆ, ਜਾਰਡਨ ਔਰ ਇਰਾਕ, ਇਹ ਸਾਰੇ ਉਦੋਂ ਕ੍ਰੀਏਟ ਹੋਏ। ਦੂਸਰਾ ਸੰਸਾਰ ਯੁੱਧ 1945 ਦੇ ਵਿੱਚ ਮੁੱਕਿਆ, ਸਾਰੀਆਂ ਯੂਰਪੀਅਨ ਪਾਵਰਸ ਨੇ, ਬ੍ਰਿਟਿਸ਼, ਫ੍ਰੈਂਚ, ਨਾਰਵੀਜੀਅਨ, ਸਪੈਨਿਸ਼, ਪੋਰਤੁਗੀਜ਼, ਇਹਨਾਂ ਨੇ ਸਾਰੀ ਦੁਨੀਆ ਕੋਲੋਨਾਈਜ਼ ਕੀਤੀ ਹੋਈ ਸੀ। ਇਹਨਾਂ ਕਲੋਨੀਅਲ ਪਾਵਰਸ ਨੂੰ ਲੱਗਾ ਕਿ ਹੁਣ ਅਸੀਂ ਦੁਨੀਆ ਨੂੰ ਆਪਣੇ ਥੱਲੇ ਨਹੀਂ ਰੱਖ ਸਕਦੇ। ਅਗਲੇ 15 ਸਾਲਾਂ ਦੇ ਵਿੱਚ 65 ਮੁਲਕ ਦੁਨੀਆ ਦੇ ਜਿਹੜੀਆਂ ਕਿ ਕਾਲੋਨੀਜ਼ ਸੀ ਉਹ ਆਜ਼ਾਦ ਹੋਏ, ਔਰ ਇਹ ਦੋ ਸੁਪਰ ਪਾਵਰ ਸੋਵੀਅਤ ਯੂਨੀਅਨ ਔਰ ਅਮਰੀਕਾ ਉੱਭਰਿਆ। ਬਹੁਤ ਚੰਗੀ ਗੱਲ ਹੈ ਕਿ ਯੂਕਰੇਨ ਦੀ ਬੀਬੀ ਨੂੰ ਅਸੀਂ ਆਨਰ ਕੀਤਾ ਇਸ ਸਟੇਜ ਤੋਂ। ਇਸ ਤੋਂ ਵੈਸੇ ਜ਼ਿਆਦਾ ਸਾਨੂੰ ਐਂਟਰਟੇਨ ਕਰਨ ਦੀ ਲੋੜ ਹੈ, ਕਿਉਂਕਿ ਜੋ ਕੁਝ ਯੂਕਰੇਨ ਦੇ ਵਿੱਚ ਵਾਪਰ ਰਿਹਾ ਹੈ ਇਹ ਦੱਸ ਰਿਹਾ ਕਿ ਵਰਲਡ ਆਰਡਰ ਇੱਕ ਵਾਰ ਫੇਰ ਬਦਲਣ ਜਾ ਰਿਹਾ ਹੈ। ਇਹ ਨਵੀਂ ਮੈਪ ਮੇਕਿੰਗ ਜਿਸ ਦੇ ਸਾਊਥ ਏਸ਼ੀਆ ਚੋਂ ਖਾਲਿਸਤਾਨ ਵੀ ਨਿਕਲੇਗਾ, ਇਹ ਦੱਸ ਰਿਹਾ ਕਿ ਯੂਨਾਈਟਿਡ ਨੇਸ਼ਨਸ ਦੇ 193 ਦੇਸ਼ ਬੇਬਸ ਨੇ। ਰਸ਼ੀਆ ਨੇ ਉਸ ਮੈਂਬਰ ਦੇਸ਼ ਯੂਕਰੇਨ ਜਿਹੜਾ ਯੂਐਨ ਦਾ ਮੈਂਬਰ ਹੈ, ਇੱਕ ਪਾਵਰਫੁਲ ਵੱਡੀ ਟੈਰੀਟਰੀ ਵਾਲਾ ਮੁਲਕ ਹੈ, ਉਸ ਦੀ ਸੋਵਰਨਿਟੀ, ਟੈਰੀਟੋਰੀਅਲ ਇੰਟੈਗ੍ਰਿਟੀ ਨੂੰ ਵਾਇਓਲੇਟ ਕਰਦੇ ਅਟੈਕ ਕੀਤਾ। ਲਗਭਗ 2 ਮਹੀਨੇ ਹੋ ਗਏ ਨੇ ਉਹ ਜਿਵੇਂ ਕੋਈ ਸ਼ਿਕਾਰੀ ਮਰਜ਼ੀ ਨਾਲ ਇੱਕ ਤੋਂ ਬਾਅਦ ਇੱਕ ਪਰਿੰਦੇ ਦਾ ਸ਼ਿਕਾਰ ਕਰਦਾ, ਇਵੇਂ ਰਸ਼ੀਆ, ਉਹ ਕੀਵ ਰਾਜਧਾਨੀ ਹੋਏ, ਉਹ ਓਡੇਸਾ ਹੋਏ, ਉਹ ਖਾਰਕੀਵ ਹੋਏ, ਉੱਥੇ ਕੀ ਵਾਪਰ ਰਿਹਾ ਇਹ ਯਾਦ ਦਹਾਨੀ ਕਰਵਾ ਰਿਹਾ। ਔਰ ਇਸ ਗੱਲ ਦਾ ਧਿਆਨ ਰਹੇ ਕਿ ਜੇ ਸੈਕੰਡ ਵਰਲਡ ਵਾਰ ਤੋਂ ਪਹਿਲਾਂ ਸਟਾਲਿਨ ਤੇ ਹਿਟਲਰ ਇੱਕੋ ਪੇਜ ਤੇ ਸਨ ਤੇ ਅੱਜ ਪੁਤਿਨ ਤੇ ਮੋਦੀ ਇੱਕੋ ਪੇਜ ਤੇ ਨੇ। ਇੰਡੀਆ ਨੇ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ 'ਚ, ਯੂਨਾਈਟਿਡ ਨੇਸ਼ਨਸ ਸਿਕਿਉਰਿਟੀ ਕਾਉਂਸਲ, ਯੂਨਾਈਟਿਡ ਨੇਸ਼ਨਸ ਹਿਊਮਨ ਰਾਈਟ ਕਾਉਂਸਲ ਵਿਆਨਾ 'ਚ ਰੂਸ ਨੂੰ ਐਗਰੈਸਰ ਕਹਿਣ ਤੋਂ ਨਾ ਕਰ ਦਿੱਤੀ। ਔਰ ਅੱਜ ਜਦੋਂ ਅਸੀਂ ਗੱਲ ਵੀ ਕਰ ਰਹੇ ਜਿਹੜੇ ਮੀਡੀਆ ਨਾਲ ਜੁੜੇ ਹੋਏ ਨੇ, ਯੂਕੇ ਦਾ ਪ੍ਰਾਈਮ ਮਿਨਿਸਟਰ ਬੋਰਿਸ ਜੌਨਸਨ 2 ਦਿਨ ਦੇ ਦੌਰੇ ਦੇ ਉੱਤੇ ਭਾਰਤ ਗਿਆ ਸੀ, ਉਹਨੂੰ ਸਾਬਰਮਤੀ ਲਿਜਾਇਆ ਗਿਆ, ਗਾਂਧੀ ਦਾ ਚਰਖਾ ਕਤਾਇਆ ਗਿਆ। ਔਰ ਕੱਲ ਜਦੋਂ ਇੰਡੀਆ ਦੀ ਐਕਸਟਰਨਲ ਅਫੇਅਰਸ ਮਿਨਿਸਟਰੀ ਨੇ ਬਰੀਫਿੰਗ ਕੀਤੀ, ਉਹਨਾਂ ਨੇ ਕਿਹਾ ਜੀ ਅਸੀਂ ਯੂਕੇ ਦੇ ਪ੍ਰਾਈਮ ਮਿਨਿਸਟਰ ਨੂੰ ਕਿਹਾ ਕਿ ਜਿਹੜੇ ਖਾਲਿਸਤਾਨੀ ਐਕਟਿਵਿਸਟ ਨੇ ਵਿਦ ਇਨ ਯੂਕੇ ਉਹਨਾਂ ਦੀਆਂ ਐਕਟੀਵਿਟੀਜ਼ ਬੰਦ ਕੀਤੀਆਂ ਜਾਣ। ਔਰ ਉਹਨੇ ਵੀ ਕਿਹਾ ਜੀ ਆਈ ਐਮ ਵੈਰੀ ਸੈਂਸਿਟਿਵ ਟੁਵਰਡਸ ਦੈਟ। ਇਹ ਗੱਲ ਦੇਖਣ ਵਾਲੀ ਹੈ ਕਿ ਪੁਤਿਨ ਔਰ ਮੋਦੀ ਇਹ ਜੁੜਵੇਂ ਭਰਾਵਾਂ ਵਾਂਗ ਬਿਹੇਵ ਕਰ ਰਹੇ ਨੇ। ਭਾਰਤ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਉੱਥੇ ਸੀ 2 ਦਿਨ ਦੇ ਦੌਰੇ ਦੇ ਉੱਤੇ ਤੇ ਦਿੱਲੀ ਦੇ ਵਿੱਚ ਮੁਸਲਮਾਨਾਂ ਦੇ ਅਗੇਂਸਟ ਵਾਇਲੈਂਸ ਹੋਈ, 65 ਤੋਂ ਜ਼ਿਆਦਾ ਮੁਸਲਮਾਨ ਮਾਰੇ ਗਏ। ਤੇ ਬੋਰਿਸ ਜੌਨਸਨ ਜਦੋਂ ਅੱਜ ਭਾਰਤ ਦੇ ਵਿੱਚ ਹੈ, ਦਿੱਲੀ ਦੇ ਜਹਾਂਗੀਰਪੁਰੀ ਏਰੀਆ ਦੇ ਵਿੱਚ ਬੁਲਡੋਜ਼ਰਸ ਦੇ ਨਾਲ, ਜਿਹੜੇ ਯੂਕੇ ਦੀ ਕੰਪਨੀ ਦੇ ਬੁਲਡੋਜ਼ਰ ਨੇ, ਬੋਰਿਸ ਜੌਨਸਨ ਗੁਜਰਾਤ ਉਸ ਬੁਲਡੋਜ਼ਰ ਤੇ ਬਹਿ ਕੇ ਫੋਟੋ ਲਵਾ ਰਿਹਾ ਤੇ ਜਹਾਂਗੀਰਪੁਰੀ 'ਚ ਹਜ਼ਾਰਾਂ ਲੋਕਾਂ ਦੇ ਘਰ ਪ੍ਰਾਪਰਟੀਆਂ ਜਾਇਦਾਦਾਂ ਜਿਹੜੀਆਂ ਨੇ ਬੁਲਡੋਜ਼ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਉਹ ਮੁਸਲਮਾਨ ਨੇ। ਇਹ ਸਾਨੂੰ ਸਮਝਣ ਦੀ ਲੋੜ ਹੈ। ਸਾਡਾ ਆਪਣਾ 35 ਮਿਲੀਅਨ ਸਿੱਖ ਕੌਮ ਯਕਜਹਿਤੀ ਦੇ ਨਾਲ ਖਲੋਤੀ ਹੈ ਖਾਲਿਸਤਾਨ ਦੇ ਨਾਲ, ਪਰ ਸਾਨੂੰ ਦੇਖਣਾ ਹੋਏਗਾ ਅਲਟੀਮੇਟਲੀ ਜਿਹੜੀਆਂ ਗਲੋਬਲ ਸਿਚੁਏਸ਼ਨਸ ਹੁੰਦੀਆਂ ਨੇ ਉਹਨਾਂ 'ਚੋਂ ਨਵੇਂ ਮੁਲਕ ਕ੍ਰੀਏਟ ਹੁੰਦੇ ਨੇ। ਅੱਜ ਸਾਊਥ ਏਸ਼ੀਆ ਦੇ ਵਿੱਚ ਸਿੱਖ ਕੌਮ ਤੀਸਰੀ ਕੌਮ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ। ਕਰਤਾਰਪੁਰ ਕੋਰੀਡੋਰ ਦਾ ਖੁੱਲ੍ਹਣਾ
ਕੋਈ ਛੋਟੀ ਗੱਲ ਨਹੀਂ ਹੈ। ਉੱਥੇ ਕਰਤਾਰਪੁਰ ਦੀ ਸਰਜ਼ਮੀਨ ਤੇ ਖਲੋ ਕੇ ਯੂਨਾਈਟਿਡ ਨੇਸ਼ਨਸ ਦਾ ਸੈਕਟਰੀ ਜਨਰਲ ਮਿਸਟਰ ਐਂਟੋਨੀਓ ਇਹ ਕਹਿੰਦਾ ਹੈ ਕਿ ਦਿਸ ਇਜ਼ ਕੋਰੀਡੋਰ ਆਫ ਲਵ। ਅਸੀਂ ਉਹ ਬਫਰ ਜ਼ੋਨ ਹੈ, ਇੱਕ ਪਾਸੇ ਇੰਡੀਆ, ਪਾਕਿਸਤਾਨ, ਚਾਈਨਾ, ਤਿੰਨੋਂ ਹੀ ਨਿਊਕਲੀਅਰ ਪਾਵਰਡ ਕੰਟਰੀਜ਼ ਨੇ, ਤਿੰਨੋਂ ਹੀ ਕੰਟਰੀਜ਼ ਇੱਕ ਦੂਸਰੇ ਦੇ ਨਾਲ ਵਾਰ ਤੇ ਜਾ ਚੁੱਕੀਆਂ ਨੇ। ਸਿੱਖ ਕੌਮ ਇੱਕ ਪੀਸ ਲਵਿੰਗ ਵੀ ਹੈ, ਅਸੀਂ ਇੱਕ ਨੇਸ਼ਨ ਹੈ। ਮੈਂ ਸਾਡਾ ਕੰਮ ਲੰਗਰ ਲਾਉਣ ਤੱਕ ਮਹਦੂਦ ਨਹੀਂ ਹੈ, ਮਹਿਜ਼ ਅਸੀਂ ਹਿਊਮੈਨਿਟੇਰੀਅਨ ਏਡ ਤੱਕ ਨਹੀਂ ਹੈ। ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਰ। ਜੇ ਦੀਪ ਸਿੱਧੂ ਨੇ ਯਾਦ ਦਹਾਨੀ ਕਰਵਾਈ ਸੀ ਕਿ ਗੱਲ ਫਸਲਾਂ ਦੀ ਨਹੀਂ ਹੈ, ਗੱਲ ਨਸਲਾਂ ਦੀ ਵੀ ਹੈ। ਤੇ ਇਹੀ ਗੱਲ ਜਦੋਂ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਇਹ ਯਾਦ ਦਹਾਨੀ ਕਰਵਾਈ ਸੀ ਕਿ ਇਹ ਸਾਡੀਆਂ ਮੰਗਾਂ ਨਹੀਂ, ਹੱਕ ਨੇ। ਮੰਗਾਂ ਮੰਗੀਆਂ ਜਾਂਦੀਆਂ ਨੇ, ਹੱਕ ਲੈ ਜਾਂਦੇ ਨੇ। ਅਸੀਂ ਮਿਲ ਕੇ ਵੀ ਐਗਰੀ ਟੂ ਡਿਸਐਗਰੀ। ਇਹ ਜਿਵੇਂ ਅੱਜ ਤੁਸੀਂ ਸਭ ਨੇ ਇਕੱਠ ਦਾ ਸਬੂਤ ਦਿੱਤਾ ਹੈ, ਹਰ ਕੋਈ ਆਪੋ ਆਪਣੇ ਢੰਗ ਨਾਲ ਪੰਥ ਦੀ ਸੇਵਾ 'ਚ ਲੱਗਾ ਹੋਇਆ ਹੈ। ਖਾਲਿਸਤਾਨ ਸਾਡੀ ਅਲਟੀਮੇਟ ਮੰਜ਼ਿਲ ਹੈ, ਖਾਲਿਸਤਾਨ ਸਾਡਾ ਅਲਟੀਮੇਟ ਗੋਲ ਹੈ। ਔਰ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਖਾਲਿਸਤਾਨ ਦੀ ਕਾਇਮੀ ਤੋਂ ਬਿਨਾਂ ਭਾਰਤ ਦੇ ਨਕਸ਼ੇ ਵਿੱਚ ਸਿੱਖਾਂ ਦਾ ਕੋਈ ਮਸਲਾ ਕਦੇ ਹੱਲ ਨਹੀਂ ਹੋਣਾ। ਇਹ ਗੱਲ ਅੱਜ ਸਮਝ ਆ ਜਾਏ ਜਾਂ ਹੋਰ ਖਵਾਰੀ ਤੋਂ ਬਾਅਦ ਸਮਝ ਆਏ। ਇਹ ਮੈਂ ਸਮਝਦਾ ਸਿਰਫ ਰਵਾਇਤ ਨਹੀਂ, ਸਾਡਾ ਰਿਜ਼ੋਲਵ ਹੁੰਦਾ ਹੈ ਜਦੋਂ ਅਸੀਂ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ ਹਾਂ। ਇਹ ਮਹਿਜ਼ ਕੁਝ ਲੋਕਾਂ ਨੂੰ ਲੱਗਦਾ ਹੈ ਕਿ ਜੀ ਨਾਰਿਆਂ ਨਾਲ ਥੋੜੀ ਖਾਲਿਸਤਾਨ ਬਣਨੇ। ਦੁਸ਼ਮਣ ਨੂੰ ਪੁੱਛ ਕੇ ਦੇਖੋ ਕਿ ਉਹ ਕਿਉਂ ਕੈਨੇਡਾ ਦੀ ਸਰਕਾਰ ਅੱਗੇ ਪ੍ਰੋਟੈਸਟ ਕਰਦੇ ਨੇ, ਯੂਕੇ ਦੀ ਸਰਕਾਰ ਅੱਗੇ ਕਰਦੇ ਨੇ ਕਿ ਫਲੋਟਸ ਤੋਂ ਸ਼ਹੀਦਾਂ ਦੀਆਂ ਫੋਟੋਆਂ ਲਾਓ। ਇਹ ਬਹੁਤ ਚੰਗੀ ਗੱਲ ਹੈ ਕਿ ਅੱਜ ਦੀ ਪੈਰੇਡ ਸਾਡੇ ਸਿਆਸੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਸਮਰਪਿਤ ਹੈ। ਜਦੋਂ ਤੱਕ ਇਸ ਪਲੈਨਟ ਤੇ ਇੱਕ ਵੀ ਸਿੱਖ ਜਿਉਂਦਾ ਕਿ ਉਹ ਬਾਂਹ ਖੜੀ ਕਰਕੇ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ, ਖਾਲਿਸਤਾਨ ਦੀ ਮੂਵਮੈਂਟ ਜਿਉਂਦੀ ਹੈ। ਆਓ ਉਸ ਢੱਠੇ ਅਕਾਲ ਤਖਤ ਵੱਲ ਆਪਣੀ ਨਿਗਾਹ ਲਿਆਈਏ ਔਰ 5 ਬੁਲੰਦ ਨਾਰੇ। ਅਕਾਲ ਤਖਤ ਸਿੱਖਾਂ ਦੇ ਮੀਰੀ ਪੀਰੀ ਦੀ ਐਸਪੀਰੇਸ਼ਨ ਹੈ, ਦਿੱਲੀ ਤਖਤ ਤੋਂ 2 ਫੁੱਟ ਉੱਚਾ ਤਖਤ। ਇਹ ਯਾਦ ਦਹਾਨੀ ਕਰਵਾਉਂਦਾ ਹੈ ਕਿ ਭਾਰੀ ਪੁਜਾਨ ਕੇ ਭੂਪ ਭਲੀ ਵਿਦ ਨਿਆਵਤ ਸੀਸ न जात बिचारे, इतने बहे तो कहाँ बहे भूपत, अंत को नांगे ही पाए पधारे। ये सब तबाह होए ने। ਅਸੀਂ 4 ਸਦੀਆਂ ਦੇ ਵਿੱਚ 4 ਪਾਤਸ਼ਾਹਾਂ ਨੂੰ ਤੁਰਦਾ ਕੀਤਾ ਤੇ ਹਿੰਦੂਤਵਾ ਨੂੰ ਵੀ ਖਾਲਸਾ ਪੰਥ ਦੇ ਰਿਜ਼ੋਲਵ ਨੇ ਤੁਰਦਾ ਕਰਨਾ। ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਭਵਿੱਖ ਦੇ ਮੈਪ ਦੀ ਇੱਕ ਸਰਟਨਟੀ ਨਿਸ਼ਚੈਵਾਚਕ ਸੱਚ ਹੈ। 5 ਬੁਲੰਦ ਨਾਰੇ। ਅਕਾਲ ਤਖਤ ਤੋਂ ਆਈ ਆਵਾਜ਼, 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 ਅਕਾਲ ਤਖਤ ਤੋਂ ਆਈ ਆਵਾਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡਾਕਟਰ ਅਮਰਜੀਤ ਸਿੰਘ ਜੀ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨਿਊਯਾਰਕ ਦੀ ਧਰਤੀ ਤੋਂ ਖਾਲਸਾ ਪੰਥ ਲਈ, ਖਾਲਿਸਤਾਨ ਲਈ ਆਖਰੀ ਦਮ, ਆਖਰੀ ਸਾਹ ਸਾਡੇ ਛੋਟੇ ਵੀਰ, ਸਾਡਾ ਬੱਚਾ ਰਾਣਾ ਸਿੰਘ ਰਾਣਾ, ਜਿਨ੍ਹਾਂ ਨੇ ਆਪਣੀ ਜਿੰਦ ਪੰਥ ਦੇ ਲੇਖੇ ਲਾਈ। ਅਸੀਂ ਸਮੂਹ ਕਮੇਟੀ ਵੱਲੋਂ ਉਹਨਾਂ ਦੇ ਮਾਤਾ ਪਿਤਾ ਸਰਦਾਰ ਕੁਲਦੀਪ ਸਿੰਘ, ਬੀਬੀ ਹਰਿੰਦਰ ਕੌਰ ਜੀ ਨੂੰ ਸਨਮਾਨਿਤ ਕੀਤਾ ਜਾਵੇਗਾ, ਜਿਨ੍ਹਾਂ ਦੇ ਭਚੰਗੀ ਸਿੰਘ ਨੇ ਖਾਲਿਸਤਾਨ ਦੀ ਖਾਤਰ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਪਿੰਡਰਾਂਵਾਲੇ ਦੀ ਸੋਚ ਤੇ ਪਹਿਰਾ ਦਿੱਤਾ। ਸੋ ਉਹਨਾਂ ਨੂੰ ਹੁਣ ਸਨਮਾਨਿਤ ਕੀਤਾ ਜਾਵੇਗਾ। ਜਿੰਦਾਬਾਦ, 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 ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਬੋਲੇ ਹੁਣ ਸਾਡੇ ਬੁਲਾਰੇ ਨੇ ਭਾਈ ਜਸਪ੍ਰੀਤ ਸਿੰਘ ਜੀ, ਅਟਾਰਨੀ ਐਟ ਲਾ। ਉਹ 1 ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਨ ਹੋਣਗੇ। ਜਸਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦੀਆਂ ਅੱਜ ਦੀ ਇਸ ਸਿੱਖ ਡੇ ਪਰੇਡ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਮੇਰੇ ਭਰਾ ਕੰਗ ਸਾਹਿਬ, ਢਿੱਲੋਂ ਸਾਹਿਬ, ਗੋਪਾ ਰਾਏ ਜੀ, ਬਲਾਕਾ ਸਿੰਘ ਜੀ, ਸਮੂਹ ਕਮੇਟੀ ਤੇ ਬਾਕੀ ਸਾਰੀਆਂ ਟਰਾਈ ਸਟੇਟ ਦੀਆਂ ਕਮੇਟੀਆਂ ਜਿਨ੍ਹਾਂ ਨੇ ਕਿ ਆਰਗੇਨਾਈਜ਼ ਕੀਤੀ ਆ। ਪਿਛਲੇ 34 ਸਾਲਾਂ ਤੋਂ ਚੱਲਦੀ ਆ ਰਹੀ ਹੈ ਪਰੇਡ। ਇਹ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਇੱਥੇ ਪ੍ਰਤੀਕ ਆ। ਮੈਂ ਸੰਖੇਪ ਇਹੀ ਬੇਨਤੀ ਕਰਨੀ ਆ ਵੀ ਜਿਹੜੇ ਕੈਂਡੀਡੇਟ ਆਪਣੇ ਇਲੈਕਸ਼ਨ 'ਚ ਖੜੇ ਹੁੰਦੇ ਆ ਉਹਨਾਂ ਦੀ ਸਪੋਰਟ ਕਰੋ। ਉਹ ਸਾਨੂੰ ਕਰਨੀ ਚਾਹੀਦੀ ਆ। ਉਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ। ਬੜੀ ਖੁਸ਼ੀ ਹੁੰਦੀ ਆ ਦੇਖ ਕੇ ਕਿ ਜਿੰਨੇ ਇਲੈਕਟਡ ਅਫੀਸ਼ੀਅਲ ਐਤਕੀ ਇਸ ਪਰੇਡ ਦੇ ਵਿੱਚ ਆਏ ਆ, ਜਿਵੇਂ ਕਿ ਸ਼ੁੰਬਰ ਸਾਹਿਬ ਆਏ ਆ ਜਾਂ ਮੇਅਰ ਆਏ ਆ ਜਾਂ ਹੋਰ ਸਾਰੇ ਆਏ ਆ, ਕਾਂਗਰਸਮੈਨ ਆਏ। ਇਹਦੇ ਨਾਲ ਸਿੱਖ ਕੌਮ ਦੀ ਜਿਹੜੀ ਪਛਾਣ ਆ ਉਹ ਬਣਦੀ ਆ। ਜਿਹੜਾ ਪੋਲੀਟੀਕਲ ਪ੍ਰੋਸੈਸ ਆ ਉਹਦੇ ਵਿੱਚ ਅਸੀਂ ਪਿੱਛੇ ਰਹੇ ਆ। ਐਤਕੀ ਇਹ ਸਾਨੂੰ ਜਿੰਨੀ ਵੀ ਪਾਰਟਿਸਿਪੇਸ਼ਨ ਵੱਧ ਤੋਂ ਵੱਧ ਹੋਵੇ ਇਸ ਪ੍ਰੋਸੈਸ ਦੇ ਵਿੱਚ ਅਮਰੀਕਾ ਦੇ ਵਿੱਚ ਕਰਨੀ ਚਾਹੀਦੀ ਆ। ਕੈਲੀਫੋਰਨੀਆ ਦੇ ਵਿੱਚ ਵੀ ਇਸ ਕਿਸਮ ਦੀ ਜਿਹੜੀ ਪਾਰਟਿਸਿਪੇਸ਼ਨ ਆ ਉਹ ਅਸੀਂ ਕਰਦੇ ਆ। ਉਹਦੇ ਸਦਕਾ ਬੌਬ ਮਨੈਂਡਸ ਦੇ ਸੈਨੇਟਰ ਬੁੱਕਰ ਜਿਹੜੇ ਹੈਗੇ ਸੈਨੇਟਰ, ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੀ ਕੋਸ਼ਿਸ਼ ਕੀਤੀ ਕਿ ਜਿਹੜੇ ਵਰਕ ਪਰਮਿਟ ਸਾਲ ਲੱਗਦਾ ਮਿਲਣ ਵਾਸਤੇ ਉਹ ਟਾਈਮ ਘੱਟ ਕੇ 6 ਮਹੀਨੇ ਹੋਵੇ, ਉਹ 'ਚ ਕਾਮਯਾਬ ਹੋਏ। ਇਸੇ ਤਰ੍ਹਾਂ ਹੀ ਜਿਵੇਂ ਅੱਜ ਇੱਥੇ ਇਲੈਕਟਡ ਅਫੀਸ਼ੀਅਲ ਆਏ ਤੇ ਇਹਨਾਂ ਦੇ ਨਾਲ ਜਿਹੜੇ ਲੋਕਾਂ ਦਾ ਭਲਾ, ਸਿੱਖ ਕੌਮ ਦਾ ਭਲਾ, ਜਿਹੜੇ ਸਾਡੇ ਇੱਥੇ ਇਮੀਗ੍ਰੈਂਟਸ ਆਉਂਦੇ ਨੇ, ਪ੍ਰਵਾਸੀ ਆਉਂਦੇ ਨੇ, ਵਿਚਾਰੇ ਕੇਸ ਅਪਲਾਈ ਕਰਦੇ ਆ, ਉਹਨਾਂ ਦੇ ਹੱਕ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ। ਇਹਦੇ ਨਾਲ ਹੀ ਸਾਡੀ ਜਿਹੜੀ ਪਛਾਣ ਆ ਉਹ ਜ਼ਿਆਦਾ ਅਮਰੀਕਾ 'ਚ ਬਣਨੀ ਆ। ਇਹਨਾਂ ਗੱਲਾਂ ਦੇ ਨਾਲ ਹੀ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਪ੍ਰੇਮ ਸਿੰਘ ਸੋਸਾਇਟੀ ਦੇ ਸਾਡੇ ਭਾਈ ਕਸ਼ਮੀਰ ਸਿੰਘ ਜੀ 1 ਮਿੰਟ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਭਾਈ ਕਸ਼ਮੀਰ ਸਿੰਘ। ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਸੰਤ ਪ੍ਰੇਮ ਸਿੰਘ ਸਿੱਖ ਕਲਚਰ ਸੋਸਾਇਟੀ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਬੇਗਵਾਲ ਵੱਲੋਂ, ਸਰਦਾਰ ਰਿਸ਼ਪਾਲ ਸਿੰਘ ਬਰਿਆਰ, ਬਾਬਾ ਰਜਿੰਦਰ ਸਿੰਘ ਲਾਲੀ, ਸਰਦਾਰ ਕੁਲਵੰਤ ਸਿੰਘ ਮਿਆਣੀ, ਸਰਦਾਰ ਚੇਤਨ ਸਿੰਘ ਤੇ ਸਮੂਹ ਸੰਤ ਪ੍ਰੇਮ ਸਿੰਘ ਸਿੱਖ ਕਲਚਰ ਸੋਸਾਇਟੀ ਵੱਲੋਂ ਖਾਲਸੇ ਦੇ ਸਿਰਜਣਾ ਦਿਵਸ ਤੇ 34ਵੀਂ ਸਿੱਖ ਡੇ ਪਰੇਡ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਰਬੰਸ ਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ ਕੇ ਸੰਪੂਰਨ ਖਾਲਸੇ ਦੀ ਸਿਰਜਣਾ ਕੀਤੀ ਅਤੇ ਊਚ ਨੀਚ ਤੇ ਭਿੰਨ ਭੇਦ ਨੂੰ ਮਿਟਾ ਕੇ ਮਾਨਸ ਕੀ ਜਾਤ ਸਦਾ ਇੱਕੋ ਪਹਿਚਾਨ ਵੋ ਦਾ ਨਾਰਾ ਬੁਲੰਦ ਕੀਤਾ। ਜਬਰ ਜ਼ੁਲਮ ਥੱਲੇ ਦੱਬੇ ਕੁਚਲੇ ਲਿਤਾੜੇ ਜਾਣ ਵਾਲੇ ਲੋਕਾਂ ਨੂੰ ਉੱਚਾ ਚੁੱਕ ਕੇ ਸਰਦਾਰੀਆਂ ਬਖਸ਼ਿਸ਼ ਕੀਤੀਆਂ ਅਤੇ ਕਿਹਾ ਇਨ ਗਰੀਬਨ ਕੋ ਮੈਂ ਦਿਉ ਪਾਤਸ਼ਾਹੀ। ਗੁਰੂ ਸਾਹਿਬ ਨੇ ਖਾਲਸੇ ਨੂੰ ਐਸੀ ਰੂਹਾਨੀ ਸ਼ਕਤੀ ਬਖਸ਼ਿਸ਼ ਕੀਤੀ ਕਿ ਕੱਲਾ ਇਕੱਲਾ ਜਬਰ ਤੇ ਜ਼ੁਲਮ ਦੇ ਵਿਰੁੱਧ ਸਵਾ ਲੱਖ ਨਾਲ ਲੜਿਆ। ਕੇਸ ਅਤੇ ਸਿੱਖੀ ਸਰੂਪ ਸਾਡੀ ਇੱਕ ਨਵੇਕਲੀ ਪਛਾਣ ਹੈ, ਜਿਸ ਕਰਕੇ ਦੁਨੀਆ ਭਰ ਵਿੱਚ ਸਾਡਾ ਸਨਮਾਨ ਹੈ। ਇਹ ਸਾਡਾ ਗੌਰਵਮਈ ਵਿਰਸਾ ਹੈ। ਇਸ ਗੌਰਵਮਈ ਵਿਰਸੇ ਦੇ ਅਸੀਂ ਮਾਲਕ ਹਾਂ। ਅੱਜ ਸਾਰਾ ਸੰਸਾਰ ਨਸ਼ਿਆਂ ਵਿੱਚ ਗਰਕ ਹੋਣ ਜਾ ਰਿਹਾ ਹੈ। ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਅਨੇਕਾਂ ਜ਼ਿੰਦਗੀਆਂ ਤਬਾਹ ਕਰ ਰਹੀਆਂ ਹਨ, ਪਰ ਗੁਰੂ ਸਾਹਿਬ ਨੇ ਤਮਾਕੂ, ਸ਼ਰਾਬ ਜਾਂ ਕਿਸੇ ਵੀ ਹੋਰ ਪ੍ਰਕਾਰ ਦੇ ਨਸ਼ਿਆਂ ਤੇ ਰੋਕ ਲਗਾ ਕੇ ਇੱਕ ਅਰੋਗ ਤੇ ਨਰੋਏ ਸਮਾਜ ਦੀ ਸਿਰਜਣਾ ਕੀਤੀ। ਏਡਜ਼ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਣ ਲਈ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਿਖਾਣੋ। ਜੋ ਅੱਜ ਵੀ ਸੰਸਾਰ ਇਹਨਾਂ ਬਿਮਾਰੀਆਂ ਤੋਂ ਬਚਣ ਲਈ ਮੁਕਤ ਹੈ। ਸੋ ਮੈਂ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਇਹਨਾਂ ਬਖਸ਼ੇ ਹੋਏ ਗੁਣਾਂ ਦੇ ਧਾਰਨੀ ਬਣੀਏ ਅਤੇ ਇੱਕ ਅਰੋਗ ਤੇ ਨਰੋਏ ਸਮਾਜ ਦੀ ਸਿਰਜਣਾ ਕਰੀਏ। ਇੱਕ ਵਾਰ ਫੇਰ ਸੰਤ ਪ੍ਰੇਮ ਸਿੰਘ ਸਿੱਖ ਕਲਚਰ ਸੋਸਾਇਟੀ ਵੱਲੋਂ ਖਾਲਸੇ ਦੇ ਸਿਰਜਣਾ ਦਿਵਸ ਤੇ 34ਵੀਂ ਸਿੱਖ ਡੇ ਪਰੇਡ ਤੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ ਬਹਿ ਜਾਓ। ਹੁਣ ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੈਸ਼ਲੀ ਖਾਲਸਾ ਜੀ, ਸਭ ਤੋਂ ਪਹਿਲਾਂ ਮੈਂ ਵਧਾਈ ਦੇ ਦਿਆਂ ਅੱਜ ਦੇ ਖਾਲਸਾ ਸਾਜਣਾ ਦਿਵਸ ਦੀ। ਦੂਸਰੀ ਬੇਨਤੀ ਇਹ ਕਰਨੀ ਹੈ ਕਿ ਜਦੋਂ ਪਰੇਡ ਸ਼ੁਰੂ ਹੋਈ ਸੀ ਨਾ ਤੇ ਕੋਸ਼ਿਸ਼ ਕੀਤੀ ਹੀ ਖਾਲਸਤਾਨ ਲਈ ਝੰਡਿਆਂ ਨੇ ਅੱਗੇ ਵੱਧ ਕੇ ਚੱਲਣ ਦੀ। ਜਦੋਂ ਪਰੇਡ ਚੱਲਦੀ ਆਈ ਸੀ ਤੇ ਫਿਰ ਸਾਈਡ ਤੇ ਖਾਲਿਸਤਾਨ ਜਿੰਦਾਬਾਦ। ਜਦੋਂ ਪਰੇਡ ਸਟੇਜ ਤੇ ਇੱਥੇ ਲੱਗੀ ਹੈ ਤੇ ਖਾਲਿਸਤਾਨ ਜਿੰਦਾਬਾਦ। ਮੈਨੂੰ ਬਲਾਕਾ ਸਿੰਘ ਹੋਰਾਂ ਦੀ ਇੱਕ ਗੱਲ ਬੜੀ ਚੰਗੀ ਲੱਗੀ ਵੀ ਕੀ ਹੁਣ ਖਾਲਿਸਤਾਨ ਬਣ ਗਿਆ? ਕੀ ਸਾਡੇ ਇਹੋ ਸਰੋਤੇ ਖਾਲਿਸਤਾਨੀ ਹਨ? ਇੰਨਾ ਕੁ ਸਾਨੂੰ ਇਹ ਸੋਚਣਾ ਚਾਹੀਦਾ ਕਿ ਜੇ 2 ਘੰਟੇ ਦੀ ਸਟੇਜ ਹੈ ਤਾਂ ਸਾਨੂੰ 2 ਘੰਟੇ ਸੁਣਨਾ ਚਾਹੀਦਾ। ਇਹ ਨਹੀਂ ਹੁੰਦਾ ਕਿ ਮੈਂ ਬੋਲਾਂ ਤੇ ਮੈਂ ਨਿਕਲ ਜਾ ਬਾਕੀ ਵੇਖੀ ਜਾਊਗੀ।
ਮੈਂ ਕੋਈ ਵਧਾਈ ਨਹੀਂ ਜ਼ਿਆਦਾ ਬੋਲਣਾ ਨਹੀਂ ਸੀ, ਪਰ ਮੈਨੂੰ ਇਹ ਚੀਜ਼ ਦਾ ਹਰਖਿਆ ਕਿ ਕਾਹਦੀਆਂ 18 ਮਾਰਦੇ ਸੀ, ਕਾਹਦੇ ਸਿਰ ਤੇ ਮਾਰਦੇ ਆ। ਸਿਰਫ ਅਸੀਂ ਆਪਣੇ ਬੋਲਣ ਤੱਕ ਸੀਮਤ ਰੱਖਿਆ। ਮੈਂ ਵੇਖਿਆ ਕਿ ਮੇਰੇ ਬੜੇ ਨੇੜੇ ਦੇ ਵੀਰ ਜਿਹੜੇ ਆ ਉਹ ਵੀ ਆਪਣਾ ਟਾਈਮ ਪੂਰਾ ਕੀਤਾ। ਇੱਥੇ ਸਟੇਜ ਤੇ ਖਲੋਣ ਨੂੰ ਟਾਈਮ ਨਹੀਂ ਮਿਲਦਾ ਤੇ ਸਟੇਜ ਤੇ 4 ਜਾਣੇ ਰਹਿ ਗਏ। ਹੁਣ ਆਪਾਂ ਨੂੰ ਜਥੇਬੰਦੀਆਂ ਨੂੰ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਐਟਲੀਸਟ ਇੰਨਾ ਸੋਚਣਾ ਚਾਹੀਦਾ ਕਿ ਅਸੀਂ ਸਟੇਜ ਤੇ 2 ਘੰਟੇ ਦਾ ਟਾਈਮ ਨਿਕਾਲ ਕੇ, ਮੈਨੂੰ ਚੇਤਾ ਕਿ ਕਾਂਗ ਸਾਹਿਬ ਉੱਥੇ ਕਹਿੰਦੇ ਕਿ ਵੀਰੋ ਅਸੀਂ ਵੀ ਖਾਸਤਾਨੀ ਆ, ਅਸੀਂ ਵੀ ਚਾਹੁੰਦੇ ਆ, ਪਰ ਥੋੜਾ ਜਿਹਾ ਟਾਈਮ ਵਿਚਾਰਨਾ ਚਾਹੀਦਾ। ਕੋਈ ਉੱਥੇ ਖਲੋਤੇ ਵੀ ਨਾਰੇ ਮਾਰੇ ਚਾਹੀਦੇ ਜਿੱਦਾਂ ਹੁਣ ਜੇ ਲੈ ਨਹੀਂ ਤੇ ਮੁੜ ਕੇ ਨਹੀਂ ਮਿਲਣਾ ਵੀ। ਸੋ ਆਪਾਂ ਨੂੰ ਇੰਨੀ ਸੋਚ ਤੋਂ, ਇੰਨੀ ਸੈਂਸ ਤੋਂ ਕੰਮ ਲੈਣਾ ਚਾਹੀਦਾ ਵਾ ਕਿ ਜਿਹੜੇ ਕਾਰਜ ਵਾਸਤੇ ਆਪਾਂ ਆਏ ਅੱਜ, ਐਟਲੀਸਟ ਇਹਨਾਂ ਦਾ ਪੂਰਾ ਕਰ ਲਈਏ। ਸਾਡੇ ਕੋਲ ਸਿਰਫ 2 ਬੁਲਾਰੇ ਆ, ਮੇਰਾ ਖਿਆਲ 19 ਬੁਲਾਰੇ ਤੇ 19 ਸੁਣਨ ਵਾਲੇ ਆ। ਹੁਣ ਇੱਕ ਸਾਡੀ ਤੇਜੀ ਬੈਂਸ ਆ ਬੇਟੀ ਸਾਡੀ, ਤੇ ਇੱਕ ਮੇਰਾ ਵੀਰ ਬਿਕਰਮ ਸਿੰਘ ਆ। ਇਹਨਾਂ ਨੇ ਇੱਕ ਮਿੰਟ ਲੈਣਾ ਤੇ ਮੇਰੇ ਸਤਿਕਾਰਯੋਗ ਸਰਦਾਰ ਸਾਡੇ ਚੇਅਰਮੈਨ ਸਰਦਾਰ ਕੁਲਦੀਪ ਸਿੰਘ ਜੀ ਢਿੱਲੋਂ, ਉਹਨਾਂ ਨੂੰ ਅਖੀਰ ਤੇ ਕਹਾਂਗੇ ਕਿ ਜਿੰਨੇ ਕੁ ਹੈਗੇ ਉਹਨਾਂ ਦਾ ਧੰਨਵਾਦ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। दिया जद बचन सतगुरु कारण करना, सरबत संगत आद अंत मेरे खालसा। मनेगा हुक्म सो तो होवेगा सिंह सही, न मानेगा हुक्म सो तो होवेगा बेहालसा। प्यारी साध संगत जी, वाहिगुरु जी का खालसा, वाहिगुरु जी की फतेह। So Congressman Swazi was here earlier, and from the office I want to give everyone बहुत mubaraka. And Dooja, I'm going to be very quick, but for the youth, I want to talk about 2 things. One, I want to talk about who we are, what our identity is, and 2, I want to talk about our promise. So just to be quick, Guru Sahib gave the definition of Khalsa in Guru Granth Sahib, Kehe Kabir Jan pe Khalse Prem Pagatche Janu. Prema Bhakti. And we saw our Prema Bhakti in the past 2 years more than any time ever. Prema Bhakti means the worship of love. Other religions worshipped by keeping fast, by going around and doing penance. But the Sikh worships through love. We saw during the time in coronavirus when people were selling things for triple, quadruple their price. Different samstas like United Sikhs were going around giving oxygen for free. So that is who we are. And the last thing I want to say is when Baba Jorawar Singh Ji and Baba Fateh Singh Ji were being bricked alive by a wall, the Qazi said to them, what's going to happen now? You're going to become shaheedin and then what? And unhone sade upar bahut maan kita. Sahibzade said, गद्दी से ताज और तख्त बस अब कौम पाएंगी, दुनिया से जालमा दनशाह तक मिटाएंगी. So they said that after us, our Sikhs, they will come to power and they will erase cruelty from this world. So quickly, I want our youth to think, have we kept that promise? Have we kept the maan of Baba Zorawar Singh and Baba Fateh Singh's word? So on behalf of United Sikhs, on behalf of Congressman Swazi's office, and on behalf of the whole Sikh Qawm, I wish everyone a happy Khalsa Sajna Divas. Vaheguru Ji Ka Khalsa, Vaheguru Ji Ki Fateh. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੱਚੀ ਤੇਜੀ ਬਹਿਨ ਇਹ ਪੇਸ਼ੇ ਵਜੋਂ ਵਕੀਲ ਹੈ। ਇਹ ਛੋਟੀ ਹੁੰਦੀ ਗੁਰਦੁਆਰੇ ਦੇ ਵਿੱਚ ਮਤਲਬ ਕਿ ਸਿੱਖੀ ਦਾ ਪ੍ਰਚਾਰ ਕਰਦੀ ਰਹੀ ਆ। ਸਿੰਘੋ ਧੰਨਵਾਦ ਤੁਹਾਡਾ ਜਿਹੜੇ ਇੱਥੇ ਬੈਠੇ ਹੋ। ਇਹ ਜਿਹੜੀ ਪਰੇਡ ਹੈ, ਦੇਖੋ ਆਪਾਂ ਉਹਨਾਂ ਦੀ ਗੱਲਾਂ ਕਰਦੇ ਆਏ ਆ, ਕਿੰਨੀਆਂ ਕਰਦੇ ਆ, ਹੁਣ ਵੀ ਕਰਦੇ ਆ, ਜਿਨ੍ਹਾਂ ਨੇ 30-30 ਸਾਲ ਜੇਲ੍ਹਾਂ 'ਚ ਲਾਏ, ਅੰਦਰੇ ਬੈਠੇ ਆ, ਤੇ ਆਪਾਂ ਨੂੰ 2-4 ਘੰਟਿਆਂ ਵਿੱਚ ਥਕਾਵਟ ਹੋ ਜਾਂਦੀ ਆ। ਅੱਜ ਨੋਟ ਕਰ ਲਿਆ ਬਿਕਰਮਜੀਤ ਸਿੰਘ ਤੇਰੇ ਨਾਲ ਵਾਅਦਾ ਵੀ ਜਿਹੜਾ ਵੀ ਪ੍ਰੋਗਰਾਮ ਉਹ ਤੈਨੂੰ ਪਹਿਲੇ ਨੰਬਰ ਤੇ ਟਾਈਮ ਦੇਣਗੇ। ਨਹੀਂ ਅੱਜ ਤਾਂ ਦੇਣੇ ਆ, ਅੱਗੇ ਤੋਂ ਵੀ ਅੱਜ ਤਾਂ ਤੁਸੀਂ ਬੋਲਣਾ, ਅੱਜ ਤਾਂ ਤੇਰਾ ਖੁੱਲਾ ਟਾਈਮ ਆ। ਹੁਣ ਨਹੀਂ ਅਗਲੀ ਤੈਨੂੰ ਦੱਸਦਾ ਜਿਹੜੇ ਆਉਣ ਵਾਲੇ ਪ੍ਰੋਗਰਾਮ ਹੋਣੇ ਉਹਨਾਂ ਦੀ ਤੈਨੂੰ ਗੱਲ ਕਰਦਾ ਵੀ ਤੇਰਾ ਟਾਈਮ ਪਹਿਲਾਂ ਹੋਇਆ ਕਰੂ, ਜਿਹੜੇ ਅੱਜ ਚਲੇ ਗਏ ਉਹਨਾਂ ਦਾ ਬਾਅਦ ਚ ਕਰਾਂਗੇ। ਸੋ ਹੁਣ ਮੈਂ ਇਹ ਸਾਡਾ ਨੌਜਵਾਨ ਬਿਕਰਮਜੀਤ ਸਿੰਘ ਜਿਹੜਾ ਖਾਲਿਸਤਾਨ ਲਈ ਬੜਾ ਤਤਪਰ ਹੈ ਨਾ ਹਰ ਪਰ, ਸੋ ਇਹਨੂੰ ਬੇਨਤੀ ਕਰਦੇ ਆ ਭਾਈ ਬਿਕਰਮਜੀਤ ਸਿੰਘ ਜੀ ਸਿੱਖ ਫੌਜ ਜਸਟਿਸ ਦੇ ਇਹ ਸਿਪਾਹੀ ਨੇ ਜਿਹੜੇ ਕਿ
ਯੂਰਪ ਦੀ ਧਰਤੀ ਦੇ ਪਿਛਲੇ 2 ਸਾਲਾਂ ਤੋਂ ਬੜਾ ਇਹਨਾਂ ਨੇ ਇੰਦਰ ਆਪਣੇ ਭਾਰਤ ਸਰਕਾਰ ਨੂੰ ਵਕਤ ਪਾਇਆ ਹੋਇਆ। ਵਿਕਰਮਜੀਤ ਸਿੰਘ ਉਹਨਾਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਰਿਕਾਰਡ ਕਰ ਲੈਣਾ ਜੀ, ਇਹ ਕੋਈ ਸਮੱਸਿਆ ਨਹੀਂ ਹੈ। ਬੋਤਾ ਸਿੰਘ ਗਰਜਾ ਸਿੰਘ 2 ਹੀ ਹੁੰਦੇ ਨੇ, ਸੁੱਖਾ ਸਿੰਘ ਮਹਿਤਾਬ ਸਿੰਘ 2 ਹੀ ਹੁੰਦੇ ਨੇ, ਸੁੱਖੇ ਜਿੰਦੇ 2 ਹੀ ਹੁੰਦੇ ਨੇ। ਉੱਥੇ ਲੋਕਾਂ ਦੇ ਇਕੱਠ ਜਾਂ ਗਿਣਤੀਆਂ ਮਿਣਤੀਆਂ 'ਚ ਪੈਣ ਦੀ ਜ਼ਰੂਰਤ ਨਹੀਂ ਹੈ। ਅਸੀਂ ਪ੍ਰੂਵ ਕੀਤਾ ਹੈ। ਸਤਿ ਸ੍ਰੀ ਅਕਾਲ। ਇਹ ਪਰਿਵਾਰ ਹੈ ਸਾਡਾ ਸ਼ਹੀਦ ਭਾਈ ਰਾਣੇ ਦਾ। ਉਹ ਆਪਣੀ ਜ਼ਿੰਦਗੀ ਕੌਮ ਦੇ ਲੇਖੇ ਲਾ ਗਿਆ। ਆਪਾਂ ਹੁਣ ਕਰਨਾ ਕੀ ਹੈ? ਖਾਲਿਸਤਾਨ ਹਰ ਕੋਈ ਚਾਹੁੰਦਾ ਹੈ, ਪਰ ਉਹ ਲੈਣਾ ਕਿੰਦਾ ਹੈ, ਸਟੈਪ ਕੀ ਹੈ, ਇਹ ਦੱਸਣਾ ਬਹੁਤ ਜ਼ਰੂਰੀ ਹੈ। 31 ਅਕਤੂਬਰ ਨੂੰ ਆਪਾਂ ਲੰਡਨ ਦੇ ਵਿੱਚ ਰੈਫਰੈਂਡਮ ਦੀਆਂ ਵੋਟਾਂ ਪਾਈਆਂ ਸੀ। 10 ਨਵੰਬਰ ਨੂੰ ਸਵਿਟਜ਼ਰਲੈਂਡ ਦੇ ਵਿੱਚ ਵੋਟਾਂ ਪਈਆਂ ਸੀ ਤੇ 8 ਮਈ ਨੂੰ ਇਟਲੀ ਦੇ ਵਿੱਚ ਖਾਲਿਸਤਾਨ ਬਣਾਉਣ ਦੇ ਲਈ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਨੇ। ਤੇ ਨਿਊਯਾਰਕ ਦੀ ਸੰਗਤ ਜੀ ਰਿਕਾਰਡ ਕਰ ਲਓ, ਅਗਲਾ ਨੰਬਰ US ਕੈਨੇਡਾ ਦਾ ਆ। ਖਾਲਿਸਤਾਨ ਹਰ ਕੋਈ ਚਾਹੁੰਦਾ ਆ। ਸਵਾਲ ਇਹ ਆ, ਲੈਣਾ ਕਿੰਦਾ ਆ? ਰੈਫਰੈਂਡਮ ਦੀਆਂ ਵੋਟਾਂ ਦੀ ਤਿਆਰੀ ਕਰ ਲਓ। ਆਪਾਂ ਕਹਿੰਦੇ ਆ ਵੋਟਾਂ ਦਿਓ, ਮੇਅਰ ਬਣਾਂਗੇ, ਸਿਟੀ ਕਾਉਂਸਲਰ ਬਣਾਂਗੇ, ਸੈਨੇਟਰ ਬਣਾਂਗੇ। ਮੈਂ ਤੁਹਾਨੂੰ ਇਹ ਲਿਖ ਕੇ ਦਿੰਦਾ ਆ, ਤੁਸੀਂ ਵੋਟ ਦੇ ਦਿਓ ਰੈਫਰੈਂਡਮ ਦੀ, ਤੁਹਾਨੂੰ ਖਾਲਿਸਤਾਨ ਲੈ ਕੇ ਦੇ ਦਾਂਗੇ। ਖਾਲਿਸਤਾਨ ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਤਿਆਰੀ ਕਰ ਲਓ ਜੀ ਰੈਫਰੈਂਡਮ ਦੀ ਸਾਰੇ ਜਾਣੇ। ਸਤਿ ਸ੍ਰੀ ਅਕਾਲ। ਜਿੰਦਾਬਾਦ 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 ਜਿੰਦਾਬਾਦ। ਬੋਲੇ ਸੋਨਿਆਲ। ਦੇਖਤੇ ਦੇਖਤੇ देखते पंथ की राज करेगा राज करेगा। काल तख्त आई आवाज खालिस्तान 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 खालिस्तान। वाहिगुरू जी का खालसा